ਜਪਜੀ ਸਾਹਿਬ ਦੀ ਬਾਣੀ ਜੋ ਅਸੀਂ ਰੋਜ਼ ਨਿਤਨੇਮ ਵਿੱਚ ਪੜ੍ਹਦੇ ਹਾਂ, ਪਰ ਬਹੁਤ ਸਾਰੀਆਂ ਪੰਕਤੀਆਂ, ਬਹੁਤ ਸਾਰੀਆਂ ਪੌੜੀਆਂ ਦੀ ਵਿਆਖਿਆ ਜਿਹਦੇ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ। ਅਤੇ ਅੱਜ ਅਸੀਂ ਜਪਜੀ ਸਾਹਿਬ ਦੀਆਂ 7 ਪੌੜੀਆਂ ਦੀ ਵਿਆਖਿਆ ਜੋ ਆਰੰਭ ਦੀਆਂ ਪੌੜੀਆਂ ਨੇ ਉਹਨਾਂ ਦੀ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ ਇਹਨਾਂ ਪੌੜੀਆਂ ਦੀ ਵਿਚਾਰ ਨੂੰ ਚੰਗੀ ਤਰ੍ਹਾਂ ਸਮਝ ਲੈਂਦੇ ਹੋ ਔਰ ਆਪਣੇ ਜੀਵਨ ਦੇ ਵਿੱਚ ਵਸਾ ਲੈਂਦੇ ਹੋ ਤੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਹੈ। ਬਹੁਤ ਸਾਰੇ ਦੁੱਖਾਂ ਬਾਰੇ ਅਸੀਂ ਬਹੁਤ ਬਰੀਕੀ ਨਾਲ ਸਮਝ ਸਕਦੇ ਹਾਂ। ਸੋ ਜਪਜੀ ਸਾਹਿਬ ਦੀ ਵਿਆਖਿਆ ਦੀ ਜਿਹੜੀ ਇਹ ਵਿਚਾਰ ਹੈ, ਇਹਨੂੰ ਜ਼ਰੂਰ ਤੁਸੀਂ ਐਂਡ ਤੱਕ ਜ਼ਰੂਰ ਸੁਣਿਓ। ਤੁਹਾਨੂੰ ਬਹੁਤ ਕੁਝ ਸਮਝਣ ਵਾਸਤੇ, ਸਿੱਖਣ ਵਾਸਤੇ ਔਰ ਜੀਵਨ ਵਿੱਚ ਲਾਗੂ ਕਰਨ ਵਾਸਤੇ ਮਿਲੇਗਾ। ਜਪਜੀ ਸਾਹਿਬ ਦੀ ਪਹਿਲੀ ਪੌੜੀ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਬੜੀ ਵੱਡੀ ਬਖਸ਼ਿਸ਼ ਕਰਦੇ ਨੇ। ਬੜੇ ਗਹਿਰੇ ਬਚਨ ਜਿਹੜੇ ਨੇ ਉਹ ਬਖਸ਼ਦੇ ਹਨ। ਇਸ ਪੌੜੀ ਵਿੱਚ ਮਹਾਰਾਜ ਜੀ ਨੇ ਅਖੀਰ ਵਿੱਚ ਸਵਾਲ ਕੀਤਾ ਅਤੇ ਸਵਾਲ ਦਾ ਜਵਾਬ ਵੀ ਅਗਲੀ ਪੰਕਤੀ ਵਿੱਚ ਦਿੱਤਾ ਹੈ। ਅਤੇ ਇਸੇ ਪੌੜੀ ਵਿੱਚ ਸਤਿਗੁਰੂ ਜੀ ਨੇ ਉਸ ਟਾਈਮ ਦੇ ਜਿਹੜੇ 4 ਵੱਡੇ ਪ੍ਰਚਲਿਤ ਤਰੀਕੇ ਸਨ ਸਚਿਆਰ ਹੋਣ ਦੇ, ਸਮਝੇ ਜਾਂਦੇ ਸਨ, ਜਾਂ ਪਰਮਾਤਮਾ ਨੂੰ ਪਾਉਣ ਦੇ ਜਿਹੜੇ 4 ਤਰੀਕੇ ਸਮਝੇ ਜਾਂਦੇ ਸੀ, ਉਹਨਾਂ ਦਾ ਵੀ ਮਹਾਰਾਜ ਵਰਣਨ ਕਰਦੇ ਨੇ। ਸਤਿਗੁਰੂ ਜੀ ਜਿਹੜਾ ਸਵਾਲ ਕਰਦੇ ਨੇ, ਕਿਵ ਸਚਿਆਰਾ ਹੋਈ ਹੈ, ਕਿਵ ਕੂੜੈ ਟੁੱਟੈ ਪਾਲ। ਸਚਿਆਰ ਦਾ ਭਾਵ ਹੈ ਕਿ ਪਰਮਾਤਮ ਸਰੂਪ ਅੰਦਰੋਂ ਸੱਚੇ, ਕਿਉਂਕਿ ਉਹ ਵਾਹਿਗੁਰੂ ਸਚਿਆਰ ਹੈ, ਉਹ ਸੱਚ ਹੈ, ਸਭ ਤੋਂ ਵੱਡਾ ਸੱਚ ਹੈ। ਅੰਦਰੋਂ ਸੱਚੇ ਕਿਵੇਂ ਹੋਇਆ ਜਾ ਸਕਦਾ ਹੈ, ਸਚਿਆਰ ਕਿਵੇਂ ਬਣਿਆ ਜਾ ਸਕਦਾ ਹੈ, ਅਤੇ ਕੂੜ ਦੀ ਜਿਹੜੀ ਕੰਧ ਹੈ ਪਰਮਾਤਮਾ ਅਤੇ ਸਾਡੇ ਵਿਚਾਲੇ, ਉਹਨੂੰ ਅਸੀਂ ਕਿਵੇਂ ਤੋੜ ਸਕਦੇ ਹਾਂ। ਇਹ ਸਵਾਲ ਕੀਤਾ ਸਤਿਗੁਰੂ ਜੀ ਨੇ ਪਹਿਲੀ ਪੌੜੀ ਦੇ ਅਖੀਰ ਦੇ ਵਿੱਚ। ਅਤੇ ਉਸ ਤੋਂ ਪਹਿਲਾਂ ਮਹਾਰਾਜ ਜੀ ਨੇ ਜਿਹੜੇ ਸਚਿਆਰ ਹੋਣ ਦੇ ਤਰੀਕੇ ਸੀ ਉਹਨਾਂ ਦਾ ਵਰਣਨ ਕੀਤਾ। ਪਹਿਲੀ ਪੌੜੀ ਵਿੱਚ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਜਿਹੜਾ ਇੱਥੇ ਸੋਚ ਦਾ ਭਾਵ ਹੈ ਨਾ, ਉਹ ਹੈ ਸੁੱਚ ਰੱਖਣੀ, ਤੀਰਥਾਂ ਆਦਿਕ 'ਤੇ ਇਸ਼ਨਾਨ ਕਰਨਾ, ਔਰ ਇਹ ਸੋਚਣਾ ਬਈ ਮੈਂ ਤੀਰਥਾਂ 'ਤੇ ਇਸ਼ਨਾਨ ਕਰਕੇ ਅੰਦਰੋਂ ਸੁੱਚਾ ਹੋ ਜਾਵਾਂਗਾ, ਮੇਰੇ ਪਾਪ ਉਤਰ ਜਾਣਗੇ। ਇਸ ਤਰ੍ਹਾਂ ਦੇ ਸ਼ਬਦ ਗੁਰੂ ਸਾਹਿਬ ਨੇ ਆਪਣੀ ਬਾਣੀ 'ਚ ਹੋਰ ਥਾਵਾਂ 'ਤੇ ਵੀ ਵਰਤੇ ਨੇ। ਸੁੱਚ ਹੋਵੇ ਤਾਂ ਸੱਚ ਪਾਈਐ, ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨ ਤਨ ਤੇ ਜਾਤ। ਇੱਥੇ ਵੀ ਮਹਾਰਾਜ ਜੀ ਨੇ ਇਹੀ ਸੋਚ ਸ਼ਬਦ ਵਰਤਿਆ। ਵੈਸੇ ਕਿਹਾ ਜਾਂਦਾ ਸੋਚ ਜਿਹੜਾ ਸ਼ਬਦ ਹੈ ਸੰਸਕ੍ਰਿਤ ਦਾ ਸ਼ਬਦ ਹੈ, ਅਤੇ ਇਹਦਾ ਭਾਵ ਹੈ ਸੁੱਚ ਰੱਖਣੀ, ਅੰਦਰੋਂ ਸੁੱਚ ਧਾਰਨ ਕਰਨ ਦੀ ਕੋਸ਼ਿਸ਼ ਕਰਨੀ। ਅਤੇ ਗੁਰੂ ਸਾਹਿਬ ਮਹਾਰਾਜ ਦੇ ਸਮੇਂ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਸੀ ਵੀ ਜੇ ਅੰਦਰੋਂ ਸਚਿਆਰ ਬਣਨਾ ਹੈ ਅਤੇ ਫਿਰ ਤੀਰਥਾਂ 'ਤੇ ਇਸ਼ਨਾਨ ਕਰਨਾ ਪਏਗਾ, ਬਾਹਰੀ ਸੋਚ ਜਿਹੜੀ ਆ ਉਹ ਰੱਖਣੀ ਪਏਗੀ। ਪਰ ਗੁਰੂ ਸਾਹਿਬ ਜੀ ਨੇ ਬੜੀ ਗਹਿਰੀ ਚੋਟ ਕੀਤੀ। ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਪਹਿਲੀ ਪੰਕਤੀ 'ਚ ਹੀ ਮਹਾਰਾਜ ਇਹ ਬਖਸ਼ਿਸ਼ ਕਰਦੇ ਨੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਇੱਕ ਵਾਰ ਨਹੀਂ, ਜੇ ਮੈਂ ਲੱਖਾਂ ਵਾਰੀ ਵੀ ਇਸ ਤਰੀਕੇ ਦੇ ਨਾਲ ਜਿਹੜੀ ਪ੍ਰਚਲਿਤ ਸੋਚ ਰੱਖਣ ਦਾ ਤਰੀਕਾ ਹੈ ਇਹ ਵਰਤਾਂ, ਮਹਾਰਾਜ ਕਹਿੰਦੇ ਫਿਰ ਵੀ ਅੰਦਰੋਂ ਸੁੱਚਿਆਂ ਨਹੀਂ ਹੋਇਆ ਜਾ ਸਕਦਾ, ਅੰਦਰੋਂ ਸਚਿਆਰ ਨਹੀਂ ਬਣਿਆ ਜਾ ਸਕਦਾ। ਜਲ ਕੇ ਮਜਨ ਜੇ ਗਤ ਹੋਵੈ, ਨਿਤ ਨਿਤ ਮੈਂਡਕ ਨਾਵੈ, ਜੈਸੇ ਮੈਂਡਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵੈ। ਪਾਤਸ਼ਾਹ ਦੀ ਬਾਣੀ ਦਾ ਇਹ ਵੀ ਬਚਨ ਹੈ ਵੀ ਜੇ ਇਕੱਲਾ ਪਾਣੀ ਨਾਲ ਨਹਾਉਣ ਨਾਲ ਹੀ ਅੰਦਰੋਂ ਸੁੱਚ ਮਿਲਦੀ ਹੁੰਦੀ, ਮਨ ਸੁੱਚਾ ਹੁੰਦਾ, ਤਾਂ ਮਹਾਰਾਜ ਕਹਿੰਦੇ ਜਿਹੜਾ ਮੈਂਡਕ ਹੈ, ਡੱਡੂ ਹੈ, ਉਹਨੂੰ ਫਿਰ ਰੱਬ ਸਭ ਤੋਂ ਪਹਿਲਾਂ ਮਿਲਣਾ ਚਾਹੀਦਾ ਸੀ, ਕਿਉਂਕਿ ਉਹ ਤਾਂ ਰਹਿੰਦਾ ਹੀ ਪਾਣੀ 'ਚ ਹੈ। ਬਹੁਤ ਸਾਰੇ ਜੀਵ ਨੇ ਜਿਹੜੇ ਪਾਣੀ 'ਚ ਹੀ ਰਹਿੰਦੇ ਨੇ। ਮੰਨ ਲਓ ਮੱਛੀ ਪਾਣੀ 'ਚ ਰਹਿੰਦੀ ਹੈ, ਡੱਡੂ ਪਾਣੀ 'ਚ ਰਹਿੰਦਾ, ਹੋਰ ਲੱਖਾਂ ਜੂਨੀਆਂ ਨੇ ਜਿਹੜੀਆਂ ਪਾਣੀ 'ਚ ਰਹਿੰਦੀਆਂ ਨੇ। ਸਤਿਗੁਰੂ ਫਰਮਾਉਂਦੇ ਨੇ ਬਈ ਇਸ ਤਰ੍ਹਾਂ ਦੀ ਬਾਹਰੀ ਸੋਚ ਰੱਖਣ ਦੇ ਨਾਲ ਵੀ ਸਚਿਆਰ ਨਹੀਂ ਬਣਿਆ ਜਾ ਸਕਦਾ, ਉਸ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਫਿਰ ਜਿਹੜਾ ਦੂਜਾ ਤਰੀਕਾ ਸੀ ਗੁਰੂ ਸਾਹਿਬ ਦੇ ਸਮੇਂ ਬਹੁਤ ਜ਼ਿਆਦਾ ਪ੍ਰਚਲਿਤ ਸੀ, ਉਹ ਸੀ ਚੁੱਪ ਧਾਰਨ ਕਰ ਲੈਣੀ, ਮੌਨ ਧਾਰਨ ਕਰ ਲੈਣਾ। ਵੀ ਜ਼ੁਬਾਨ ਤੋਂ ਬਹੁਤਾ ਨਹੀਂ ਬੋਲਣਾ। ਜੇ ਜ਼ੁਬਾਨ ਤੋਂ ਬਹੁਤਾ ਬੋਲਾਂਗੇ ਤਾਂ ਮਨ ਖਿੰਡ ਜਾਂਦਾ ਹੈ,
ਪਰਮਾਤਮਾ ਦੇ ਨਾਲ ਜੁੜ ਨਹੀਂ ਪਾਉਂਦਾ। ਜੇ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ ਫਿਰ ਮੌਨ ਧਾਰਨ ਕਰਨਾ ਪਏਗਾ, ਬਿਲਕੁਲ ਦੁਨੀਆ ਵੱਲੋਂ ਚੁੱਪ ਹੋ ਜਾਣਾ ਪਏਗਾ। ਪਾਤਸ਼ਾਹ ਫਰਮਾਉਂਦੇ ਨੇ ਬਈ ਬਾਹਰੀ ਜ਼ੁਬਾਨ ਦੇ ਚੁੱਪ ਕੀਤਿਆਂ ਵੀ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ, ਸਚਿਆਰ ਨਹੀਂ ਬਣਿਆ ਜਾ ਸਕਦਾ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾਂ ਲਿਵਤਾਰ। ਜੇ ਜ਼ੁਬਾਨ ਤੋਂ ਚੁੱਪ ਹੋ ਕੇ ਲਗਾਤਾਰ ਸਮਾਧੀ ਲਾ ਕੇ ਬਹਿ ਜਾਵਾਂ, ਕਿਸੇ ਨਾਲ ਗੱਲਬਾਤ ਹੀ ਨਾ ਕਰਾਂ, ਕੋਈ ਸ਼ਬਦ ਜ਼ੁਬਾਨ ਚੋਂ ਬੋਲਾਂ ਹੀ ਨਾ, ਮਹਾਰਾਜ ਕਹਿੰਦੇ ਫਿਰ ਵੀ ਮਨ ਜਿਹੜਾ ਉਹ ਚੁੱਪ ਨਹੀਂ ਕਰੇਗਾ, ਮਨ ਬੋਲਦਾ ਰਹੇਗਾ। ਜ਼ੁਬਾਨ ਬੇਸ਼ੱਕ ਚੁੱਪ ਹੋ ਜਾਏਗੀ ਪਰ ਮਨ ਬੋਲਦਾ ਰਹੇਗਾ, ਮਨ ਕਦੇ ਵੀ ਚੁੱਪ ਨਹੀਂ ਕਰਦਾ। ਅਸੀਂ ਵੇਖਦੇ ਹਾਂ ਨਾ, ਜਦੋਂ ਨਾਮ ਸਿਮਰਨ ਵਿੱਚ ਬੈਠੀਏ ਜਾਂ ਗੁਰਬਾਣੀ ਪੜ੍ਹਨ ਵਾਸਤੇ ਬੈਠੀਏ, ਨਿਤਨੇਮ ਕਰਨ ਵਾਸਤੇ ਬੈਠੀਏ, ਤੇ ਮਨ ਜਿਹੜਾ ਉਸ ਟਾਈਮ ਜ਼ਿਆਦਾ ਭੱਜਣਾ ਸ਼ੁਰੂ ਕਰ ਦਿੰਦਾ ਹੈ। ਬਾਕੀ ਜਿਹੜੇ ਅਸੀਂ ਦੁਨਿਆਵੀ ਕੰਮ ਕਰਦੇ ਹਾਂ ਉਦੋਂ ਮਨ ਜਿਹੜਾ ਉਹ ਨਹੀਂ ਭੱਜਦਾ, ਟਿਕ ਜਾਂਦਾ। 2-3 ਘੰਟੇ ਤੁਸੀਂ ਲਗਾਤਾਰ ਬਹਿ ਕੇ ਮੂਵੀ ਵੇਖਦੇ ਰਹੋ, ਮਨ ਟਿਕਿਆ ਰਹੇਗਾ, ਨਹੀਂ ਭੱਜੇਗਾ। ਕੋਈ ਨਾਟਕ ਵੇਖਦੇ ਰਹੋ, ਮਨ ਟਿਕਿਆ ਰਹੇਗਾ। ਦੁਨੀਆ ਦੀਆਂ ਗੱਲਾਂ ਕਰਦੇ ਰਹੋ, ਮਨ ਨਹੀਂ ਭੱਜਦਾ, ਟਿਕਿਆ ਰਹਿੰਦਾ ਹੈ। ਕਿਉਂਕਿ ਜੋ ਸਾਡੇ ਅੰਦਰ ਹੈ, ਜਿਵੇਂ ਦੇ ਸਾਡੇ ਅੰਦਰ ਦੇ ਵਿਚਾਰ ਨੇ, ਜੋ ਸਾਡੇ ਅੰਦਰ ਦੇ ਖਿਆਲ ਨੇ, ਜਦੋਂ ਬਾਹਰੋਂ ਵੀ ਸਾਡੇ ਮਨ ਨੂੰ ਉਹ ਖੁਰਾਕ ਮਿਲਦੀ ਹੈ, ਉਹ ਟਿਕ ਜਾਂਦਾ ਹੈ। ਜੋ ਸਾਡੇ ਅੰਦਰ ਹੈ ਉਹ ਬਾਹਰ ਦੁਨਿਆਵੀ ਗੱਲਾਂ ਬਾਤਾਂ ਵਿੱਚ ਹੈ, ਕਿਸੇ ਦੀ ਨਿੰਦਿਆ ਹੋ ਰਹੀ ਹੈ, ਕਿਸੇ ਬਾਰੇ ਗੱਲਬਾਤ ਹੋ ਰਹੀ ਹੈ, ਧਨ ਦੌਲਤ ਦੀਆਂ ਗੱਲਾਂ ਹੋ ਰਹੀਆਂ ਨੇ, ਕਿਉਂਕਿ ਇਸ ਤਰ੍ਹਾਂ ਦੇ ਸਾਡੇ ਆਪਣੇ ਅੰਦਰ ਦੇ ਵਿਚਾਰ ਨੇ। ਜਦੋਂ ਮਨ ਨੂੰ ਬਾਹਰੋਂ ਵੀ ਖੁਰਾਕ ਮਿਲਣੀ ਸ਼ੁਰੂ ਹੁੰਦੀ ਹੈ, ਉਹ ਇੱਕਦਮ ਸ਼ਾਂਤ ਹੋ ਜਾਂਦਾ ਹੈ। ਜੋ ਸਾਡੇ ਮਨ ਦੇ ਵਿਚਾਰ ਨੇ, ਉਹ ਜਦੋਂ ਅਸੀਂ ਕਿਸੇ ਮੂਵੀ 'ਚ ਵੇਖਦੇ ਹਾਂ, ਨਾਟਕ 'ਚ ਵੇਖਦੇ ਹਾਂ, ਉਦੋਂ ਮਨ ਟਿਕ ਜਾਂਦਾ, ਉਦੋਂ ਕੋਈ ਕੋਸ਼ਿਸ਼ ਨਹੀਂ ਕਰਨੀ ਪੈਂਦੀ, ਕਿਉਂਕਿ ਤਾਲਮੇਲ ਬਹਿ ਜਾਂਦਾ ਅੰਦਰ ਦਾ ਤੇ ਬਾਹਰ ਦਾ। ਪਰ ਜਦੋਂ ਗੁਰਬਾਣੀ ਪੜ੍ਹਨ ਲੱਗਦੇ ਹਾਂ, ਨਾਮ ਜਪਣ ਲੱਗਦੇ ਹਾਂ, ਸਿਮਰਨ ਕਰਨ ਲੱਗਦੇ ਹਾਂ, ਉਦੋਂ ਸਾਡੇ ਅੰਦਰ ਦੇ ਵਿਚਾਰ ਕੁਝ ਹੋਰ ਤਰ੍ਹਾਂ ਦੇ ਨੇ, ਸਾਡੇ ਅੰਦਰ ਕੁਝ ਹੋਰ ਭਰਿਆ ਹੋਇਆ ਹੈ। ਗੁਰਬਾਣੀ ਦੀ ਵਿਚਾਰਧਾਰਾ ਬਿਲਕੁਲ ਅਲੱਗ ਹੈ। ਨਾਮ ਸਿਮਰਨ ਵਿੱਚ ਜੁੜਨਾ ਉਹ ਬਿਲਕੁਲ ਮਨ ਵਾਸਤੇ ਨਵੀਂ ਚੀਜ਼ ਹੈ, ਉਹ ਰਾਹ ਹੀ ਵੱਖਰਾ ਹੈ। ਉੱਥੇ ਮਨ ਨਹੀਂ ਟਿਕ ਪਾਉਂਦਾ, ਕਿਉਂਕਿ ਤਾਲਮੇਲ ਨਹੀਂ ਬਣ ਪਾਉਂਦਾ। ਜਿੱਦਣ ਤਾਲਮੇਲ ਬਣਨ ਲੱਗ ਪਿਆ ਨਾ, ਜਿੱਦਣ ਸਾਡੇ ਮਨ ਵਿੱਚ ਵੀ ਉਹ ਚੀਜ਼ ਆ ਗਈ, ਅੰਦਰ ਵੀ ਉਹ ਵਿਚਾਰ ਆ ਗਏ, ਉਹ ਖਿਆਲ ਆ ਗਏ, ਫਿਰ ਮਨ ਆਪਣੇ ਆਪ ਜੁੜਨ ਲੱਗ ਜਾਏਗਾ। ਫਿਰ ਮਨ ਇਵੇਂ ਜੁੜਨ ਲੱਗ ਜਾਏਗਾ ਜਿਵੇਂ ਦੁਨਿਆਵੀ ਗੱਲਾਂ ਬਾਤਾਂ ਕਰਦੇ ਹਾਂ ਸਾਡਾ ਮਨ ਜੁੜਦਾ ਹੈ, ਜਿਵੇਂ ਟੀਵੀ ਵੇਖਦੇ ਹਾਂ, ਮੋਬਾਈਲ ਵੇਖਦੇ ਹਾਂ, ਮਨ ਜੁੜਦਾ ਹੈ। ਜਿਵੇਂ ਕਿਸੇ ਦੀ ਗੱਲਬਾਤ ਹੁੰਦੀ ਹੋਵੇ, 4 ਬੰਦਿਆਂ 'ਚ ਬਹਿ ਕੇ ਮਨ ਜੁੜਦਾ ਹੈ, ਕਿਉਂਕਿ ਉਦੋਂ ਅੰਦਰ ਤੇ ਬਾਹਰ ਦਾ ਤਾਲਮੇਲ ਬੈਠ ਜਾਂਦਾ ਹੈ। ਗੁਰੂ ਨਾਨਕ ਦੇਵ ਸਾਹਿਬ ਫਰਮਾਉਂਦੇ ਨੇ, ਜੇ ਬਾਹਰੋਂ ਜ਼ੁਬਾਨ ਤੋਂ ਚੁੱਪ ਹੋ ਵੀ ਗਏ, ਮਨ ਫਿਰ ਵੀ ਚੁੱਪ ਨਹੀਂ ਕਰੇਗਾ, ਮਨ ਬੋਲਦਾ ਰਹੇਗਾ, ਦਿਨ ਰਾਤ ਬੋਲਦਾ ਰਹੇਗਾ। ਤੁਸੀਂ ਬਹਿ ਜਾਓ ਚੁੱਪ ਕਰਕੇ ਵੀ ਅੱਜ ਸਾਰਾ ਦਿਨ ਨਹੀਂ ਬੋਲਣਾ, ਜ਼ੁਬਾਨ ਤੋਂ ਤੁਸੀਂ ਚੁੱਪ ਹੋ ਸਕਦੇ ਹੋ, ਸ਼ਾਮ ਤੱਕ ਨਹੀਂ ਬੋਲੋਗੇ, 2 ਦਿਨ ਨਾ ਬੋਲੋ, 10 ਦਿਨ ਨਾ ਬੋਲੋ, 15 ਦਿਨ ਨਾ ਬੋਲੋ, ਪਰ ਮਨ ਨਹੀਂ ਰੁਕੇਗਾ, ਵਿਚਾਰ ਨਹੀਂ ਰੁਕਣਗੇ। ਵਿਚਾਰਾਂ ਨੂੰ ਤੇ 5 ਮਿੰਟ ਲਈ ਰੋਕਣਾ ਔਖਾ ਹੈ। ਕਦੇ ਤੁਸੀਂ ਚੌਂਕੜਾ ਮਾਰ ਕੇ ਬਹਿ ਕੇ ਪ੍ਰੈਕਟੀਕਲ ਕਰਕੇ ਵੇਖਿਓ, ਆਪਣੇ ਵਿਚਾਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਿਓ, ਨਹੀਂ ਰੁਕਣਗੇ, ਹੋਰ ਤੇਜ਼ੀ ਨਾਲ ਆਉਣਗੇ, ਹੋਰ ਤਗੜੇ ਹੋ ਕੇ ਆਉਣਗੇ, ਹੋਰ ਮਜ਼ਬੂਤ ਹੋ ਕੇ ਆਉਣਗੇ। ਇਸ ਕਰਕੇ ਪਾਤਸ਼ਾਹ ਫਰਮਾਉਂਦੇ ਨੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾਂ ਲਿਵਤਾਰ। ਠੀਕ ਹੈ, ਬਹੁਤਾ ਬੋਲਣ ਨਾਲ ਮਨ ਖਿੰਡਦਾ ਹੈ, ਪਰ ਪਾਤਸ਼ਾਹ ਕਹਿੰਦੇ ਨੇ ਚੁੱਪ ਰਹਿਣ ਨਾਲ ਵੀ ਤੇ ਮਨ ਜਿਹੜਾ ਉਹ ਨਹੀਂ ਨਾ ਟਿਕਦਾ, ਮਨ ਫਿਰ ਵੀ ਭੱਜਦਾ ਰਹਿੰਦਾ। ਫਿਰ ਜਿੱਥੇ ਲੋੜ ਹੈ ਬੋਲਣ ਦੀ, ਉੱਥੇ ਬੋਲਣਾ ਪਏਗਾ, ਜਿੱਥੇ ਨਹੀਂ ਲੋੜ ਉੱਥੇ ਅਸੀਂ ਚੁੱਪ ਵੀ ਰਹਿ ਸਕਦੇ ਹਾਂ। ਸਤਿਗੁਰੂ ਫਰਮਾਉਂਦੇ ਨੇ, ਮੌਨ ਧਾਰਨ ਕਰਕੇ ਵੀ ਸਚਿਆਰ ਨਹੀਂ ਹੋਇਆ ਜਾ ਸਕਦਾ। ਅੰਦਰੋਂ ਜਿਹੜੀ ਕੂੜ ਦੀ ਕੰਧ ਹੈ ਉਹ ਫਿਰ ਵੀ ਨਹੀਂ ਟੁੱਟੇਗੀ। ਅੱਗੇ ਪਾਤਸ਼ਾਹ ਜੀ ਫਰਮਾਉਂਦੇ ਨੇ, ਜਿਹੜਾ ਤੀਜਾ ਤਰੀਕਾ ਮਹਾਰਾਜ ਜੀ ਨੇ ਇੱਥੇ ਉਸ ਟਾਈਮ ਦਾ ਜਿਹੜਾ ਪ੍ਰਚਲਿਤ ਸੀ ਉਹਦਾ ਵਰਣਨ ਕੀਤਾ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ।
ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਸਮੇਂ ਜਾਂ ਉਹਨਾਂ ਤੋਂ ਪਹਿਲਾਂ ਵੀ ਆਪਾਂ ਜੇ ਗੱਲ ਕਰੀਏ ਤੇ ਜਿਹੜੇ ਵਾਮ ਮਾਰਗੀ ਸੀ ਨਾ, ਇਹ ਵੀ ਇੱਕ ਤਰ੍ਹਾਂ ਦਾ ਧਰਮ ਕਹਿ ਲਓ, ਇਹਦਾ ਵੀ ਬਹੁਤ ਜ਼ਿਆਦਾ ਪ੍ਰਚਾਰ ਹੋਇਆ ਬਈ ਜਿਹੜਾ ਮਨ ਹੈ ਜੇ ਇਹਨੂੰ ਟਿਕਾਉਣਾ, ਜੋ ਵੀ ਚੀਜ਼ ਮੰਗਦਾ ਇਹਨੂੰ ਦੇਵੋ, ਇਹਨੂੰ ਰੋਕੋ ਨਾ। ਜੇ ਦੁਨੀਆ ਦੇ ਰਸ ਮੰਗਦਾ ਇਹਨੂੰ ਦੇਵੋ, ਜੇ ਕੋਈ ਵੀ ਰਸ ਭੋਗਣਾ ਚਾਹੁੰਦਾ ਇਹਨੂੰ ਰੋਕੋ ਨਾ। ਮਨ ਨੂੰ ਭੱਜ ਲੈਣ ਦਿਓ, ਜੋ ਕਰਨਾ ਚਾਹੁੰਦਾ ਕਰ ਲੈਣ ਦਿਓ, ਇਹਨੂੰ ਰੋਕੋ ਨਾ। ਕਿਉਂਕਿ ਇਹਨੂੰ ਜਦੋਂ ਜਿਹੜੇ ਰਸਾਂ ਦੀ ਇਹ ਮੰਗ ਕਰਦਾ ਜਦੋਂ ਮਿਲ ਜਾਣਗੇ, ਔਰ ਜਦੋਂ ਇਹਨੂੰ ਬਾਰ-ਬਾਰ ਉਹ ਰਸ ਮਿਲਣਗੇ, ਇਹ ਰੱਜ ਜਾਏਗਾ। ਵਾਮ ਮਾਰਗ ਦਾ ਇਸ ਤਰ੍ਹਾਂ ਦਾ ਪ੍ਰਚਾਰ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਵੀ ਜੇ ਮਨ ਨੂੰ ਰਜਾਉਣਾ ਤੇ ਇਹਨੂੰ ਖੁੱਲ੍ਹਾ ਛੱਡ ਦਿਓ, ਇਹਨੂੰ ਭੱਜ ਲੈਣ ਦਿਓ, ਜੋ ਕਰਦਾ ਇਹਨੂੰ ਕਰ ਲੈਣ ਦਿਓ, ਇਹਨੂੰ ਰੋਕੋ ਨਾ। ਇਹਨੂੰ ਹਰ ਤਰ੍ਹਾਂ ਦਾ ਰਸ ਭੋਗ ਲੈਣ ਦਿਓ ਤੇ ਹਰ ਤਰ੍ਹਾਂ ਦਾ ਰਸ ਭੋਗ ਕੇ ਇਹ ਆਪਣੇ ਆਪ ਰੱਜ ਜਾਏਗਾ ਤੇ ਟਿਕ ਜਾਏਗਾ। ਪਰ ਸਤਿਗੁਰੂ ਫਰਮਾਉਂਦੇ ਨੇ ਨਹੀਂ, ਜੇ ਅਸੀਂ ਮਨ ਨੂੰ ਖੁੱਲ੍ਹਾ ਛੱਡ ਦਿਆਂਗੇ ਨਾ, ਜੇ ਮਨ ਨੂੰ ਖੁੱਲ੍ਹਾ ਭੱਜਣ ਦਿਆਂਗੇ ਵੀ ਦੁਨੀਆ ਦੇ ਰਸ ਭੋਗ ਲੈ ਤੇ ਦੁਨੀਆ ਦੇ ਰਸ ਭੋਗ ਕੇ ਰੱਜ ਜਾਏਗਾ ਤੇ ਟਿਕ ਜਾਏਗਾ, ਸਤਿਗੁਰੂ ਕਹਿੰਦੇ ਇਹ ਮਨ ਫਿਰ ਵੀ ਨਹੀਂ ਰਚੇਗਾ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇਸ ਮਨ ਦੀ ਭੁੱਖ ਜਿਹੜੀ ਹੈ ਉਹ ਫਿਰ ਵੀ ਨਹੀਂ ਉਤਰੇਗੀ, ਕਿਉਂਕਿ ਇਹਦੀ ਭੁੱਖ ਹੋਰ ਵੱਧਦੀ ਜਾਏਗੀ। ਜੇ ਇਸ ਮਨ ਨੂੰ ਖੁੱਲ੍ਹਾ ਛੱਡੋਗੇ ਨਾ, ਇਹ ਮਨ ਦੀ ਭੁੱਖ ਜਿਹੜੀ ਆ ਦਿਨ ਰਾਤ ਹੋਰ ਵਧੇਗੀ। ਜਦੋਂ ਅਸੀਂ ਭੋਜਨ ਛਕਦੇ ਹਾਂ, ਜਿਹੜੀ ਪੇਟ ਦੀ ਭੁੱਖ ਹੁੰਦੀ ਹੈ ਉਹ 2-3-4 ਪ੍ਰਸ਼ਾਦੇ ਛਕ ਕੇ ਭੁੱਖ ਮਿਟ ਜਾਂਦੀ ਹੈ। ਪਰ ਜਿਹੜੀ ਮਨ ਦੀ ਭੁੱਖ ਹੈ, ਇਹਨੂੰ ਜਿਵੇਂ ਜਿਵੇਂ ਕੁਝ ਮਿਲਦਾ ਹੈ ਇਹ ਉਵੇਂ ਉਵੇਂ ਹੋਰ ਭੱਜਣ ਲੱਗ ਪੈਂਦਾ। ਔਰ ਕਦੇ ਵੀ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਬੜੇ ਬੜੇ ਰਸ ਭੋਗੇ, ਜਿਨ੍ਹਾਂ ਕੋਲ ਬਹੁਤ ਬਹੁਤ ਧਨ ਸੀ, ਉਹਨਾਂ ਦੀ ਵੀ ਭੁੱਖ ਨਹੀਂ ਮਿਟੀ, ਭੁੱਖ ਸਗੋਂ ਹੋਰ ਵਧੀ। ਸਹਿਸ ਖਟੇ ਲੱਖ ਕੋ ਉਠਤਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਸਤਿਗੁਰੂ ਕਹਿੰਦੇ ਲੱਖਾਂ ਕਮਾ ਲਏ, ਕਰੋੜਾਂ ਕਮਾ ਲਏ, ਮਨ ਦੀ ਭੁੱਖ ਫਿਰ ਵੀ ਨਹੀਂ ਮਿਟੀ। ਭੁੱਖ ਜਿਹੜੀ ਆ ਹੋਰ ਵੱਧ ਗਈ। ਜਿੰਨਾ ਜ਼ਿਆਦਾ ਮਿਲਦਾ ਗਿਆ, ਭੁੱਖ ਹੋਰ ਓਨੀ ਵੱਡੀ ਹੁੰਦੀ ਗਈ, ਭੁੱਖ ਹੋਰ ਵੱਧਦੀ ਗਈ। ਸਤਿਗੁਰੂ ਜੀ ਫਰਮਾਉਂਦੇ ਨੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਜੇ ਸਾਰੀਆਂ ਪੁਰੀਆਂ ਦੇ ਪਦਾਰਥ ਇਕੱਠੇ ਕਰਕੇ ਇਹਨੂੰ ਪੰਡ ਬੰਨ ਕੇ ਵੀ ਦੇ ਦਈਏ ਨਾ, ਸਾਰੇ ਇਕੱਠੇ ਕਰਕੇ ਢੇਰ ਲਾ ਕੇ ਵੀ ਮਨ ਨੂੰ ਦੇ ਦਈਏ, ਪਾਤਸ਼ਾਹ ਕਹਿੰਦੇ ਮਨ ਫਿਰ ਵੀ ਨਹੀਂ ਰੱਜੇਗਾ। ਅੱਜ ਅਸੀਂ ਸੋਚਦੇ ਹਾਂ ਨਾ ਵੀ ਸਾਡੇ ਕੋਲ ਆਹ ਚੀਜ਼ ਆ ਜਾਏ ਸੁਖੀ ਹੋ ਜਾਵਾਂਗੇ, ਇੰਨਾ ਕੁ ਧਨ ਆ ਜਾਏ ਸੁਖੀ ਹੋ ਜਾਵਾਂਗੇ, ਇੰਨੀਆਂ ਕੁ ਵਸਤੂਆਂ ਆ ਜਾਣ ਸੁਖੀ ਹੋ ਜਾਵਾਂਗੇ, ਮਨ ਰੱਜ ਜਾਏਗਾ। ਸਤਿਗੁਰੂ ਜੀ ਜਪਜੀ ਸਾਹਿਬ ਦੀ ਪਹਿਲੀ ਪੌੜੀ 'ਚ ਜਵਾਬ ਦਿੰਦੇ ਨੇ। ਸਤਿਗੁਰੂ ਕਹਿੰਦੇ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਦੀ ਤੇ ਤੁਸੀਂ ਗੱਲ ਹੀ ਛੱਡ ਦਿਓ, ਥੋੜ੍ਹੇ ਬਹੁਤੇ ਪਦਾਰਥਾਂ ਦੀ ਤੇ ਗੱਲ ਹੀ ਛੱਡੋ, ਥੋੜ੍ਹੇ ਬਹੁਤੇ ਪੈਸੇ ਦੀ ਤੇ ਗੱਲ ਹੀ ਛੱਡੋ। ਜੇ ਸਾਰੀਆਂ ਪੁਰੀਆਂ ਦੇ ਪਦਾਰਥ ਵੀ ਇਸ ਮਨ ਨੂੰ ਮਿਲ ਜਾਣ ਨਾ, ਇੱਕ ਮਨ ਨੂੰ ਮਿਲ ਜਾਣ, ਇੱਕ ਬੰਦੇ ਨੂੰ ਮਿਲ ਜਾਣ, ਪਾਤਸ਼ਾਹ ਕਹਿੰਦੇ ਫਿਰ ਵੀ ਇਹਦੀ ਜਿਹੜੀ ਭੁੱਖ ਹੈ ਉਹ ਨਹੀਂ ਮਿਟੇਗੀ, ਭੁੱਖ ਹੋਰ ਵੱਧਦੀ ਜਾਏਗੀ। ਇਹ ਤੇ ਇਵੇਂ ਹੋ ਗਿਆ ਵੀ ਜਿਵੇਂ ਅਸੀਂ ਅੱਗ ਬਾਲ ਕੇ ਤੇ ਉਹਦੇ ਵਿੱਚ ਉਹਨੂੰ ਘਿਓ ਪਾ ਕੇ ਉਹਦੇ ਉੱਤੇ ਉਹਨੂੰ ਬੁਝਾਉਣ ਦੀ ਕੋਸ਼ਿਸ਼ ਕਰੀਏ। ਅੱਗ ਪਾਣੀ ਨਾਲ ਬੁਝੇਗੀ, ਘਿਓ ਨਾਲ ਜਾਂ ਤੇਲ ਨਾਲ ਉਹਨੂੰ ਨਹੀਂ ਬੁਝਾਇਆ ਜਾ ਸਕਦਾ, ਹੋਰ ਮੱਚਣ ਲੱਗ ਪਏਗੀ। ਪਦਾਰਥਾਂ ਨਾਲ ਮਨ ਦੀ ਭੁੱਖ ਨਹੀਂ ਬੁੱਝ ਸਕਦੀ, ਉਹ ਹੋਰ ਜਿਹੜੀ ਆ ਵੱਧਦੀ ਜਾਏਗੀ। ਜੇ ਮਨ ਦੀ ਭੁੱਖ ਬੁਝਾਉਣੀ ਹੈ ਤੇ ਫਿਰ ਨਾਮ ਦਾ ਛੱਟਾ ਦੇਣਾ ਪੈਣਾ, ਫਿਰ ਪਰਮਾਤਮਾ ਦੇ ਨਾਮ ਦਾ ਛੱਟਾ ਦੇ ਕੇ ਇਸ ਮਨ ਦੀ ਭੁੱਖ ਨੂੰ ਬੁਝਾਉਣਾ ਪੈਣਾ। ਬਿਨਾ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਪਾਤਸ਼ਾਹ ਕਹਿੰਦੇ ਸੰਤੋਖ ਤੋਂ ਬਿਨਾ ਕੋਈ ਨਹੀਂ ਰੱਜ ਸਕਦਾ। ਸੋ ਇਸ ਕਰਕੇ ਇਸ ਤਰ੍ਹਾਂ ਦੇ ਜਿਹੜੇ ਵਿਚਾਰ ਬਹੁਤ ਜ਼ਿਆਦਾ ਪ੍ਰਚਲਿਤ ਹੋਏ ਸਾਡੇ ਦੇਸ਼ ਦੇ ਵਿੱਚ ਵੀ ਮਨ ਨੂੰ ਭੱਜ ਲੈਣ ਦਿਓ, ਖੁੱਲ੍ਹਾ ਛੱਡ ਦਿਓ, ਹਰ ਤਰ੍ਹਾਂ ਦਾ ਰਸ ਭੋਗ ਲੈਣ ਦਿਓ, ਜਦੋਂ ਰੱਜ ਜਾਏਗਾ ਆਪ ਵੀ ਟਿਕ ਜਾਏਗਾ। ਸਤਿਗੁਰੂ ਉਹਦਾ ਵੀ ਖੰਡਨ ਕਰਦੇ ਨੇ, ਕਹਿੰਦੇ ਨੇ ਮਨ ਫਿਰ ਵੀ ਨਹੀਂ ਰੁਕੇਗਾ, ਮਨ ਭੱਜਦਾ ਰਹੇਗਾ, ਫਿਰ ਵੀ ਅੰਦਰੋਂ ਅਸੀਂ ਸਚਿਆਰ ਨਹੀਂ ਹੋ ਪਾਵਾਂਗੇ, ਕੂੜ ਦੀ ਜਿਹੜੀ ਕੰਧ ਹੈ ਉਹ ਫਿਰ ਵੀ ਨਹੀਂ ਟੁੱਟੇਗੀ। ਹੁਣ ਮਹਾਰਾਜ ਜੀ ਚੌਥਾ ਜਿਹੜਾ ਤਰੀਕਾ ਸਮਝਿਆ ਜਾਂਦਾ ਸੀ ਅੰਦਰੋਂ ਸਚਿਆਰ ਹੋਣ ਦਾ, ਉਹਦਾ ਵਰਣਨ ਕਰਦੇ ਨੇ। ਸਹਿਸ ਸਿਆਣਪਾਂ ਲੱਖ ਹੋਹੇ ਤਾਂ ਇੱਕ ਨਾ ਚੱਲੇ ਨਾਲ।
ਚੌਥਾ ਜਿਹੜਾ ਤਰੀਕਾ ਸੀ ਉਹ ਇਹ ਸੀ, ਸਾਡੇ ਦੇਸ਼ ਵਿੱਚ ਸਮਝਿਆ ਜਾਂਦਾ ਸੀ ਬਈ ਬਹੁਤ ਸਾਰੇ ਗ੍ਰੰਥ ਪੜ੍ਹ ਲੈਣੇ, ਬਹੁਤ ਸਾਰਾ ਗਿਆਨ ਇਕੱਠਾ ਕਰ ਲੈਣਾ। ਜਦੋਂ ਬਹੁਤ ਸਾਰਾ ਗਿਆਨ ਇਕੱਠਾ ਹੋ ਜਾਏਗਾ, ਬਹੁਤ ਸਾਰੇ ਗ੍ਰੰਥ ਇਕੱਠੇ ਕਰ ਲਾਂਗੇ, ਬਹੁਤ ਸਾਰੀ ਵਿੱਦਿਆ ਦੀ ਪ੍ਰਾਪਤੀ ਹੋ ਜਾਏਗੀ, ਬੰਦਾ ਬਹੁਤ ਜ਼ਿਆਦਾ ਸਿਆਣਾ ਹੋ ਜਾਏਗਾ, ਸਿਆਣਪਾਂ ਨਾਲ ਭਰ ਜਾਏਗਾ, ਫਿਰ ਅੰਦਰੋਂ ਕੂੜ ਦੀ ਜਿਹੜੀ ਕੰਧ ਹੈ ਧਾਰਮਿਕ ਗ੍ਰੰਥਾਂ ਦੀ ਵਿੱਦਿਆ ਦੇ ਨਾਲ ਜਿਹੜੀ ਆ ਉਹ ਟੁੱਟ ਜਾਏਗੀ। ਇਹ ਚੀਜ਼ ਵੀ ਸਾਡੇ ਦੇਸ਼ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਰਹੀ ਵੀ ਧਾਰਮਿਕ ਗ੍ਰੰਥਾਂ ਨੂੰ ਯਾਦ ਕਰ ਲੈਣਾ, ਬਹੁਤ ਸਾਰਾ ਗਿਆਨ ਇਕੱਠਾ ਕਰ ਲੈਣਾ। ਇਹ ਵੀ ਪ੍ਰਮਾਤਮਾ ਦੀ ਪ੍ਰਾਪਤੀ ਦੇ ਲਈ ਤਰੀਕਾ ਜਿਹੜਾ ਉਹ ਵਰਤਿਆ ਜਾਂਦਾ ਰਿਹਾ ਜਾਂ ਸਮਝਿਆ ਜਾਂਦਾ ਰਿਹਾ ਵੀ ਇਹ ਵੀ ਇੱਕ ਤਰੀਕਾ ਹੋ ਸਕਦਾ ਹੈ। ਸਤਿਗੁਰੂ ਇਹਦਾ ਵੀ ਖੰਡਨ ਕਰਦੇ ਨੇ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ 'ਚ ਵੀ ਪੜ੍ਹਦੇ ਹਾਂ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀ ਹੈ ਸਾਥ, ਪੜ੍ਹ ਪੜ੍ਹ ਬੇੜੀ ਪਾਈ ਹੈ, ਪੜ੍ਹ ਪੜ੍ਹ ਗੱਡੀ ਹੈ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ। ਫਿਰ ਸਤਿਗੁਰੂ ਕਹਿਣ ਲੱਗੇ ਨਾਨਕ ਲਿਖੈ ਇੱਕ ਗੱਲ, ਹੋਰ ਹਉਮੈ ਚਖਣਾ ਝਾਕ। ਮਹਾਰਾਜ ਕਹਿੰਦੇ ਜੇ ਪੜ੍ਹ ਪੜ੍ਹ ਕੇ ਬਹੁਤ ਗਿਆਨ ਇਕੱਠਾ ਕਰ ਲਿਆ ਪਰ ਆਪਣੇ ਜੀਵਨ ਵਿੱਚ ਵਰਤਿਆ ਨਹੀਂ, ਸਤਿਗੁਰੂ ਕਹਿੰਦੇ ਉਹ ਵੀ ਬਸ ਹਉਮੈ ਵਧਾਉਣ ਵਾਲੀ ਹੋਈ ਗੱਲ ਹੈ। ਫਿਰ ਕਿਆ ਪੜ੍ਹੀਏ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੈ ਬਾਰੰਗ ਬਾਰਾ। ਗੁਰੂ ਸਾਹਿਬ ਫਰਮਾਉਂਦੇ ਨੇ ਭਈ ਜਿਹੜਾ ਗਿਆਨ ਇਕੱਠਾ ਕਰਨਾ ਉਹ ਇੰਝ ਹੈ ਵੀ ਜਿਵੇਂ ਹਨੇਰੇ ਵਿੱਚ ਆਪਣੇ ਰਸਤੇ ਤੇ ਚੱਲਣ ਲਈ ਇੱਕ ਦੀਵਾ ਬਾਲਣਾ, ਜਾਂ ਆਪਣੇ ਘਰ ਵਿੱਚ ਰਾਤ ਨੂੰ ਪ੍ਰਕਾਸ਼ ਲਈ ਦੀਵਾ ਬਾਲਣਾ। ਪਰ ਜੇ ਉਸ ਦੀਵੇ ਨਾਲ ਘਰ ਨੂੰ ਹੀ ਅੱਗ ਲੱਗ ਗਈ ਤੇ ਫਿਰ ਉਸ ਦੀਵੇ ਨੇ ਤੇ ਘਰ ਦਾ ਹੀ ਨੁਕਸਾਨ ਕਰਤਾ। ਜਿਹੜਾ ਗਿਆਨ ਇਕੱਠਾ ਕਰਨਾ ਸੀ ਉਹ ਇੰਜ ਸੀ ਵੀ ਜਿਵੇਂ ਆਪਣੇ ਮਨ ਦੇ ਅੰਦਰ ਗਿਆਨ ਦਾ ਦੀਵਾ ਬਾਲਣਾ, ਪਰ ਜੇ ਹਉਮੈ ਪੈਦਾ ਹੋ ਗਈ, ਹੰਕਾਰ ਆ ਗਿਆ, ਜੇ ਉਹਨੂੰ ਚਲਾਕੀਆਂ ਲਈ ਵਰਤਣ ਲੱਗ ਪਿਆ, ਜੇ ਉਹਨੂੰ ਵਿਖਾਵੇ ਲਈ ਵਰਤਣ ਲੱਗ ਪਿਆ, ਸਤਿਗੁਰੂ ਕਹਿੰਦੇ ਉਹ ਤੇ ਉਹ ਗੱਲ ਹੋ ਗਈ ਵੀ ਜਿਵੇਂ ਦੀਵੇ ਨਾਲ ਘਰ ਨੂੰ ਹੀ ਅੱਗ ਲਾ ਲਈ ਹੋਵੇ। ਜਾਂ ਫਿਰ ਜਿਵੇਂ ਕੋਈ ਬੰਦਾ ਮੰਨ ਲਓ ਕਿਤੋਂ ਦੀਵਾ ਲੈ ਆਏ, ਤੇਲ ਲੈ ਆਏ, ਬੱਤੀ ਬਣਾ ਲਏ, ਫਿਰ ਦੀਵਾ ਜਗਾ ਵੀ ਲਏ ਹਨੇਰੇ ਵਿੱਚ, ਪਰ ਜਦੋਂ ਦੀਵਾ ਜਗੇ ਫਿਰ ਅੱਖਾਂ ਬੰਦ ਕਰ ਲਏ। ਜੇ ਉਹਨੇ ਅੱਖਾਂ ਬੰਦ ਕਰ ਲਈਆਂ ਫਿਰ ਵੀ ਹਨੇਰੇ 'ਚ ਹੀ ਹੈ, ਉਹ ਉਸੇ ਤਰ੍ਹਾਂ ਦੇ ਹਨੇਰੇ 'ਚ ਹੈ ਜਦੋਂ ਦੀਵਾ ਨਹੀਂ ਸੀ ਜਗਿਆ, ਉਹ ਹਨੇਰਾ ਹਾਲੇ ਵੀ ਫਿਰ ਕਾਇਮ ਹੀ ਹੈ। ਜੇ ਗਿਆਨ ਇਕੱਠਾ ਕਰ ਵੀ ਲਿਆ ਪਰ ਗਿਆਨ ਵਰਤਿਆ ਨਹੀਂ, ਫਿਰ ਜਿਹੜਾ ਉਹ ਗਿਆਨ ਵੀ ਕਿਸੇ ਕੰਮ ਦਾ ਨਹੀਂ, ਫਿਰ ਗਿਆਨ ਹੁੰਦਿਆਂ ਵੀ ਹਨੇਰੇ ਵਿੱਚ ਆ, ਫਿਰ ਉਹ ਸਿਆਣਪਾਂ ਕਿਸੇ ਵੀ ਕੰਮ ਨਹੀਂ। ਸਤਿਗੁਰੂ ਕਹਿੰਦੇ ਨੇ ਕਿ ਇਹ ਜਿਹੜਾ ਗਿਆਨ ਹੈ, ਦੁਨਿਆਵੀ ਵਿੱਦਿਆ ਜਿਹੜੀ ਹੈ, ਸਹਿਸ ਸਿਆਣਪਾਂ ਲੱਖ ਹੋਹੇ ਤਾਂ ਇੱਕ ਨਾ ਚੱਲੇ ਨਾਲ। ਜੇ ਲੱਖਾਂ ਸਿਆਣਪਾਂ ਵੀ ਇਕੱਠੀਆਂ ਕਰ ਲੈ ਬੰਦਾ, ਬਹੁਤ ਗਿਆਨ ਇਕੱਠਾ ਕਰ ਲੈ, ਬੜੇ ਗ੍ਰੰਥ ਪੜ੍ਹ ਲਏ, ਮਹਾਰਾਜ ਕਹਿੰਦੇ ਇੱਕ ਵੀ ਇਹਨਾਂ ਦੇ ਵਿੱਚੋਂ ਜਿਹੜਾ ਅੰਦਰ ਦਾ ਰਸਤਾ ਸਚਿਆਰ ਹੋਣ ਦਾ ਉਹਦੇ ਵਿੱਚ ਕੰਮ ਨਹੀਂ ਆਉਂਦੀ, ਇੱਕ ਸਿਆਣਪ ਵੀ। ਫਿਰ ਅੱਗੇ ਕਹਿੰਦੇ ਨੇ ਜਦੋਂ ਚਾਰ ਤਰੀਕਿਆਂ ਦਾ ਉਹਨਾਂ ਜ਼ਿਕਰ ਕਰ ਲਿਆ ਬਈ ਸੋਚ ਰੱਖਣ ਨਾਲ ਵੀ ਗੱਲ ਨਹੀਂ ਬਣਦੀ, ਚੁੱਪ ਰਹਿਣ ਨਾਲ ਵੀ ਗੱਲ ਨਹੀਂ ਬਣਦੀ, ਜੇ ਮਨ ਨੂੰ ਖੁੱਲ੍ਹਾ ਵੀ ਛੱਡ ਦਈਏ, ਸਾਰੇ ਦੁਨੀਆ ਦੇ ਰਸ ਭੋਗ ਲਏ ਫਿਰ ਰੁਕ ਜਾਏਗਾ, ਸਾਰੇ ਦੁਨੀਆ ਦੇ ਪਦਾਰਥ ਦੇ ਦਈਏ ਫਿਰ ਵੀ ਸਚਿਆਰ ਨਹੀਂ ਹੋਇਆ ਜਾ ਸਕਦਾ, ਬਹੁਤ ਸਾਰਾ ਗਿਆਨ ਇਕੱਠਾ ਕਰ ਲਈਏ, ਵਿੱਦਿਆ ਪੜ੍ਹ ਲਈਏ, ਫਿਰ ਵੀ ਸਚਿਆਰ ਨਹੀਂ ਬਣਿਆ ਜਾ ਸਕਦਾ। ਚਾਰ ਤਰੀਕਿਆਂ ਦਾ ਜਦੋਂ ਮਹਾਰਾਜ ਨੇ ਵਰਣਨ ਕੀਤਾ ਤੇ ਉਹਨਾਂ ਨੇ ਪਹਿਲਾਂ ਖੰਡਨ ਕਰਤਾ ਵੀ ਜਿਹੜੇ ਉਸ ਟਾਈਮ ਦੇ ਤਰੀਕੇ ਸੀ, ਜਿਹੜੇ ਸਮਝੇ ਜਾਂਦੇ ਸੀ ਵੀ ਇਹਨਾਂ ਨਾਲ ਸਚਿਆਰ ਨਹੀਂ ਹੋਇਆ ਜਾ ਸਕਦਾ। ਫਿਰ ਸਵਾਲ ਕਰਦੇ ਨੇ ਕਿਵ ਸਚਿਆਰਾ ਹੋਈਏ, ਫਿਰ ਸਚਿਆਰ ਕਿਵੇਂ ਹੋਵਾਂਗੇ ਜੇ ਸੋਚ ਰੱਖਣ ਨਾਲ ਵੀ ਸਚਿਆਰ ਨਹੀਂ ਹੋ ਸਕਦੇ, ਜੇ ਮੂਣ ਰੱਖਣ ਨਾਲ ਵੀ ਸਚਿਆਰ ਨਹੀਂ ਹੋ ਸਕਦੇ, ਜੇ ਦੁਨੀਆ ਦੇ ਸਾਰੇ ਪਦਾਰਥ ਇਕੱਠੇ ਕਰਕੇ ਵੀ ਸਚਿਆਰ ਨਹੀਂ ਹੋ ਸਕਦੇ, ਜੇ ਦੁਨੀਆ ਦੀ ਸਾਰੀ ਵਿੱਦਿਆ ਪੜ੍ਹ ਕੇ ਵੀ ਸਚਿਆਰ ਨਹੀਂ ਹੋ ਸਕਦੇ, ਫਿਰ ਕਿਵੇਂ ਹੋਵਾਂਗੇ। ਕਿਵ ਸਚਿਆਰਾ ਹੋਈ ਹੈ, ਕਿਵ ਕੂੜੈ ਟੁੱਟੈ ਪਾਲ, ਫਿਰ ਕੂੜ ਦੀ ਕੰਧ ਕਿਵੇਂ ਟੁੱਟੇਗੀ। ਤੇ ਮਹਾਰਾਜ ਜੀ ਨੇ ਪਹਿਲਾਂ ਉਹਨਾਂ ਚਾਰਾਂ ਦਾ ਖੰਡਨ ਕੀਤਾ, ਫਿਰ ਤਰੀਕਾ ਦੱਸਿਆ। ਪਹਿਲਾਂ ਖੰਡਨ ਕਰਦੇ ਨੇ ਵੀ ਇਹ ਵੀ ਚੀਜ਼ ਕੰਮ ਨਹੀਂ ਕਰੇਗੀ, ਇਹ ਵੀ ਚੀਜ਼ ਕੰਮ ਨਹੀਂ ਕਰੇਗੀ, ਇਹ ਵੀ ਚੀਜ਼ ਕੰਮ ਨਹੀਂ ਕਰੇਗੀ, ਫਿਰ ਕਿਹੜੀ ਚੀਜ਼ ਕੰਮ ਕਰੇਗੀ ਸਵਾਲ ਕੀਤਾ, ਫਿਰ ਜਵਾਬ ਦਿੱਤਾ
ਵੀ ਕਿਹੜੇ ਤਰੀਕੇ ਦੇ ਨਾਲ ਗੱਲ ਬਣੇਗੀ। ਫਿਰ ਹੱਲ ਦੱਸਿਆ ਮਹਾਰਾਜ ਜੀ ਨੇ, ਫਿਰ ਰਾਹ ਦੱਸਿਆ, ਤੇ ਰਾਹ ਬੜਾ ਸੌਖਾ ਦੱਸ ਦਿੱਤਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਪਹਿਲੇ ਜਿਹੜੇ ਰਾਹ ਸੀ, ਸੁੱਚ ਰੱਖਣਾ, ਮੂਨ ਧਾਰਨ ਕਰਨਾ, ਦੁਨੀਆ ਦੇ ਪਦਾਰਥ ਇਕੱਠੇ ਕਰਨੇ, ਔਰ ਬਹੁਤ ਸਾਰੀ ਵਿੱਦਿਆ ਗਿਆਨ ਇਕੱਠਾ ਕਰ ਲੈਣਾ, ਉਹਨਾਂ ਦਾ ਖੰਡਨ ਕੀਤਾ। ਤੇ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਨੇ ਰਾਹ ਦੱਸਿਆ, ਮਹਾਰਾਜ ਕਹਿੰਦੇ ਉਹ ਬੜਾ ਸੌਖਾ ਰਾਹ ਹੈ, ਹੁਕਮ ਰਜ਼ਾਈ ਚੱਲਣਾ। ਜਿਹੜਾ ਰਜਾ ਵਾਲਾ ਵਾਹਿਗੁਰੂ ਹੈ, ਉਹਦੇ ਹੁਕਮ ਵਿੱਚ ਚੱਲਣਾ ਨਾਨਕ ਲਿਖਿਆ ਨਾਲ। ਹੇ ਨਾਨਕ, ਆਰੰਭ ਤੋਂ ਮੁੱਢ ਤੋਂ ਇਹੀ ਤਰੀਕਾ ਚੱਲਿਆ ਆ ਰਿਹਾ, ਇਸ ਤੋਂ ਬਿਨਾਂ ਕੋਈ ਤਰੀਕਾ ਹੋਰ ਹੋ ਹੀ ਨਹੀਂ ਸਕਦਾ ਸਚਿਆਰ ਹੋਣ ਦਾ, ਵਾਹਿਗੁਰੂ ਦੀ ਪ੍ਰਾਪਤੀ ਦਾ, ਅੰਦਰ ਦੀ ਕੂੜ ਦੀ ਕੰਧ ਨੂੰ ਤੋੜਨ ਦਾ। ਹੋਰ ਕੋਈ ਤਰੀਕਾ ਨਹੀਂ, ਨਾ ਸੁੱਚ ਰੱਖਣਾ, ਨਾ ਬਹੁਤੀ ਵਿੱਦਿਆ ਪੜ੍ਹ ਲੈਣੀ, ਨਾ ਮਨ ਨੂੰ ਖੁੱਲ੍ਹਾ ਛੱਡ ਦੇਣਾ, ਨਾ ਦੁਨੀਆ ਦੇ ਪਦਾਰਥ ਇਕੱਠੇ ਕਰ ਲੈਣੇ। ਕੁਛ ਵੀ ਤਰੀਕਾ ਕੰਮ ਨਹੀਂ ਕਰੇਗਾ। ਇੱਕੋ ਹੀ ਤਰੀਕਾ ਹੈ ਵਾਹਿਗੁਰੂ ਦੇ ਹੁਕਮ 'ਚ ਰਹਿਣਾ। ਇਹੀ ਤਰੀਕਾ ਹੈ ਸਚਿਆਰ ਹੋਣ ਦਾ, ਇਹੀ ਤਰੀਕਾ ਹੈ ਸੱਚ ਨਾਲ ਜੁੜਨ ਦਾ, ਇਹੀ ਤਰੀਕਾ ਹੈ ਅੰਦਰੋਂ ਕੂੜ ਦੀ ਕੰਧ ਤੋੜਨ ਦਾ, ਇਹੀ ਤਰੀਕਾ ਹੈ ਪ੍ਰਮਾਤਮਾ ਦੀ ਪ੍ਰਾਪਤੀ ਦਾ। ਜਿਹੜੀ ਅੱਗੇ ਦੂਜੀ ਪੌੜੀ ਸ਼ੁਰੂ ਹੁੰਦੀ ਹੈ, ਹੁਣ ਜਿਹੜੇ ਹੁਕਮ ਦੀ ਗੱਲ ਪਾਤਸ਼ਾਹ ਜੀ ਪਹਿਲੀ ਪੌੜੀ 'ਚ ਕਰ ਆਏ ਨੇ, ਉਸੇ ਹੁਕਮ ਦੀ ਹੁਣ ਵਿਆਖਿਆ ਕਰ ਰਹੇ ਨੇ ਦੂਜੀ ਪੌੜੀ 'ਚ। ਬਈ ਉਹ ਹੁਕਮ ਹੈ ਕੀ, ਉਹ ਹੁਕਮ ਕਿਵੇਂ ਵਰਤਦਾ ਹੈ, ਉਹ ਬ੍ਰਹਿਮੰਡ ਦੇ ਵਿੱਚ ਉਸ ਵਾਹਿਗੁਰੂ ਦਾ ਹੁਕਮ ਕਿਵੇਂ ਕੰਮ ਕਰ ਰਿਹਾ, ਸਾਡੇ ਜੀਵਨ 'ਚ ਉਹਦਾ ਹੁਕਮ ਕਿਵੇਂ ਕੰਮ ਕਰ ਰਿਹਾ। ਕੀ ਕੋਈ ਬੰਦਾ ਉਹਦੇ ਹੁਕਮ ਤੋਂ ਬਾਹਰ ਹੋ ਸਕਦਾ ਹੈ? ਕੋਈ ਮਨੁੱਖ ਜੇ ਆਪਣੀ ਮਰਜ਼ੀ ਨਾਲ ਚਾਹੇ ਵੀ ਮੈਂ ਹੁਕਮ ਨਹੀਂ ਮੰਨਦਾ, ਮੈਂ ਹੁਕਮ ਤੋਂ ਬਾਹਰ ਹੋਵਾਂਗਾ, ਕੀ ਉਹ ਬੰਦਾ ਰੱਬ ਦੇ ਹੁਕਮ ਤੋਂ ਬਾਹਰ ਹੋ ਸਕਦਾ ਹੈ? ਗੁਰੂ ਸਾਹਿਬ ਜੀ ਦੂਜੀ ਪੌੜੀ ਵਿੱਚ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਬਖਸ਼ਿਸ਼ ਕਰ ਰਹੇ ਨੇ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣ ਆਕਾਰ, ਜਿਹੜਾ ਆਕਾਰ ਹੈ ਨਾ, ਇਹ ਸ਼ਬਦ ਵਿੱਚ ਬੜੀ ਗਹਿਰਾਈ ਹੈ, ਔਰ ਆਪਣੇ ਆਪ ਵਿੱਚ ਇਹ ਸ਼ਬਦ ਬਹੁਤ ਵਿਸ਼ਾਲ ਹੈ, ਬਹੁਤ ਵੱਡਾ ਹੈ। ਆਕਾਰ ਜਿਹਦੇ ਵਿੱਚ ਪੂਰਾ ਬ੍ਰਹਿਮੰਡ ਆ ਜਾਂਦਾ ਹੈ, ਕਿੰਨੀਆਂ ਹੀ ਗਲੈਕਸੀਆਂ ਆ ਜਾਂਦੀਆਂ ਨੇ, ਧਰਤੀ ਆ ਜਾਂਦੀ ਹੈ, ਸੂਰਜ ਆ ਜਾਂਦਾ ਹੈ, ਚੰਦਰਮਾ ਆ ਜਾਂਦਾ ਹੈ, ਵੱਡੇ ਤੋਂ ਵੱਡੇ ਤਾਰੇ ਆ ਜਾਂਦੇ ਨੇ, ਮਨੁੱਖ ਆ ਜਾਂਦਾ ਹੈ, ਪੰਛੀ ਆ ਜਾਂਦੇ ਨੇ, ਰੁੱਖ ਬੂਟੇ ਆ ਜਾਂਦੇ ਨੇ। ਸਤਿਗੁਰੂ ਕਹਿੰਦੇ ਜੋ ਤੁਸੀਂ ਇਹਨਾਂ ਅੱਖਾਂ ਨਾਲ ਵੇਖਦੇ ਹੋ, ਪੂਰੇ ਦਾ ਪੂਰਾ ਪਸਾਰਾ, ਚਾਹੇ ਇੱਕ ਰੇਤ ਦਾ ਕਣ ਹੈ ਤੇ ਚਾਹੇ ਇਸ ਬ੍ਰਹਿਮੰਡ ਦਾ ਵੱਡੇ ਤੋਂ ਵੱਡਾ ਤਾਰਾ ਹੈ, ਉਹ ਵੀ ਉਹਦੇ ਹੁਕਮ ਦੇ ਨਾਲ ਹੀ ਆਕਾਰ ਦੇ ਵਿੱਚ ਆਇਆ। ਉਹਦੇ ਹੁਕਮ ਦੇ ਨਾਲ ਹੀ ਸਾਰਾ ਕੁਝ ਬਣਿਆ। ਜਪਜੀ ਸਾਹਿਬ ਦੀ ਬਾਣੀ 'ਚ ਨਾ ਇੱਕ ਜਗ੍ਹਾ ਗੁਰੂ ਸਾਹਿਬ ਨੇ ਇਹ ਵੀ ਬਖਸ਼ਿਸ਼ ਕੀਤੀ ਸੀ, ਕੀਤਾ ਪਸਾਓ ਏਕੋ ਕਵਾਓ, ਵੀ ਇੱਕੋ ਹੁਕਮ ਦੇ ਨਾਲ ਪੂਰੇ ਬ੍ਰਹਿਮੰਡ ਦੀ ਰਚਨਾ ਹੋ ਗਈ। ਸਤਿਗੁਰੂ ਕਹਿੰਦੇ ਨੇ ਜੇ ਉਸ ਵਾਹਿਗੁਰੂ ਦੇ ਹੁਕਮ ਦੀ ਗੱਲ ਕਰੀਏ ਤੇ ਹੁਕਮ ਦੇ ਵਿੱਚ ਹੀ ਹਰ ਚੀਜ਼ ਦੀ ਸਿਰਜਣਾ ਹੁੰਦੀ ਹੈ। ਹੁਕਮੀ ਹੋਵਣ ਆਕਾਰ, ਜੇ ਅਸੀਂ ਆਪਣੇ ਸਰੀਰ ਵੱਲ ਵੀ ਧਿਆਨ ਦਈਏ ਤੇ ਸਾਡਾ ਸਰੀਰ ਵੀ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੀ ਬਣਿਆ, ਕਿਉਂਕਿ ਉਹਦੇ ਹੁਕਮ ਦੇ ਵਿੱਚ ਹੀ ਘੜਿਆ ਗਿਆ। ਸਾਡੀ ਉੱਥੇ ਮਰਜ਼ੀ ਨਹੀਂ ਸੀ ਚੱਲੀ। ਜਦੋਂ ਪ੍ਰਮਾਤਮਾ ਨੇ ਸਾਨੂੰ ਜਨਮ ਦੇਣਾ ਸੀ, ਧਰਤੀ ਤੇ ਭੇਜਣਾ ਸੀ, ਉਹਨੇ ਬੁਲਾ ਕੇ ਪੁੱਛਿਆ ਨਹੀਂ ਸੀ ਵੀ ਤੁਹਾਨੂੰ ਕਿਵੇਂ ਦਾ ਮਾਂ ਪਿਓ ਚਾਹੀਦਾ, ਕਿਹੜੇ ਦੇਸ਼ 'ਚ ਜਨਮ ਲੈਣਾ, ਕਿਹੜੀ ਧਰਤੀ ਤੇ ਜਨਮ ਲੈਣਾ, ਕਿਵੇਂ ਦਾ ਤੁਹਾਡਾ ਮੂੰਹ ਮੱਥਾ ਹੋਣਾ ਚਾਹੀਦਾ, ਕਿਵੇਂ ਦਾ ਨੱਕ ਹੋਣਾ ਚਾਹੀਦਾ, ਕਿਵੇਂ ਦੇ ਦੰਦ ਹੋਣੇ ਚਾਹੀਦੇ ਨੇ, ਕਿੰਨਾ ਕੁ ਕੱਦ ਹੋਣਾ ਚਾਹੀਦਾ ਤੇ ਕਿਵੇਂ ਦਾ ਰੰਗ ਹੋਣਾ ਚਾਹੀਦਾ, ਨਹੀਂ ਸੀ ਪੁੱਛਿਆ। ਜੋਰ ਨ ਜੀਵਨ ਮਰਨ ਨਹਿ ਜੋਰ, ਵਾਹਿਗੁਰੂ ਨੇ ਆਪਣੀ ਮਰਜ਼ੀ ਨਾਲ ਹੀ ਬਣਾਤਾ। ਪੁੱਛ ਨਾ ਸਾਜੇ, ਪੁੱਛ ਨਾ ਢਾਹੇ, ਪੁੱਛ ਨਾ ਲੇਵੈ ਦੇ। ਗੁਰੂ ਸਾਹਿਬ ਫਰਮਾਉਂਦੇ ਨੇ ਉਹ ਪੁੱਛ ਕੇ ਨਹੀਂ ਸਾਜਦਾ। ਅਸੀਂ ਥੋੜ੍ਹਾ ਜਿਹਾ ਇਹਨੂੰ ਹੋਰ ਗਹਿਰਾਈ 'ਚ ਸਮਝ ਸਕਦੇ ਹਾਂ। ਮੰਨ ਲਓ ਅਸੀਂ ਆਪਣੇ ਜੀਵਨ ਵਿੱਚ ਨਾ ਕੋਈ ਵੀ ਚੀਜ਼ ਖਰੀਦਣੀ ਹੋਵੇ, ਮੰਨ ਲਓ ਆਪਣੇ ਲਈ ਕੱਪੜੇ ਹੀ ਖਰੀਦਣੇ ਨੇ, ਤੇ ਅਸੀਂ ਕਹਿੰਦੇ ਹਾਂ ਵੀ ਮੈਨੂੰ ਇਸ ਤਰ੍ਹਾਂ ਦੇ ਕੱਪੜੇ ਪਾਉਣੇ ਚੰਗੇ ਲੱਗਦੇ ਨੇ। ਅਸੀਂ ਆਪਣੀ ਮਰਜ਼ੀ ਦੇ ਨਾਲ ਉਸ ਤਰ੍ਹਾਂ ਦੇ ਕੱਪੜੇ ਖਰੀਦਨੇ ਹਾਂ।
ਫਿਰ ਜਦੋਂ ਉਹਨਾਂ ਕੱਪੜਿਆਂ ਦੀ ਸਿਲਾਈ ਕਰਾਉਣੀ ਹੁੰਦੀ ਹੈ ਉਦੋਂ ਵੀ ਦੱਸਦੇ ਹਾਂ ਟੇਲਰ ਨੂੰ ਵੀ ਇਸ ਤਰ੍ਹਾਂ ਦੇ ਮੈਂ ਕੱਪੜੇ ਪਾਉਣੇ ਪਸੰਦ ਕਰਦਾ ਔਰ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਤਿਆਰ ਕਰਨਾ ਹੈ। ਅਸੀਂ ਘਰ ਬਣਾਉਂਦੇ ਹਾਂ, ਦੱਸਦੇ ਹਾਂ ਮਿਸਤਰੀ ਨੂੰ ਵੀ ਐਵੇਂ ਦਾ ਘਰ ਬਣਨਾ ਚਾਹੀਦਾ, ਐਵੇਂ ਦਾ ਨਕਸ਼ਾ ਹੋਣਾ ਚਾਹੀਦਾ, ਇਹ ਚੀਜ਼ ਸਾਨੂੰ ਚੰਗੀ ਲੱਗਦੀ ਹੈ। ਕੁਛ ਵੀ ਖਰੀਦਦੇ ਹਾਂ, ਮੰਨ ਲਓ ਘਰ ਲਈ ਵੀ ਕੋਈ ਚੀਜ਼ ਖਰੀਦ ਕੇ ਲਿਆਉਂਦੇ ਹਾਂ ਅਤੇ ਆਪਣੀ ਮਰਜ਼ੀ ਨਾਲ ਜੋ ਸਾਨੂੰ ਚੰਗਾ ਲੱਗਦਾ ਉਹ ਚੀਜ਼ ਨੂੰ ਅਸੀਂ ਦੁਕਾਨ ਵਿੱਚੋਂ ਬਾਕੀਆਂ ਚੀਜ਼ਾਂ 'ਚੋਂ ਚੁੱਕ ਲੈਂਦੇ ਹਾਂ। ਪਰ ਕੀ ਕਦੇ ਸੋਚਿਆ ਜਿਹੜਾ ਇਹ ਸਾਡਾ ਸਰੀਰ ਹੈ, ਜਿਹਨੂੰ ਅਸੀਂ ਸ਼ੀਸ਼ੇ ਦੇ ਸਾਹਮਣੇ ਖੜ ਕੇ ਸਵਾਰਦੇ ਹਾਂ, ਜਦੋਂ ਇਹਨੂੰ ਵਾਹਿਗੁਰੂ ਨੇ ਘੜਿਆ ਸੀ ਉਦੋਂ ਸਾਡੀ ਮਰਜ਼ੀ ਨਹੀਂ ਸੀ ਚੱਲੀ। ਦੰਦ ਵੀ ਉਹਨੇ ਮਰਜ਼ੀ ਨਾਲ ਬਣਾਤੇ, ਨੱਕ ਵੀ ਉਹਨੇ ਮਰਜ਼ੀ ਨਾਲ ਬਣਾਤਾ, ਅੱਖਾਂ ਵੀ ਉਹਨੇ ਮਰਜ਼ੀ ਨਾਲ ਬਣਾਤੀਆਂ, ਮੱਥਾ ਵੀ ਉਹਨੇ ਮਰਜ਼ੀ ਨਾਲ ਬਣਾਤਾ। ਬੇਸ਼ੱਕ ਕੋਈ ਬੰਦਾ ਪ੍ਰਵਾਨ ਕਰੇ ਜਾਂ ਨਾ ਕਰੇ, ਵਾਹਿਗੁਰੂ ਨੇ ਘੜਤਾ, ਮਰਜ਼ੀ ਨਾਲ ਬਣਾ ਦਿੱਤਾ। ਹੁਕਮੀ ਹੋਵਣ ਆਕਾਰ, ਉੱਥੇ ਬੰਦੇ ਦੀ ਮਰਜ਼ੀ ਨਹੀਂ ਚੱਲਦੀ, ਉਹ ਮਰਜ਼ੀ ਨਾਲ ਹੀ ਸਾਜ ਦਿੰਦਾ ਹੈ। ਫਿਰ ਕਮਾਲ ਦੀ ਗੱਲ ਇਹ ਹੈ, ਉਹਨੇ ਕਿੰਨੇ ਹੀ ਤਰ੍ਹਾਂ ਦੇ ਜੀਵ ਸਾਜ ਦਿੱਤੇ, ਕਿੰਨੇ ਹੀ ਤਰ੍ਹਾਂ ਦੀਆਂ ਧਰਤੀਆਂ, ਕਿੱਡੇ ਵੱਡੇ ਵੱਡੇ ਤਾਰੇ ਬਣਾਤੇ, ਸੂਰਜ ਬਣਾਤਾ, ਚੰਦਰਮਾ ਬਣਾਤਾ, ਫਿਰ ਕਿੰਨੇ ਹੀ ਤਰ੍ਹਾਂ ਦੀ ਵਨਸਪਤੀ ਬਣਾਤੀ, ਵੱਡੇ ਵੱਡੇ ਸਮੁੰਦਰ ਬਣਾਤੇ। ਆਕਾਰ ਦੇ ਵਿੱਚ ਪੂਰਾ ਬ੍ਰਹਿਮੰਡ ਆ ਜਾਂਦਾ ਹੈ, ਕੀੜੀ ਤੋਂ ਲੈ ਕੇ ਹਾਥੀ ਤੱਕ, ਵੱਡੇ ਤੋਂ ਵੱਡਾ ਜੀਵ, ਛੋਟੇ ਜਿਹੇ ਫੁੱਲ ਦੇ ਪੌਦੇ ਤੋਂ ਲੈ ਕੇ ਵੱਡੇ ਤੋਂ ਵੱਡਾ ਦਰਖਤ, ਰੇਤ ਦੇ ਕਣ ਤੋਂ ਲੈ ਕੇ ਵੱਡੇ ਤੋਂ ਵੱਡਾ ਬ੍ਰਹਿਮੰਡ ਦਾ ਤਾਰਾ, ਇਹ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਬਣਿਆ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਸਾਇੰਸ ਵੀ ਇਹ ਗੱਲ ਮੰਨਦੀ ਹੈ, ਜਿਹਨੂੰ ਗੁਰੂ ਸਾਹਿਬ ਜੀ ਹੁਕਮ ਕਹਿ ਰਹੇ ਨੇ, ਸਾਇੰਸ ਉਹਨੂੰ ਨਿਯਮ ਕਹਿੰਦੀ ਹੈ। ਨੇਚਰ ਦੇ ਜਿਹੜੇ ਲਾਅ ਨੇ ਸਾਇੰਸ ਕਹਿੰਦੀ ਹੈ, ਉਹਦੇ ਨਾਲ ਇਹ ਸਾਰਾ ਕੁਝ ਚੱਲਦੇ ਆ, ਵੀ ਚੱਲ ਰਿਹਾ, ਇਹ ਰੈਂਡਮ ਨਹੀਂ ਚੱਲ ਰਿਹਾ ਸਾਰਾ ਕੁਝ। ਨਿਯਮ ਨੇ ਕੁਦਰਤ ਦੇ, ਜਿਹਨੂੰ ਸਾਇੰਸ ਕਹਿੰਦੀ ਹੈ ਵੀ ਨਿਯਮਾਂ ਦੇ ਵਿੱਚ ਸਾਰਾ ਕੁਝ ਘੁੰਮ ਰਿਹਾ। ਮੰਨ ਲਓ ਧਰਤੀ ਸੂਰਜ ਤੋਂ ਕਿੰਨੀ ਦੂਰੀ 'ਤੇ ਹੈ, ਘੁੰਮ ਰਹੀ ਹੈ, ਨਿਯਮਾਂ 'ਚ ਘੁੰਮ ਰਹੀ ਹੈ। ਸੂਰਜ ਬ੍ਰਹਿਮੰਡ ਦੇ ਵਿੱਚ ਘੁੰਮ ਰਿਹਾ ਹੈ, ਚੰਦਰਮਾ ਧਰਤੀ ਦੇ ਦੁਆਲੇ ਚੱਕਰ ਲਾ ਰਿਹਾ ਹੈ, ਸਭ ਕੁਝ ਨਿਯਮਾਂ ਵਿੱਚ ਹੋ ਰਿਹਾ। ਜਿਹੜੇ ਰੂਲ ਨੇ ਕੁਦਰਤ ਦੇ ਉਹਦੇ 'ਚ ਹੋ ਰਿਹਾ। ਪਰ ਗੁਰੂ ਸਾਹਿਬ ਉਹਨੂੰ ਹੁਕਮ ਕਹਿੰਦੇ ਨੇ ਵੀ ਇਹ ਪ੍ਰਮਾਤਮਾ ਦੇ ਹੁਕਮ 'ਚ ਹੋ ਰਿਹਾ। ਦਿਨ ਰਵ ਚੱਲੈ, ਨਿਸ ਸੱਸ ਚੱਲੈ, ਤਾਰਕਾ ਲੱਖ ਭੁਲੋਏ, ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬੁਗੋਏ। ਫਿਰ ਗੁਰੂ ਸਾਹਿਬ ਨੇ ਵੀ ਕਿਹਾ, ਕੋ ਕਰੋੜੀ ਚਲਤ ਨਾ ਅੰਤ। ਸੂਰਜ ਵੀ ਘੁੰਮ ਰਿਹਾ ਹੈ, ਧਰਤੀ ਵੀ ਘੁੰਮ ਰਹੀ ਹੈ, ਚੰਦਰਮਾ ਵੀ ਘੁੰਮ ਰਿਹਾ ਹੈ, ਸਭ ਕੁਝ ਉਹਦੇ ਹੁਕਮ 'ਚ ਹੋ ਰਿਹਾ। ਇਸ ਚੀਜ਼ ਨੂੰ ਅਸੀਂ ਥੋੜ੍ਹਾ ਹੋਰ ਗਹਿਰਾਈ ਨਾਲ ਸਮਝ ਸਕਦੇ ਹਾਂ ਵੀ ਜਦੋਂ ਵਾਹਿਗੁਰੂ ਨੇ ਬ੍ਰਹਿਮੰਡ ਦੀ ਰਚਨਾ ਕੀਤੀ, ਧਰਤੀ ਨੂੰ ਉਹਨੇ ਸੂਰਜ ਤੋਂ ਇੱਕ ਪਰਫੈਕਟ ਜਗ੍ਹਾ 'ਤੇ ਰੱਖਿਆ, ਉਨੀ ਕੁ ਦੂਰੀ 'ਤੇ ਰੱਖਿਆ ਵੀ ਜਿੱਥੇ ਬਹੁਤੀ ਜ਼ਿਆਦਾ ਠੰਡ ਵੀ ਨਾ ਹੋਵੇ, ਵੀ ਇੰਨੀ ਠੰਡ ਨਾ ਹੋ ਜਾਏ ਵੀ ਜੀਵਨ ਹੀ ਨਾ ਸੰਭਵ ਹੋ ਸਕੇ। ਇੰਨੀ ਜ਼ਿਆਦਾ ਨੇੜੇ ਵੀ ਨਹੀਂ ਰੱਖਿਆ ਵੀ ਇੰਨੀ ਹੀ ਗਰਮੀ ਹੋ ਜਾਏ ਸੂਰਜ ਦੇ ਨੇੜੇ ਹੋਣ ਕਰਕੇ ਜੀਵਨ ਹੀ ਨਾ ਸੰਭਵ ਹੋ ਸਕੇ। ਜਿੰਨੀ ਕੁ ਸਰਦੀ ਦੀ ਲੋੜ ਸੀ, ਜਿੰਨੀ ਕੁ ਗਰਮੀ ਦੀ ਲੋੜ ਸੀ, ਉਸ ਅਨੁਸਾਰ ਵਾਹਿਗੁਰੂ ਨੇ ਧਰਤੀ ਨੂੰ ਸੂਰਜ ਤੋਂ ਉਨੀ ਕੁ ਦੂਰੀ 'ਤੇ ਰੱਖਿਆ। ਜੇ ਧਰਤੀ ਸੂਰਜ ਦੇ ਥੋੜ੍ਹਾ ਨੇੜੇ ਹੋ ਜਾਏ ਤਾਂ ਵੀ ਜੀਵਨ ਖਤਮ ਹੋ ਜਾਏਗਾ, ਜੇ ਦੂਰ ਹੋ ਜਾਏ ਤਾਂ ਵੀ ਜੀਵਨ ਖਤਮ ਹੋ ਜਾਏਗਾ। ਫਿਰ ਅਰਬਾਂ ਖਰਬਾਂ ਸਾਲਾਂ ਤੋਂ ਧਰਤੀ ਘੁੰਮ ਰਹੀ ਹੈ ਸੂਰਜ ਦੇ ਦੁਆਲੇ। ਕਿਹੜੇ ਉਹ ਵਾਹਿਗੁਰੂ ਦੇ ਨਿਯਮ ਨੇ ਜਿਨ੍ਹਾਂ ਦੇ ਵਿੱਚ ਉਹ ਆਪਣੀ ਦੂਰੀ ਨੂੰ ਇੱਕ ਪਰਫੈਕਟ ਤਰੀਕੇ ਨਾਲ, ਸਹੀ ਪ੍ਰੋਪਰ ਤਰੀਕੇ ਨਾਲ ਜਿਹੜਾ ਉਹਨੂੰ ਪੂਰਾ ਕਰਦੀ ਹੈ। ਹਾਲਾਂਕਿ ਵੇਖੋ, ਮਸਕੀਨ ਜੀ ਕਹਿੰਦੇ ਹੁੰਦੇ ਸੀ ਆਪਣੀ ਕਥਾ ਦੇ ਵਿੱਚ, ਬਈ ਬੰਦੇ ਨੇ ਧਰਤੀ 'ਤੇ ਨੇਕਾਂ ਤਰ੍ਹਾਂ ਦੇ ਲਾਅ ਬਣਾਏ ਨੇ, ਕਾਨੂੰਨ ਬਣਾਏ ਨੇ। ਮੰਨ ਲਓ ਟ੍ਰੈਫਿਕ ਦੇ ਰੂਲਾਂ ਦੀ ਗੱਲ ਕਰ ਲਈਏ, ਨੇਕਾਂ ਤਰ੍ਹਾਂ ਦੇ ਲਾਅ ਹੋਣ ਦੇ ਬਾਵਜੂਦ ਕਿੰਨੇ ਹੀ ਲੱਖਾਂ ਐਕਸੀਡੈਂਟ ਹੋ ਜਾਂਦੇ ਨੇ, ਕਿੰਨੀਆਂ ਜਾਨਾਂ ਚਲੀਆਂ ਜਾਂਦੀਆਂ ਨੇ। ਪਰ ਵਾਹਿਗੁਰੂ ਨੇ ਜਿਹੜੇ ਲਾਅ ਬਣਾਏ ਨੇ, ਜਿਹੜੇ ਨਿਯਮ ਬਣਾਏ ਨੇ, ਕਿੰਨੇ ਹੀ ਤਾਰੇ ਘੁੰਮ ਰਹੇ ਨੇ, ਸੂਰਜ ਘੁੰਮ ਰਿਹਾ ਹੈ, ਅਰਬਾਂ ਖਰਬਾਂ ਤਾਰੇ ਜਿਹੜੇ ਨੇ ਉਹ ਅਲੱਗ-ਅਲੱਗ ਗਲੈਕਸੀਜ਼ ਵਿੱਚ ਘੁੰਮ ਰਹੇ ਨੇ, ਸਾਡੀ ਧਰਤੀ ਘੁੰਮ ਰਹੀ ਹੈ, ਪਰ ਕਦੇ ਆਪਸ ਵਿੱਚ ਟਕਰਾਅ ਨਹੀਂ ਹੁੰਦਾ। ਔਰ ਹਰ ਚੀਜ਼
ਇੱਕ ਸਹੀ ਤਰੀਕੇ ਨਾਲ ਆਪਣਾ ਕੰਮ ਕਰ ਰਹੀ ਹੈ। ਤੇ ਇਹ ਕਿਵੇਂ ਹੋ ਰਿਹਾ ਸਾਰਾ ਕੁਝ? ਇਹ ਵਾਹਿਗੁਰੂ ਦੇ ਹੁਕਮ ਦੇ ਵਿੱਚ ਹੋ ਰਿਹਾ ਹੈ। ਗੁਰੂ ਸਾਹਿਬ ਉਸੇ ਹੁਕਮ ਦੀ ਗੱਲ ਕਰ ਰਹੇ ਨੇ। ਕਹਿੰਦੇ ਹੁਕਮ ਨਾ ਕਹਿਆ ਜਾਈ, ਇੰਨਾ ਵੱਡਾ ਉਸ ਦਾ ਹੁਕਮ ਹੈ, ਇੰਨਾ ਕਮਾਲ ਦਾ ਉਹਦਾ ਹੁਕਮ ਹੈ ਜਿਹਨੂੰ ਜ਼ੁਬਾਨ ਨਾਲ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਕਿਉਂਕਿ ਜੇ ਬੰਦਾ ਬ੍ਰਹਿਮੰਡ ਦਾ ਅੰਤ ਪਾ ਲਵੇ ਤੇ ਫਿਰ ਉਹਦੇ ਹੁਕਮ ਦਾ ਵੀ ਅੰਤ ਪਾਇਆ ਜਾ ਸਕਦਾ ਹੈ। ਜੇ ਉਹਦੇ ਬ੍ਰਹਿਮੰਡ ਦਾ ਹੀ ਅੰਤ ਨਹੀਂ, ਕੋਈ ਦੂਰੀ ਦਾ ਹੀ ਅੰਤ ਨਹੀਂ, ਕਿੰਨੇ ਤਾਰੇ ਨੇ, ਕਿੰਨੀਆਂ ਧਰਤੀਆਂ ਨੇ, ਬ੍ਰਹਿਮੰਡ ਕਿੰਨਾ ਵੱਡਾ ਹੈ। ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ, ਉਹ ਕਰੋੜਾਂ ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਹੈ। ਜੇ ਉਹਦਾ ਬ੍ਰਹਿਮੰਡ ਇੰਨਾ ਵੱਡਾ ਹੈ ਤੇ ਬ੍ਰਹਿਮੰਡ ਦੇ ਉੱਤੇ ਜਿਹੜਾ ਹੁਕਮ ਕੰਮ ਕਰ ਰਿਹਾ ਉਹ ਤੇ ਫਿਰ ਬ੍ਰਹਿਮੰਡ ਤੋਂ ਵੀ ਵੱਡਾ ਹੋ ਗਿਆ। ਜਿਹੜੇ ਉਸ ਵਾਹਿਗੁਰੂ ਦੇ ਨਿਯਮ ਕੰਮ ਕਰ ਰਹੇ ਨੇ, ਜਿਹੜਾ ਉਹਦਾ ਹੁਕਮ ਚਲਾ ਰਿਹਾ ਸਾਰਾ ਕੁਝ, ਉਹ ਤੇ ਫਿਰ ਉਹਦੇ ਹੁਕਮ ਤੋਂ ਵੀ ਵੱਡਾ ਹੈ। ਕਿਉਂਕਿ ਏਡੇ ਏਡੇ ਤਾਰੇ ਸਾਇੰਸ ਨੇ ਖੋਜ ਲਏ ਨੇ, ਉਹਨਾਂ ਦਾ ਪਤਾ ਲਾ ਲਿਆ, ਜਿਨ੍ਹਾਂ 'ਚ ਜਿਹੜਾ ਸਾਡਾ ਸੂਰਜ ਹੈ ਜਿਹਦੇ 'ਚ ਲੱਖਾਂ ਧਰਤੀਆਂ ਸਮਾ ਸਕਦੀਆਂ ਨੇ, ਤੇ ਏਡੇ ਏਡੇ ਤਾਰੇ ਨੇ ਜਿਹਦੇ 'ਚ ਅਰਬਾਂ ਖਰਬਾਂ ਸੂਰਜ ਵੀ ਥੋੜ੍ਹੇ ਪੈ ਜਾਂਦੇ ਨੇ ਜੇ ਉਹਦੇ ਵਿੱਚ ਸਮਾਉਣੇ ਹੋਣ, ਉਹ ਇੰਨੇ ਵੱਡੇ ਨੇ। ਤੇ ਫਿਰ ਉਹਨਾਂ ਤੋਂ ਵੱਡਾ ਹੁਕਮ ਹੈ ਪ੍ਰਮਾਤਮਾ ਦਾ ਜਿਹੜਾ ਸਾਰਾ ਕੁਝ ਚਲਾ ਰਿਹਾ ਹੈ। ਗੁਰੂ ਸਾਹਿਬ ਕਹਿੰਦੇ ਉਹਦੇ ਹੁਕਮ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਨਾਨਕ ਕਥਨਾ ਕਰੜਾ ਸਾਰ, ਇਹ ਤੇ ਲੋਹੇ ਨੂੰ ਚਬਾਉਣ ਵਾਲੀ ਗੱਲ ਹੋ ਗਈ। ਸ਼ਬਦ ਹੀ ਨਹੀਂ ਹੈਗੇ ਇੰਨੇ ਵੱਡੇ ਜਿਹੜੇ ਉਹਦੇ ਹੁਕਮ ਨੂੰ ਬਿਆਨ ਕਰ ਸਕਣ। ਕੋਈ ਵੀ ਭਾਸ਼ਾ ਹੋਵੇ, ਕਿੱਡਾ ਵੀ ਸ਼ਬਦ ਹੋਵੇ, ਉਹਦੇ ਹੁਕਮ ਨੂੰ ਦੱਸਿਆ ਹੀ ਨਹੀਂ ਜਾ ਸਕਦਾ। ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ, ਪਾਤਸ਼ਾਹ ਅੱਗੇ ਫਰਮਾਉਂਦੇ ਨੇ ਉਹਦੇ ਹੁਕਮ ਦੇ ਵਿੱਚ ਹੀ ਸਾਰੇ ਜੀਵ ਜੰਤੂ ਪੈਦਾ ਹੁੰਦੇ ਨੇ ਤੇ ਹੁਕਮ ਦੇ ਵਿੱਚ ਹੀ ਕਿਸੇ ਨੂੰ ਵਡਿਆਈ ਮਿਲਦੀ ਹੈ। ਹੁਣ ਤੁਸੀਂ ਜੀਵਾਂ ਦੀ ਗੱਲ ਵੇਖੋ, ਕਿੰਨੇ ਹੀ ਰੰਗਾਂ ਦੇ ਜੀਵ ਉਹਨੇ ਪੈਦਾ ਕੀਤੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਜੀਵ, ਉਹਨਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਸਰੀਰ ਪੈਦਾ ਕੀਤੇ ਨੇ। ਹੁਣ ਜੇ ਅਸੀਂ ਆਪਣੇ ਮਨੁੱਖੀ ਸਰੀਰ ਦੀ ਹੋਈ ਗੱਲ ਕਰ ਲਈਏ, ਕਿੰਨੀਆਂ ਹੀ ਤਰ੍ਹਾਂ ਦੀਆਂ ਇਹਦੇ ਵਿੱਚ ਨਾੜੀਆਂ ਪੈਦਾ ਕਰਤੀਆਂ। ਹਰ ਅੰਗ ਨੂੰ ਕਿਵੇਂ ਉਸਨੇ ਬਣਾਇਆ, ਹਰ ਅੰਗ ਸਰੀਰ ਵਿੱਚ ਕਿਵੇਂ ਕੰਮ ਕਰ ਰਿਹਾ ਹੈ। ਵਾਹਿਗੁਰੂ ਨੇ ਇਸ ਸਰੀਰ ਨੂੰ ਜਿਸ ਤਰੀਕੇ ਨਾਲ ਬਣਾਇਆ ਹੈ, ਉਹ ਵੀ ਕਮਾਲ ਦੀ ਰਚਨਾ ਕੀਤੀ ਹੈ। ਕਮਾਲ ਦੀ ਇੱਕ ਮਸ਼ੀਨ ਉਸ ਵਾਹਿਗੁਰੂ ਨੇ ਇਸ ਸਰੀਰ ਨੂੰ ਬਣਾਇਆ, ਜਿਹਦਾ ਪੂਰੀ ਤਰ੍ਹਾਂ ਅੰਤ ਨਹੀਂ ਅੱਜ ਤੱਕ ਪਾਇਆ ਜਾ ਸਕਿਆ। ਤੇ ਗੁਰੂ ਸਾਹਿਬ ਜੀ ਫਰਮਾਉਂਦੇ ਨੇ ਹੁਕਮੀ ਹੋਵਣ ਜੀ, ਕਿੰਨੇ ਹੀ ਤਰ੍ਹਾਂ ਦੇ ਜੀਵ ਨੇ, ਕਿੰਨੇ ਸੋਹਣੇ ਸੋਹਣੇ ਜੀਵ ਉਹਨੇ ਪੈਦਾ ਕੀਤੇ ਨੇ। ਇੱਕ ਛੋਟੀ ਜਿਹੀ ਕੀੜੀ ਵੀ ਉਹਨੇ ਬਣਾਈ ਹੈ, ਔਰ ਕੀੜੀ ਦੇ ਜਿਹੜਾ ਅੰਦਰ ਦਾ ਸਰੀਰ ਹੈ, ਅੰਦਰੋਂ ਉਹ ਕਿਵੇਂ ਕੰਮ ਕਰ ਰਿਹਾ। ਇੱਕ ਛੋਟੇ ਜਿਹੇ ਜੀਵ ਦਾ ਸਰੀਰ, ਕਮਾਲ ਦੀ ਗੱਲ ਹੈ ਨਾ। ਇੱਕ ਛੋਟਾ ਜਿਹਾ ਕੀੜਾ ਹੈ, ਇੱਕ ਛੋਟੀ ਜਿਹੀ ਕੀੜੀ ਹੈ, ਜਾਂ ਉਸ ਤੋਂ ਹੋਰ ਵੀ ਛੋਟੇ ਜੀਵ ਨੇ, ਛੋਟੇ ਛੋਟੇ ਜੀਵ ਨੇ, ਔਰ ਕਈ ਇਸ ਤਰ੍ਹਾਂ ਦੇ ਜੀਵ ਨੇ ਜਿਨ੍ਹਾਂ ਨੂੰ ਅਸੀਂ ਆਪਣੀਆਂ ਅੱਖਾਂ ਨਾਲ ਵੇਖ ਵੀ ਨਹੀਂ ਸਕਦੇ, ਇੰਨੇ ਬਰੀਕ ਨੇ। ਫਿਰ ਇੰਨੇ ਛੋਟੇ ਜੀਵਾਂ ਦੇ ਸਰੀਰ ਕਿਵੇਂ ਬਣਾਏ, ਫਿਰ ਉਹਨਾਂ ਜੀਵਾਂ ਦੇ ਅੰਦਰ ਦੀ ਜੋ ਸੰਰਚਨਾ ਹੈ ਉਹ ਕਿਵੇਂ ਵਰਕ ਕਰ ਰਹੀ ਹੈ। ਕਮਾਲ ਦੀ ਗੱਲ ਹੈ ਨਾ। ਗੁਰੂ ਸਾਹਿਬ ਫਰਮਾਉਂਦੇ ਨੇ ਵੱਡੇ ਤੋਂ ਵੱਡੇ ਜੀਵ, ਛੋਟੇ ਤੋਂ ਛੋਟੇ ਜੀਵ ਉਹਨੇ ਬਣਾਏ ਤੇ ਕਿੰਨੇ ਹੀ ਤਰ੍ਹਾਂ ਦੇ ਰੰਗ ਉਹਨੇ ਭਰਤੇ। ਹੁਣ ਮੋਰ ਦੇ ਖੰਭਾਂ ਦੇ ਵਿੱਚ ਕਿੰਨੇ ਸੋਹਣੇ ਸੋਹਣੇ ਰੰਗ ਉਸ ਵਾਹਿਗੁਰੂ ਨੇ ਭਰੇ ਨੇ। ਇੱਕ ਤਿਤਲੀ ਦੇ ਖੰਭਾਂ ਦੇ ਵਿੱਚ ਕਿੰਨੇ ਸੋਹਣੇ ਸੋਹਣੇ ਰੰਗ ਉਹਨੇ ਭਰੇ ਨੇ। ਫਿਰ ਇੱਕ ਬਹਾਦਰ ਜਾਨਵਰ ਸ਼ੇਰ ਬਣਾਤਾ, ਇੱਕ ਵੱਡੇ ਤੋਂ ਵੱਡੇ ਸਰੀਰ ਵਾਲਾ ਜਾਨਵਰ ਹਾਥੀ ਬਣਾਤਾ, ਔਰ ਸਭ ਵਿੱਚ ਅਲੱਗ-ਅਲੱਗ ਗੁਣ ਪਾਏ। ਗੁਰੂ ਸਾਹਿਬ ਫਰਮਾਉਂਦੇ ਨੇ ਹੁਕਮੀ ਹੋਵਣ ਜੀ ਹੁਕਮ ਮਿਲੈ ਵਡਿਆਈ। ਪਾਤਸ਼ਾਹ ਫਰਮਾਉਂਦੇ ਨੇ ਉਹਦੇ ਹੁਕਮ ਦੇ ਨਾਲ ਹੀ ਕਿਸੇ ਨੂੰ ਵਡਿਆਈ ਮਿਲਦੀ ਹੈ, ਚਾਹੇ ਉਹ ਕੋਈ ਹੋਰ ਜੀਵ ਹੋਵੇ, ਚਾਹੇ ਮਨੁੱਖੀ ਸਰੀਰ ਹੋਵੇ, ਕੋਈ ਮਨੁੱਖ ਹੋਵੇ। ਇਹ ਵਡਿਆਈ ਵੀ ਪ੍ਰਮਾਤਮਾ ਦੇ ਹੁਕਮ ਦੇ ਅਨੁਸਾਰ ਹੀ ਮਿਲਦੀ ਹੈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ ਹੈ। ਪਾਤਸ਼ਾਹ ਫਰਮਾਉਂਦੇ ਨੇ ਕੋਈ ਉਹਦੇ ਹੁਕਮ ਦੇ ਵਿੱਚ ਉੱਤਮ ਹੈ, ਕੋਈ ਨੀਚ ਬਣ ਜਾਂਦਾ ਹੈ। ਵੇਖੋ ਵਾਹਿਗੁਰੂ ਜਿਹੜਾ ਉਹਦਾ ਹੁਕਮ ਕੰਮ ਕਰ ਰਿਹਾ, ਗੁਰੂ ਸਾਹਿਬ ਉਹਨੂੰ ਕਿਵੇਂ ਸਮਝਾ ਰਹੇ ਨੇ ਦੂਜੀ ਪੌੜੀ 'ਚ। ਪਹਿਲਾਂ ਉਹਨਾਂ ਨੇ ਬ੍ਰਹਿਮੰਡ ਤੋਂ ਸ਼ੁਰੂਆਤ ਕੀਤੀ ਵੀ ਇਹ ਸਾਰਾ ਕੁਝ ਹੁਕਮ 'ਚ ਬਣਿਆ, ਹੁਕਮ 'ਚ ਜੀਵ ਬਣੇ, ਹੁਕਮ ਦੇ ਵਿੱਚ ਫਿਰ ਜਿਹੜੇ ਜੀਅ ਨੇ ਕੋਈ ਉਹਦੇ 'ਚ ਉੱਤਮ ਨੇ,
ਕੋਈ ਮਹਾਰਾਜ ਕਹਿੰਦੇ ਨੇ ਵੀ ਨੀਚ ਨੇ, ਫਿਰ ਕਹਿੰਦੇ ਜਿਹੜੇ ਉਹਨਾਂ ਦੇ ਜੀਵਨ ਵਿੱਚ ਦੁੱਖ ਸੁੱਖ ਆ ਰਹੇ ਨੇ ਉਹ ਵੀ ਹੁਕਮ ਦੇ ਵਿੱਚ ਨੇ, ਕਈਆਂ ਤੇ ਬਖਸ਼ਿਸ਼ ਵਰਤ ਰਹੀ ਹੈ ਉਹ ਵੀ ਹੁਕਮ ਦੇ ਵਿੱਚ ਹੈ। ਫਿਰ ਅੱਗੇ ਉਹਨਾਂ ਨੇ ਕਿਹਾ ਹੁਕਮ ਤੋਂ ਬਾਹਰ ਨਹੀਂ ਕੋਈ ਹੋ ਸਕਦਾ। ਜਿਹੜਾ ਵਾਹਿਗੁਰੂ ਦਾ ਹੁਕਮ ਵਰਤ ਰਿਹਾ ਹੈ ਉਹਦੇ ਚੋਂ ਕੋਈ ਬਾਹਰ ਨਹੀਂ ਨਿਕਲ ਸਕਦਾ। ਸਤਿਗੁਰੂ ਕਹਿੰਦੇ ਨੇ ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਏ ਹੈ। ਜੇ ਅਸੀਂ ਬਾਕੀ ਜੀਵਾਂ ਦੇ ਵਿੱਚ ਵੀ ਗੱਲ ਕਰ ਲਈਏ ਤੇ ਹੁਣ ਕਈ ਜੀਵ ਕਿੰਨੇ ਉੱਤਮ ਨੇ। ਹੁਣ ਇੱਕ ਹੰਸ ਹੈ, ਉਹ ਵੀ ਇੱਕ ਜੀਵ ਹੈ, ਪਰ ਉਹਨੂੰ ਵਾਹਿਗੁਰੂ ਨੇ ਕਿੰਨਾ ਉੱਤਮ ਬਣਾਇਆ। ਇੱਕ ਪਾਸੇ ਇੱਲ ਹੈ, ਕਾਂ ਹੈ, ਉਹਨਾਂ ਦੇ ਕਰਮ ਜਿਹੜੇ ਨੇ ਉਹ ਬੜੇ ਨੀਚ ਨੇ। ਗੁਰੂ ਸਾਹਿਬ ਨੇ ਇੱਲ ਦਾ ਵੀ ਜ਼ਿਕਰ ਕੀਤਾ ਨਾ ਬਾਣੀ 'ਚ ਵੀ, ਫਿਰਦੀ ਫਿਰਦੀ ਦਹਿ ਦਿਸ਼ਾ ਜਲ ਪਰਬਤ ਬਨਰਾਏ, ਜਿੱਥੈ ਡਿੱਠਾ ਮਿਰਤਕੋ ਇੱਲ ਬੈਠੀ ਆਏ। ਇੱਲ ਦੀ ਉਡਾਰੀ ਬੜੀ ਉੱਚੀ ਹੁੰਦੀ ਹੈ ਅਸਮਾਨ 'ਚ, ਔਰ ਜਦੋਂ ਉੱਡ ਰਹੀ ਹੁੰਦੀ ਹੈ ਨਾ ਉਡਾਰੀ ਉਹਦੀ ਬਹੁਤ ਉੱਚੀ ਆ, ਪਰ ਨਜ਼ਰ ਉਹਦੀ ਜ਼ਮੀਨ ਤੇ ਹੁੰਦੀ ਹੈ। ਉਹਨੂੰ ਜਿੱਥੇ ਕਿਤੇ ਕੋਈ ਮੁਰਦਾ ਸਰੀਰ ਮਿਲ ਗਿਆ, ਕਿਤੇ ਕਿਸੇ ਜਾਨਵਰ ਦੀਆਂ ਪਈਆਂ ਹੱਡੀਆਂ ਦਿਸ ਪਈਆਂ, ਉਹਨੇ ਉਸੇ ਟਾਈਮ ਹੀ ਥੱਲੇ ਆ ਜਾਣਾ ਤੇ ਉੱਥੇ ਆ ਕੇ ਉਹਨੇ ਠੂੰਗੇ ਮਾਰਨ ਲੱਗ ਪੈਣਾ। ਸਤਿਗੁਰੂ ਕਹਿੰਦੇ ਨੇ ਕਈ ਜੀਵ ਉਹ ਨੇ ਜਿਹੜੇ ਬੜੇ ਉੱਤਮ ਨੇ, ਔਰ ਜਿੰਨੀਆਂ ਵੀ ਚੀਜ਼ਾਂ ਵਾਹਿਗੁਰੂ ਨੇ ਬਣਾਈਆਂ ਨੇ, ਹੁਣ ਵੇਖੋ ਇੱਕ ਪੱਥਰ ਹੈ ਤੇ ਕਈ ਪੱਥਰ ਬੜੇ ਉੱਤਮ ਹੁੰਦੇ ਨੇ। ਹੀਰਾ ਵੀ ਤਾਂ ਇੱਕ ਪੱਥਰ ਚੋਂ ਹੀ ਬਣਦਾ ਨਾ ਹੌਲੀ ਹੌਲੀ, ਉਹ ਕਿੰਨਾ ਕੀਮਤੀ ਹੈ। ਸੰਗਮਰਮਰ ਉਹ ਵੀ ਪੱਥਰ ਹੈ, ਕਿੰਨਾ ਕੀਮਤੀ ਹੈ। ਹੋਰ ਵੀ ਕਿੰਨੇ ਤਰ੍ਹਾਂ ਦੇ ਪੱਥਰ ਜਿਹੜੇ ਬੜੇ ਕੀਮਤੀ ਨੇ। ਫਿਰ ਇੱਕ ਉਹ ਵੀ ਪੱਥਰ ਹੁੰਦੇ ਨੇ ਜਿਹੜੇ ਰਾਹਾਂ 'ਚ ਹੀ ਰੁਲਦੇ ਰਹਿੰਦੇ ਨੇ, ਜਿਹੜੇ ਦੂਜਿਆਂ ਨੂੰ ਠੇਡੇ ਮਾਰਨ ਦਾ ਹੀ ਕੰਮ ਕਰਦੇ ਰਹਿੰਦੇ ਨੇ। ਫਿਰ ਹੋਰ ਅਸੀਂ ਵਨਸਪਤੀ ਵੱਲ ਵੇਖ ਸਕਦੇ ਹਾਂ। ਇੱਕ ਪਾਸੇ ਚੰਦਨ ਦਾ ਰੁੱਖ ਹੈ, ਉਹਨੂੰ ਵਾਹਿਗੁਰੂ ਨੇ ਕਿੰਨਾ ਉੱਤਮ ਬਣਾਇਆ। ਦੂਜੇ ਪਾਸੇ ਇੱਕ ਕਿੱਕਰ ਦਾ ਰੁੱਖ ਹੈ ਜਿਹਦੇ ਤੇ ਕੰਡੇ ਲੱਗਦੇ ਨੇ। ਫੁੱਲਾਂ ਦੀ ਗੱਲ ਕਰ ਲਓ, ਇੱਕ ਅੱਕ ਦਾ ਬੂਟਾ ਹੈ ਜਿਹੜਾ ਰਾਹ ਦੇ ਕੰਢੇ ਤੇ ਖੜਾ ਹੈ, ਜਿਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ। ਤੇ ਦੂਜੇ ਪਾਸੇ ਉਸ ਵਾਹਿਗੁਰੂ ਨੇ ਕਿੱਡੇ ਸੋਹਣੇ ਸੋਹਣੇ ਫੁੱਲ ਜਿਹੜੇ ਨੇ ਉਹ ਪੈਦਾ ਕੀਤੇ। ਕਮਲ ਦਾ ਫੁੱਲ ਹੈ, ਗੁਲਾਬ ਦਾ ਫੁੱਲ ਹੈ, ਗੇਂਦੇ ਦਾ ਫੁੱਲ ਹੈ, ਚਮੇਲੀ ਦਾ ਫੁੱਲ ਹੈ, ਕਿੰਨੇ ਹੀ ਕੀਮਤੀ ਕੀਮਤੀ ਫੁੱਲ ਨੇ। ਸਤਿਗੁਰੂ ਫਰਮਾਉਂਦੇ ਨੇ ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਏ ਹੈ। ਜਿਹੜੇ ਬੰਦੇ ਦੇ ਜੀਵਨ ਵਿੱਚ, ਜੀਵਾਂ ਦੇ ਜੀਵਨ ਵਿੱਚ ਦੁੱਖ ਤੇ ਸੁੱਖ ਵੀ ਆਉਂਦੇ ਨੇ ਨਾ, ਇਹ ਵੀ ਪਿਛਲੇ ਕਰਮਾਂ ਦੇ ਅਨੁਸਾਰ ਹੀ ਜਿਹੜੇ ਨੇ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਬੰਦੇ ਨੂੰ ਭੁਗਤਣੇ ਪੈਂਦੇ ਨੇ। ਪਰ ਸਾਡੇ ਜੀਵਨ 'ਚ ਕੀ ਹੁੰਦਾ ਹੈ ਵੀ ਮੰਨ ਲਓ ਜੇ ਸੁੱਖ ਆ ਜਾਏ ਤੇ ਅਸੀਂ ਆਪਣਾ ਨਾਮ ਅੱਗੇ ਕਰ ਦਿੰਦੇ ਹਾਂ ਵੀ ਮੇਰੇ ਕਰਕੇ ਹੈ। ਦੁੱਖ ਆ ਜਾਏ ਉਹ ਕਿਸੇ ਤੇ ਸੁੱਟ ਦਿੰਦੇ ਆ। ਮੰਨ ਲਓ ਦੁੱਖ ਆ ਗਿਆ, ਜੇ ਹੋਰ ਕਿਸੇ ਤੇ ਨਹੀਂ ਤੇ ਰੱਬ ਤੇ ਸੁੱਟ ਹੀ ਦੇਵਾਂਗੇ ਨਾ, ਪਰਮਾਤਮਾ ਵੱਲ ਤੇ ਇਸ਼ਾਰਾ ਕਰ ਹੀ ਦਿਆਂਗੇ ਵੀ ਉਹਦੇ ਕਰਕੇ ਸਾਡੀ ਜ਼ਿੰਦਗੀ 'ਚ ਦੁੱਖ ਆਇਆ। ਪਰ ਸੁੱਖ ਆ ਜਾਏ ਅਸੀਂ ਕਦੇ ਨਹੀਂ ਕਹਿੰਦੇ ਵੀ ਕਿਸੇ ਕਰਕੇ ਆਇਆ, ਵਾਹਿਗੁਰੂ ਨੇ ਦਿੱਤਾ ਹੈ, ਪਰਮਾਤਮਾ ਨੇ ਦਿੱਤਾ ਹੈ, ਜਾਂ ਮੇਰੇ ਪਿਛਲੇ ਕਰਮਾਂ ਕਰਕੇ ਆਇਆ। ਉਦੋਂ ਕਹਿੰਦੇ ਆ ਵੀ ਮੈਂ ਮਿਹਨਤ ਬੜੀ ਕੀਤੀ, ਮੈਂ ਇਸ ਤਰ੍ਹਾਂ ਕੀਤਾ, ਮੇਰੇ ਕਰਕੇ ਹੋਇਆ, ਮੈਂ ਬਹੁਤ ਸਿਆਣਾ ਹਾਂ, ਮੇਰੀਆਂ ਸਿਆਣਪਾਂ ਕਰਕੇ ਹੋਇਆ ਹੈ। ਗੁਰੂ ਸਾਹਿਬ ਫਰਮਾਉਂਦੇ ਨਹੀਂ, ਜਿੱਦਣ ਤੂੰ ਇਹ ਗੱਲ ਮੰਨ ਲਏਗਾ ਨਾ ਵੀ ਸੁੱਖ ਵੀ ਉਹਦੇ ਹੁਕਮ 'ਚ ਆਉਂਦਾ ਹੈ ਤੇ ਫਿਰ ਦੁੱਖ ਵੀ ਉਹਦੇ ਹੁਕਮ 'ਚ ਆਉਂਦਾ ਹੈ, ਜਾਂ ਤੇ ਦੋਵੇਂ ਗੱਲਾਂ ਹੀ ਮੰਨ ਲੈਣਾ। ਜੇ ਦੁੱਖ ਕਹਿੰਦਾ ਉਹ ਦਿੰਦਾ ਤੇ ਫਿਰ ਸੁੱਖ ਹੁੰਦਾ ਉਦੋਂ ਵੀ ਕਿਹਾ ਕਰ ਵੀ ਉਹ ਹੀ ਦਿੰਦਾ। ਤੇ ਜੇ ਫਿਰ ਤੂੰ ਕਹਿੰਦਾ ਵੀ ਦੁੱਖ ਉਹ ਦਿੰਦਾ ਤੇ ਸੁੱਖ ਮੇਰੇ ਕਰਕੇ ਹੈ, ਫਿਰ ਇਹ ਤੇ ਦੁਬਦਾ ਦੋਗਲੀ ਗੱਲ ਹੋ ਗਈ ਨਾ। ਇੱਕ ਪਾਸਾ ਫੜਨਾ ਪਏਗਾ। ਜੇ ਦੁੱਖ ਦਿੱਤੇ ਨੇ, ਜੇ ਉਹਨੇ ਦਿੱਤੇ ਨੇ, ਫਿਰ ਸੁੱਖ ਵੀ ਉਹ ਹੀ ਦਿੰਦਾ ਹੈ। ਫਿਰ ਸੁੱਖ ਵੇਲੇ ਵੀ ਸਾਨੂੰ ਕਹਿਣਾ ਚਾਹੀਦਾ ਕਿ ਪ੍ਰਮਾਤਮਾ ਨੇ ਦਿੱਤੇ ਨੇ। ਸਤਿਗੁਰੂ ਫਰਮਾਉਂਦੇ ਨੇ ਅੱਗੇ, ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈ ਹੈ। ਗੁਰੂ ਨਾਨਕ ਦੇਵ ਸਾਹਿਬ ਕਿਰਪਾ ਕਰਦੇ ਨੇ, ਕਹਿੰਦੇ ਇੱਕ ਉਹ ਜੀਵ ਨੇ ਜਿਨ੍ਹਾਂ ਤੇ ਵਾਹਿਗੁਰੂ ਦੀ ਬੜੀ ਬਖਸ਼ਿਸ਼ ਹੈ, ਬੜੀ ਕਿਰਪਾ ਹੈ। ਇੱਕ ਹੁਕਮੀ ਸਦਾ ਭਵਾਈ ਹੈ, ਇੱਕ ਉਹ ਨੇ ਜਿਹੜੇ ਉਹਦੇ ਹੁਕਮ ਦੇ ਵਿੱਚ ਜਨਮ ਮਰਨ ਦੇ ਚੱਕਰ 'ਚ ਹੀ ਪਏ ਰਹਿੰਦੇ ਨੇ। ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। 184 ਭਰਮ ਤਿਆਂ ਦੁਲੱਭ ਜਨਮ ਅਬ ਪਾਇਓ ਏ, ਨਾਨਕ ਨਾਮ ਸਮਾਲ ਤੂੰ 100 ਦਿਨ ਨੇੜਾ ਆਇਓ ਏ। ਜਿਹੜਾ 84 ਲੱਖ ਦਾ ਗੇੜਾ ਹੈ ਨਾ, 84 ਲੱਖ ਜਿਹੜੀਆਂ ਜੂਨਾਂ ਨੇ, ਔਰ ਉਹਨਾਂ ਦੇ ਵਿੱਚ ਜਿਹੜਾ ਮਨੁੱਖਾ ਜੀਵਨ ਹੈ, ਗੁਰੂ ਸਾਹਿਬ ਕਹਿੰਦੇ ਇਹ ਬਹੁਤ ਜ਼ਿਆਦਾ ਕੀਮਤੀ ਹੈ। ਇਹ ਸਾਰੀਆਂ ਜੂਨਾਂ ਤੋਂ ਜ਼ਿਆਦਾ ਉੱਤਮ ਹੈ। ਭਈ ਪ੍ਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਸਤਿਗੁਰੂ ਕਹਿੰਦੇ ਨੇ ਇੱਕ ਉਹ ਨੇ ਜਿਹੜੇ ਉਹਦੀ ਬਖਸ਼ਿਸ਼ ਤੋਂ ਵਾਂਝੇ ਰਹਿ ਗਏ, ਇੱਕ ਉਹ ਨੇ ਜਿਹੜੇ ਜਨਮ ਮਰਨ ਦੇ ਚੱਕਰ ਵਿੱਚ ਭਟਕ ਰਹੇ ਨੇ, ਇਹ ਵੀ ਉਹਦੇ ਹੁਕਮ ਦੇ ਵਿੱਚ ਹੀ ਹੋ ਰਿਹਾ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਕਹਿੰਦੇ ਨੇ ਸਾਰਾ ਕੁਝ ਉਹਦੇ ਹੁਕਮ 'ਚ ਹੀ ਹੈ, ਹੁਕਮ 'ਚੋਂ ਬਾਹਰ ਨਹੀਂ ਹੋਇਆ ਜਾ ਸਕਦਾ, ਸਭ ਕੁਝ ਉਹਦੇ ਹੁਕਮ ਦੇ ਵਿੱਚ ਹੈ। ਹੁਣ ਇੱਕ ਉਦਾਹਰਨ ਤੋਂ ਸਮਝ ਸਕਦੇ ਹਾਂ। ਮੰਨ ਲਓ ਕੋਈ ਮੱਛੀ ਸਮੁੰਦਰ 'ਚ ਰਹਿੰਦੀ ਹੈ ਤੇ ਉਹ ਕਵੇ ਵੀ ਸਮੁੰਦਰ ਕਿੱਥੇ ਹੈ, ਮੈਂ ਵੇਖਣਾ। ਹੁਣ ਉਹ ਸਮੁੰਦਰ ਦੇ ਵਿੱਚ ਰਹਿੰਦੀ ਹੈ, ਜੇ ਉਹ ਸਮੁੰਦਰ ਨੂੰ ਲੱਭਣ ਤੁਰੇ, ਕਿਉਂਕਿ ਸਮੁੰਦਰ ਤੋਂ ਬਾਹਰ ਹੋ ਹੀ ਨਹੀਂ ਸਕਦੀ, ਲੱਭਿਆ ਉਸ ਚੀਜ਼ ਨੂੰ ਜਾ ਸਕਦਾ ਜਿਹੜੀ ਦੂਰ ਹੋਵੇ। ਮੱਛੀ ਦਾ ਆਲਾ ਦੁਆਲਾ ਹੀ ਸਮੁੰਦਰ ਹੈ, ਉਹ ਸਮੁੰਦਰ ਦੇ ਵਿੱਚ ਹੀ ਰਹਿੰਦੀ ਹੈ। ਹੁਣ ਜੇ ਉਹ ਸਮੁੰਦਰ ਲੱਭਣ ਤੁਰੇਗੀ ਤੇ ਉਹ ਕਦੇ ਵੀ ਨਹੀਂ ਲੱਭ ਪਾਏਗੀ। ਜੇ ਉਹ ਕਿਸੇ ਦੂਜੀਆਂ ਮੱਛੀਆਂ ਨੂੰ ਕਵੇ ਵੀ ਮੈਨੂੰ ਸਮੁੰਦਰ ਵਿਖਾਓ, ਮੈਂ ਸਮੁੰਦਰ ਵੇਖਣਾ, ਤੇ ਉਹ ਕਿਵੇਂ ਵਿਖਾਉਣਗੀਆਂ ਸਮੁੰਦਰ? ਕਿਉਂਕਿ ਉਹ ਸਮੁੰਦਰ ਦੇ ਵਿੱਚ ਹੀ ਰਹਿੰਦੀ ਹੈ ਔਰ ਬਹੁਤ ਸਾਰੀਆਂ ਚੀਜ਼ਾਂ ਦਾ ਜੋੜ ਇੱਕ ਸਮੁੰਦਰ ਹੈ, ਸਮੁੰਦਰ ਤੋਂ ਬਾਹਰ ਨਹੀਂ ਹੋ ਸਕਦੀ। ਔਰ ਸਮੁੰਦਰ ਤੋਂ ਜੇ ਬਾਹਰ ਹੋਏਗੀ ਤੇ ਫਿਰ ਉਹ ਵੇਖਣ ਵਾਲੀ ਬਚੇਗੀ ਨਹੀਂ, ਫਿਰ ਉਹਦਾ ਜੀਵਨ ਹੀ ਖਤਮ ਹੋ ਜਾਏਗਾ। ਇਸੇ ਤਰ੍ਹਾਂ ਜਿਵੇਂ ਅਸੀਂ ਇਸ ਧਰਤੀ ਤੇ ਰਹਿੰਦੇ ਹਾਂ, ਇਸ ਬ੍ਰਹਿਮੰਡ ਵਿੱਚ ਰਹਿੰਦੇ ਹਾਂ, ਅਸੀਂ ਪਰਮਾਤਮਾ ਦੇ ਵਿੱਚ ਹੀ ਰਹਿ ਰਹੇ ਹਾਂ, ਪਰਮਾਤਮਾ ਤੋਂ ਬਾਹਰ ਅਸੀਂ ਹੋ ਹੀ ਨਹੀਂ ਸਕਦੇ। ਸਾਡੇ ਆਲੇ ਦੁਆਲੇ ਪਰਮਾਤਮਾ ਹੀ ਹੈ। ਅਸੀਂ ਧਰਤੀ ਤੇ ਰਹਿੰਦੇ ਹਾਂ, ਉੱਪਰ ਖੁੱਲੀ ਛੱਤ ਹੈ, ਸੂਰਜ ਦੀਆਂ ਰੌਸ਼ਨੀ ਦੀਆਂ ਕਿਰਨਾਂ ਸਾਡੇ ਤੱਕ ਪਹੁੰਚ ਰਹੀਆਂ ਨੇ। ਅਰਬਾਂ ਖਰਬਾਂ ਦੀ ਗਿਣਤੀ ਵਿੱਚ ਸਾਨੂੰ ਰਾਤ ਨੂੰ ਆਕਾਸ਼ ਵਿੱਚ ਤਾਰੇ ਨਜ਼ਰ ਆਉਂਦੇ ਨੇ। ਇਹ ਸਾਰਾ ਕੁਝ ਕੀ ਹੈ? ਉਸ ਪਰਮਾਤਮਾ ਦਾ ਹੀ ਬਣਾਇਆ ਹੋਇਆ ਹੈ, ਇਹ ਪਰਮਾਤਮਾ ਦਾ ਹੀ ਘਰ ਹੈ। ਔਰ ਇਹਦੇ ਵਿੱਚੋਂ ਅਸੀਂ ਬਾਹਰ ਹੋ ਹੀ ਨਹੀਂ ਸਕਦੇ। ਕਿੰਨੀ ਵੀ ਕੋਈ ਬੰਦਾ ਕੋਸ਼ਿਸ਼ ਕਰੇ ਵੀ ਮੈਂ ਬ੍ਰਹਿਮੰਡ ਤੋਂ ਬਾਹਰ ਹੋ ਜਾਵਾਂ, ਨਹੀਂ ਹੋ ਸਕੇਗਾ, ਹੋਇਆ ਹੀ ਨਹੀਂ ਜਾ ਸਕਦਾ। ਇਸ ਕਰਕੇ ਪਰਮਾਤਮਾ ਹੀ ਸਾਡੇ ਆਲੇ ਦੁਆਲੇ ਹੈ, ਸਾਡੇ ਵਿੱਚ ਵੀ ਹੈ, ਸਾਡੇ ਆਲੇ ਦੁਆਲੇ ਵੀ ਹੈ। ਉਹਦੇ ਤੋਂ ਦੂਰ ਹੋਇਆ ਹੀ ਨਹੀਂ ਜਾ ਸਕਦਾ, ਕੋਈ ਤਰੀਕਾ ਹੀ ਨਹੀਂ। ਜੇ ਉਹਦੇ ਤੋਂ ਦੂਰ ਨਹੀਂ ਹੋਇਆ ਜਾ ਸਕਦਾ, ਫਿਰ ਉਹਦੇ ਹੁਕਮ ਤੋਂ ਵੀ ਅਸੀਂ ਦੂਰ ਨਹੀਂ ਹੋ ਸਕਦੇ। ਲੱਖ ਕੋਸ਼ਿਸ਼ ਕਰ ਲਈਏ, ਉਹਦੇ ਹੁਕਮ 'ਚ ਹੀ ਰਹਿਣਾ ਪਏਗਾ। ਜਨਮ ਉਹਦੇ ਹੁਕਮ ਨਾਲ ਹੋਇਆ ਤੇ ਮੌਤ ਵੀ ਉਹਦੇ ਹੁਕਮ ਨਾਲ ਹੀ ਹੋਣੀ ਹੈ। ਹੁਣ ਕੋਈ ਬੰਦਾ ਕਵੇ ਵੀ ਮੈਂ ਹੁਕਮ ਨਹੀਂ ਮੰਨਦਾ, ਮੈਂ ਹੁਕਮ ਤੋਂ ਬਾਹਰ ਹੋਣਾ, ਕਿਵੇਂ ਹੋਏਗਾ? ਮੰਨ ਲਓ ਇੱਕ ਬੱਚਾ ਜਵਾਨ ਹੋ ਰਿਹਾ ਹੈ, ਕੀ ਰੋਕਿਆ ਜਾ ਸਕਦਾ ਵੀ ਉਹ ਜਵਾਨ ਨਾ ਹੋਵੇ? ਇੱਕ ਜਵਾਨ ਬੁਢੇਪੇ ਵੱਲ ਵੱਧ ਰਿਹਾ, ਕੀ ਰੋਕਿਆ ਜਾ ਸਕਦਾ ਉਹ ਵਡੇਰਾ ਨਾ ਹੋਵੇ, ਬਜ਼ੁਰਗ ਨਾ ਹੋਵੇ? ਲੱਖ ਯਤਨ ਕਰ ਲਈਏ, ਹੌਲੀ ਹੌਲੀ ਬੁਢੇਪੇ ਨੇ ਆ ਹੀ ਜਾਣਾ। ਫਿਰ ਕੀ ਰੋਕਿਆ ਜਾ ਸਕਦਾ ਮੌਤ ਨਾ ਆਵੇ? ਉਹ ਇੱਕ ਦਿਨ ਆ ਹੀ ਜਾਣੀ ਹੈ। ਇਹ ਕੀ ਹੈ? ਸਾਰਾ ਕੁਝ ਹੁਕਮ ਹੀ ਹੈ ਨਾ। ਬੱਚੇ ਦਾ ਸਰੀਰ, ਬੱਚਾ ਇੱਕ ਜਨਮ ਲੈ ਕੇ ਧਰਤੀ ਤੇ ਆਇਆ, ਪਰਮਾਤਮਾ ਦੇ ਹੁਕਮ 'ਚ ਆਇਆ। ਸਰੀਰ ਵੱਡਾ ਹੋ ਰਿਹਾ, ਜਵਾਨ ਹੋ ਰਿਹਾ, ਹੁਕਮ 'ਚ ਹੋ ਰਿਹਾ। ਜਵਾਨ ਬੁਢੇਪੇ ਵੱਲ ਵੱਧ ਰਿਹਾ, ਹੁਕਮ 'ਚ ਹੋ ਰਿਹਾ। ਮੌਤ ਦਿਨ ਪ੍ਰਤੀ ਦਿਨ ਨੇੜੇ ਆ ਰਹੀ ਹੈ, ਹੁਕਮ 'ਚ ਆ ਰਹੀ ਹੈ। ਫਿਰ ਕੀ ਹੁਕਮ ਤੋਂ ਅਸੀਂ ਬਾਹਰ ਹੋ ਸਕਦੇ ਹਾਂ? ਕੋਈ ਵੀ ਨਹੀਂ ਹੋ ਸਕਦਾ। ਕੋਈ ਬੰਦਾ ਕਹਿੰਦਾ ਹੋਵੇ ਨਾ ਵੀ ਮੇਰਾ ਬੜਾ ਹੁਕਮ ਚੱਲਦਾ, ਪਿੰਡ 'ਚ ਚੱਲਦਾ ਮੇਰਾ ਹੁਕਮ, ਸ਼ਹਿਰ 'ਚ ਚੱਲਦਾ, ਦੇਸ਼ 'ਚ ਚੱਲਦਾ, ਪੂਰੀ ਦੁਨੀਆ 'ਚ ਚੱਲਦਾ, ਉਹ ਬੰਦਾ ਵੀ ਪਰਮਾਤਮਾ ਦੇ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ। ਜਿਹੜਾ ਸਾਡਾ ਸਰੀਰ ਹੈ ਨਾ, ਜੋ ਕੁਝ ਇਹਦੇ ਅੰਦਰ ਚੱਲ ਰਿਹਾ, ਪੂਰੇ ਸਰੀਰ ਵਿੱਚ ਬਲੱਡ ਘੁੰਮ ਰਿਹਾ, ਅਸੀਂ ਸਾਹ ਲੈ ਰਹੇ ਹਾਂ, ਸਾਡਾ ਮਾਈਂਡ ਵਰਕ ਕਰ ਰਿਹਾ, ਇਹ ਵੀ ਵਾਹਿਗੁਰੂ ਦੇ ਹੁਕਮ ਦੇ ਵਿੱਚ ਕਰ ਰਿਹਾ ਹੈ। ਇਸ ਕਰਕੇ ਉਹਦੇ ਹੁਕਮ ਤੋਂ ਬਾਹਰ ਹੋਇਆ ਹੀ ਨਹੀਂ ਜਾ ਸਕਦਾ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਹੂ ਮੈਂ ਕਹਿ ਨਾ ਕੋਏ। ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਕਿਰਪਾ ਕਰਦੇ ਹਨ ਬਈ ਜਿਹੜਾ ਬੰਦਾ ਉਹਦੇ ਹੁਕਮ ਨੂੰ ਜਾਣ ਲੈਂਦਾ, ਜਿਹਨੂੰ ਇਹ ਸਮਝ ਆ ਗਈ ਨਾ ਵੀ ਸਾਰੀ ਰਚਨਾ ਵੀ ਹੁਕਮ 'ਚ ਹੈ, ਸਾਰੇ ਜੀਅ ਉਹਦੇ ਹੁਕਮ 'ਚ ਬਣੇ ਨੇ, ਜੋ ਕੁਝ ਹੋ ਰਿਹਾ ਉਹਦੇ ਹੁਕਮ 'ਚ ਹੋ ਰਿਹਾ। ਜੇ ਜਨਮ ਉਹਦੇ ਹੁਕਮ 'ਚ ਹੋਇਆ, ਮੌਤ ਉਹਦੇ ਹੁਕਮ 'ਚ ਹੋਣੀ ਹੈ, ਤੇ ਫਿਰ ਜਿਹੜਾ ਬਾਕੀ ਦਾ ਜੀਵਨ ਹੈ ਉਹ ਵੀ ਤਾਂ ਉਹਦੇ ਹੁਕਮ 'ਚ ਹੀ ਉਹ ਚੱਲ ਰਿਹਾ ਨਾ। ਫਿਰ ਸਤਿਗੁਰੂ ਕਹਿੰਦੇ ਨੇ ਜਿਹੜਾ ਇਹਨਾਂ ਸਾਰੀਆਂ ਗੱਲਾਂ ਨੂੰ ਸਮਝ ਲੈਂਦਾ ਹੈ, ਜਿਹੜਾ ਹੁਕਮ ਨੂੰ ਜਾਣ ਲੈਂਦਾ, ਜਿਹਨੂੰ ਦਿਸ ਪੈਂਦਾ ਵੀ ਕਿਵੇਂ ਹੁਕਮ ਕੰਮ ਕਰ ਰਿਹਾ ਪੂਰੇ ਬ੍ਰਹਿਮੰਡ ਵਿੱਚ ਔਰ ਸਾਡੇ ਜੀਵਨ 'ਚ, ਸਤਿਗੁਰੂ ਕਹਿੰਦੇ ਨੇ ਉਹ ਹੰਕਾਰ ਵਾਲੀ ਗੱਲ ਕਦੇ ਕਰਦਾ ਹੀ ਨਹੀਂ। ਉਹ ਕਦੇ ਨਹੀਂ ਕਹਿੰਦਾ ਵੀ ਮੈਂ ਕੁਛ ਕਰਦਾ, ਮੈਂ ਕੁਛ ਕੀਤਾ, ਮੈਂ ਕੁਛ ਕਰਾਂਗਾ। ਕਿਉਂ? ਕਿਉਂਕਿ ਉਹਨੂੰ ਇਸ ਵਿਰਾਟ ਵਿਸ਼ਾਲ ਬ੍ਰਹਿਮੰਡ ਵਿੱਚ
ਪਰਮਾਤਮਾ ਦੇ ਵਰਕ ਕਰਦੇ ਹੋਏ ਨਿਯਮ ਦਿਸਣ ਲੱਗ ਪੈਂਦੇ ਨੇ, ਉਹਨੂੰ ਆਪਣੇ ਜੀਵਨ ਵਿੱਚ ਹੁਕਮ ਵਰਤਦਾ ਦਿਸਣ ਲੱਗ ਪੈਂਦਾ। ਫਿਰ ਮੈਂ ਦਾ ਕੋਈ ਸਵਾਲ ਹੀ ਨਹੀਂ ਰਹਿ ਜਾਂਦਾ। ਫਿਰ ਆਪਣਾ ਆਪ ਇੰਨਾ ਛੋਟਾ ਨਜ਼ਰ ਆਉਣ ਲੱਗ ਪੈਂਦਾ ਹੈ ਵੀ ਮੇਰੀ ਤੇ ਕੋਈ ਹਸਤੀ ਹੋਈ ਨਹੀਂ, ਮੈਂ ਕੁਛ ਕਰਨ ਜੋਗਾ ਹੀ ਨਹੀਂ, ਨਾ ਮੈਂ ਕੁਛ ਕਰ ਸਕਦਾ। ਕਿਉਂਕਿ ਜਨਮ ਵੀ ਉਹਦੀ ਮਰਜ਼ੀ ਨਾਲ ਹੋਇਆ, ਉਦੋਂ ਮੇਰੀ ਮਰਜ਼ੀ ਨਹੀਂ ਚੱਲੀ, ਜਦੋਂ ਮੌਤ ਹੋਣੀ ਹੈ ਉਦੋਂ ਵੀ ਮੇਰੀ ਮਰਜ਼ੀ ਨਹੀਂ ਚੱਲਣੀ। ਇਸ ਕਰਕੇ ਮੇਰੀ ਮਰਜ਼ੀ ਤਾਂ ਕਿਤੇ ਚੱਲਦੀ ਹੋਈ ਨਹੀਂ, ਮਰਜ਼ੀ ਚੱਲਦੀ ਆ ਉਸ ਦੀ, ਉਸ ਵਾਹਿਗੁਰੂ ਦੀ। ਔਰ ਕਈ ਵਾਰੀ ਜੋ ਮੈਂ ਸੋਚਦਾ ਉਹ ਵਾਹਿਗੁਰੂ ਦੀ ਮਰਜ਼ੀ ਨਾਲ ਮੇਲ ਖਾ ਜਾਂਦੀ ਹੈ, ਮੇਰੀ ਮਰਜ਼ੀ ਤੇ ਮੈਨੂੰ ਲੱਗਣ ਲੱਗ ਪੈਂਦਾ ਵੀ ਮੈਂ ਸੋਚਿਆ ਸੀ ਤਾਂ ਹੋਇਆ। ਨਹੀਂ, ਬਹੁਤ ਕੁਝ ਐਸਾ ਸਾਡੀ ਜ਼ਿੰਦਗੀ 'ਚ ਹੁੰਦਾ ਹੈ ਜੋ ਅਸੀਂ ਸੋਚਦੇ ਰਹਿੰਦੇ ਹਾਂ, ਨਹੀਂ ਹੁੰਦਾ, ਬਿਲਕੁਲ ਉਹਦੇ ਉਲਟ ਹੋ ਜਾਂਦਾ। ਕਿਤੇ ਕਿਤੇ ਉਹ ਹੋ ਜਾਂਦਾ ਜੋ ਅਸੀਂ ਸੋਚਦੇ ਹਾਂ, ਕਿਉਂਕਿ ਉਹ ਸਾਡਾ ਸੋਚਿਆ ਵਾਹਿਗੁਰੂ ਦੇ ਹੁਕਮ ਨਾਲ ਮੇਲ ਖਾ ਜਾਂਦਾ ਹੈ ਤੇ ਸਾਨੂੰ ਭੁਲੇਖਾ ਪੈ ਜਾਂਦਾ ਹੈ ਕਿ ਮੈਂ ਸੋਚਦਾ, ਮੈਂ ਕਰਦਾ, ਮੇਰੇ ਸੋਚਣ ਕਰਕੇ ਹੁੰਦਾ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਜਿਹਨੂੰ ਇਹ ਗੱਲ ਸਮਝ ਆ ਗਈ, ਹੁਕਮ ਜਿਹਨੇ ਸਮਝ ਲਿਆ, ਉਹਦੇ ਅੰਦਰੋਂ ਸਾਰੇ ਸੰਘਰਸ਼ ਖਤਮ ਹੋ ਗਏ। ਉੱਥੋਂ ਸ਼ੁਰੂਆਤ ਹੁੰਦੀ ਹੈ ਸਮਰਪਣ ਦੀ। ਦੋ ਚੀਜ਼ਾਂ ਨੇ ਨਾ, ਇੱਕ ਸੰਘਰਸ਼ ਹੈ, ਇੱਕ ਸਮਰਪਣ ਹੈ। ਸਮਰਪਣ ਕੀ ਹੈ? ਭਾਣਾ, ਜਿਹਦਾ ਜ਼ਿਕਰ ਗੁਰੂ ਸਾਹਿਬ ਜੀ ਪਹਿਲੀ ਪੌੜੀ 'ਚ ਵੀ ਜਿੱਥੇ ਕੀਤਾ ਸੀ, ਲਾਸਟ ਪੰਕਤੀ ਵਿੱਚ, ਕਿ ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਰਜ਼ਾ 'ਚ, ਹੁਕਮ 'ਚ ਰਹਿਣਾ, ਭਾਣੇ 'ਚ ਰਹਿਣਾ, ਇਹ ਕੀ ਹੈ? ਸਮਰਪਣ, ਸਰੈਂਡਰ ਕਰ ਦੇਣਾ, ਸਿਰ ਝੁਕਾ ਦੇਣਾ ਉਸ ਵਾਹਿਗੁਰੂ ਅੱਗੇ ਵੀ ਸਭ ਕੁਝ ਤੂੰ ਹੀ ਹੈ, ਮੈਂ ਤੇ ਇੱਕ ਸੁੱਕੇ ਪੱਤੇ ਵਰਗਾ, ਜਿੱਥੇ ਤੇਰੇ ਹੁਕਮ ਦੀ ਹਵਾ ਮੈਨੂੰ ਲੈ ਜਾਏਗੀ ਮੈਂ ਜਾਣ ਵਾਸਤੇ ਤਿਆਰ ਹਾਂ। ਪਰ ਜਿਹੜਾ ਸੰਘਰਸ਼ ਹੈ ਉਹ ਬੰਦੇ ਨੂੰ ਹਮੇਸ਼ਾ ਦੁਖੀ ਕਰਦਾ ਰਹਿੰਦਾ। ਅਸੀਂ ਆਪਣੇ ਜੀਵਨ 'ਚ ਵੀ ਵੇਖ ਸਕਦੇ ਹਾਂ, ਅਸੀਂ ਆਪਣੇ ਅੰਦਰ ਹੀ ਲੜਦੇ ਰਹਿੰਦੇ ਹਾਂ ਬਈ ਮੇਰੇ ਨਾਲ ਇੰਜ ਕਿਉਂ ਹੋ ਗਿਆ, ਮੈਂ ਇੱਥੇ ਕਿਉਂ ਨਹੀਂ ਪਹੁੰਚ ਸਕਿਆ, ਇਹ ਪਦਵੀ ਮੈਨੂੰ ਕਿਉਂ ਨਹੀਂ ਮਿਲ ਸਕੀ, ਮੈਂ ਜੀਵਨ 'ਚ ਕੁਝ ਕਿਉਂ ਨਹੀਂ ਕਰ ਸਕਿਆ, ਇਹ ਕਿਉਂ ਵਾਪਰ ਗਿਆ, ਇਹ ਕਿਉਂ ਹੋ ਗਿਆ, ਜੋ ਮੈਂ ਸੋਚਿਆ ਸੀ ਕਿਉਂ ਨਹੀਂ ਹੋਇਆ। ਇਹ ਕੀ ਹੈ? ਸੰਘਰਸ਼ ਹੀ ਹੈ, ਇਹ ਲੜਾਈ ਹੈ ਅੰਦਰ ਦੀ। ਔਰ ਇਹ ਸੰਘਰਸ਼ ਬੰਦੇ ਨੂੰ ਹਮੇਸ਼ਾ ਦੁਖੀ ਕਰਦਾ ਰਹਿੰਦਾ ਹੈ। ਜਿੱਦਣ ਸਮਰਪਣ ਆ ਗਿਆ ਨਾ, ਜਿੱਥੇ ਮੈਨੂੰ ਵਾਹਿਗੁਰੂ ਨੇ ਪੈਦਾ ਕੀਤਾ, ਠੀਕ ਪੈਦਾ ਕੀਤਾ, ਜਿੱਥੇ ਮੈਨੂੰ ਉਹਨੇ ਰੱਖਿਆ ਸਹੀ ਰੱਖਿਆ, ਜੋ ਕੁਝ ਉਹਨੇ ਮੈਨੂੰ ਦਿੱਤਾ ਆਪਣੇ ਮਰਜ਼ੀ ਅਨੁਸਾਰ, ਮੇਰੀ ਝੋਲੀ ਅਨੁਸਾਰ ਠੀਕ ਦਿੱਤਾ ਹੈ। ਜੋ ਕੁਛ ਮੇਰੇ ਜੀਵਨ 'ਚ ਹੋ ਰਿਹਾ, ਚਾਹੇ ਦੁੱਖ ਨੇ ਸੁੱਖ ਨੇ, ਉਹਦੀ ਮਰਜ਼ੀ 'ਚ ਹੀ ਹੋ ਰਹੇ ਨੇ, ਉਹਦੇ ਹੁਕਮ 'ਚ ਹੀ ਹੋ ਰਹੇ ਨੇ। ਅੱਗੇ ਵੀ ਜੋ ਕੁਝ ਹੋਏਗਾ ਉਹਦੀ ਮਰਜ਼ੀ 'ਚ ਹੀ ਹੋਏਗਾ ਔਰ ਠੀਕ ਹੋਏਗਾ। ਇਹ ਹੈ ਸਮਰਪਣ। ਇੱਥੇ ਹੁਣ ਸਾਰੇ ਸੰਘਰਸ਼ ਖਤਮ ਹੋ ਗਏ, ਔਰ ਜਿੱਦਣ ਸਮਰਪਣ ਆ ਗਿਆ, ਸੰਘਰਸ਼ ਖਤਮ ਹੋ ਗਏ, ਉਦਣ ਆਨੰਦ ਆ ਗਿਆ। ਉਦਣ ਹੁਣ ਸਾਰਾ ਕੁਝ ਵਾਹਿਗੁਰੂ ਤੇ ਛੱਡਤਾ। ਔਰ ਜਿੱਥੇ ਸੰਘਰਸ਼ ਹੈ, ਜਿੱਥੇ ਲੜਾਈ ਹੈ, ਉੱਥੇ ਕਦੇ ਸ਼ਾਂਤੀ ਨਹੀਂ ਹੋ ਸਕਦੀ। ਜੇ ਅੰਦਰ ਹੀ ਲੜਦੇ ਰਵਾਂਗੇ, ਦੁਖੀ ਰਵਾਂਗੇ। ਗੁਰੂ ਸਾਹਿਬ ਇਹੀ ਸਮਝਾਉਂਦੇ ਨੇ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹਿ ਨਾ ਕੋਈ। ਜਿੱਦਣ ਤੈਨੂੰ ਹੁਕਮ ਦੀ ਸਮਝ ਆ ਗਈ ਨਾ, ਸਾਰੇ ਝਗੜੇ ਮੁੱਕ ਜਾਣਗੇ। ਹੰਕਾਰ ਵੀ ਅੰਦਰੋਂ ਖਤਮ ਹੋ ਜਾਏਗਾ, ਮੈਂ ਮੇਰੀ ਵੀ ਖਤਮ ਹੋ ਜਾਏਗੀ। ਫਿਰ ਅੰਦਰੋਂ ਇਹ ਹੀ ਨਿਕਲੇਗਾ, ਜਲਸ ਤੂੰ ਹੀ, ਥਲਸ ਤੂੰ ਹੀ, ਨਦਸ ਤੂੰ ਹੀ, ਨਿਦਸ ਤੂੰ ਹੀ। ਬਸ ਸਭ ਕੁਝ ਤੂੰ ਹੀ ਹੈ, ਸਭ ਕੁਝ ਤੂੰ ਹੀ ਹੈ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰਕਾ ਮਿਟ ਗਿਆ, ਜਤ ਦੇਖੂੰ ਤਤ ਤੂੰ। ਸੋ ਜਪਜੀ ਸਾਹਿਬ ਦੀ ਤੀਜੀ ਪੌੜੀ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਬਖਸ਼ਿਸ਼ ਕਰ ਰਹੇ ਹਨ, ਗਾਵੇ ਕੋ ਤਾਨ ਹੋਵੇ ਕਿਸੈ ਤਾਨ, ਗਾਵੇ ਕੋ ਦਾਤ ਜਾਣੈ ਨਿਸ਼ਾਨ। ਇੱਥੇ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਣ ਦੀ ਗੱਲ ਹੋ ਰਹੀ ਹੈ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਹਨ ਵੀ ਜਿਹਨੂੰ ਪ੍ਰਮਾਤਮਾ ਬਲ ਦਿੰਦਾ, ਤਾਨ ਦਾ ਮਤਲਬ ਹੈ ਬਲ। ਵੇਖੋ, ਗਾਇਆ ਵੀ ਬਲ ਦੇ ਨਾਲ ਹੀ ਜਾਂਦਾ ਹੈ। ਜਿੰਨਾ ਚਿਰ ਉਹ ਬਲ ਨਹੀਂ ਨਾ ਦਿੰਦਾ, ਜਿੰਨਾ ਚਿਰ ਉਹ ਤਾਕਤ ਨਹੀਂ ਬਖਸ਼ਦਾ ਗਾਉਣ ਦੀ, ਉਨਾ ਚਿਰ ਅਸੀਂ ਗਾ ਵੀ ਨਹੀਂ ਸਕਦੇ। ਗਾਵੇ ਕੋ ਤਾਨ ਹੋਵੇ ਕਿਸੈ ਤਾਨ। ਹੋਵੇ ਕਿਸੈ ਤਾਨ ਦਾ ਭਾਵ ਵੀ ਜਦੋਂ ਕਿਸੇ ਨੂੰ ਵਾਹਿਗੁਰੂ ਵੱਲੋਂ ਬਲ ਮਿਲਦਾ ਗਾਉਣ ਦਾ, ਉਹਦਾ ਨਾਮ ਜਪਣ ਦਾ, ਫਿਰ ਉਹ ਮਨੁੱਖ ਪ੍ਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ। ਸਤਿਗੁਰੂ ਕਹਿੰਦੇ ਨੇ ਉਹਦੇ ਬਲ ਤੋਂ ਬਿਨਾਂ ਨਾ ਗਾਇਆ ਵੀ ਨਹੀਂ ਜਾ ਸਕਦਾ। ਆਪਣੀ ਕੋਸ਼ਿਸ਼ ਦੇ ਨਾਲ ਅਸੀਂ ਉਹਦਾ ਨਾਮ ਵੀ ਨਹੀਂ ਜਪ ਸਕਦੇ। ਜੇ ਉਹ ਬਲ ਦੇਗਾ ਤੇ ਤਾਂ ਹੀ ਅਸੀਂ ਗਾ ਪਾਵਾਂਗੇ। ਗਾਵੇ ਕੋ ਦਾਤ ਜਾਣੈ ਨਿਸ਼ਾਨ। ਕੋਈ ਮਨੁੱਖ ਇਸ ਕਰਕੇ ਗਾਉਂਦਾ ਹੈ
ਕਿ ਵਾਹਿਗੁਰੂ ਨੇ ਬੜੀਆਂ ਦਾਤਾਂ ਬਖਸ਼ੀਆਂ ਨੇ। ਕੋਈ ਉਹਦੀਆਂ ਦਾਤਾਂ ਨੂੰ ਵੇਖ ਵੇਖ ਕੇ ਗੁਣ ਗਾ ਰਿਹਾ। ਵੇਖੋ, ਅਸੀਂ ਵੀ ਜ਼ਿਆਦਾਤਰ ਪਰਮਾਤਮਾ ਨੂੰ ਯਾਦ ਤਾਂ ਹੀ ਕਰਦੇ ਹਾਂ ਕਿ ਮੇਰੀ ਜ਼ਿੰਦਗੀ ਵਿੱਚ ਆਹ ਸੁੱਖ ਆ ਜਾਏ, ਮੈਨੂੰ ਆਹ ਦਾਤ ਮਿਲ ਜਾਏ, ਆਹ ਚੀਜ਼ ਦੀ ਘਾਟ ਹੈ, ਇਹ ਮੇਰੀ ਜ਼ਿੰਦਗੀ ਦੇ ਵਿੱਚ ਪੂਰੀ ਹੋ ਜਾਏ। ਸੋ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਕੋਈ ਉਹਦੇ ਨਾਲ ਜੁੜਿਆ ਹੋਇਆ ਦਾਤਾਂ ਕਰਕੇ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਕੋਈ ਉਹਦੀਆਂ ਸੋਹਣੀਆਂ ਵਡਿਆਈਆਂ ਗਾਉਂਦਾ। ਚਾਰ ਦਾ ਇੱਥੇ ਭਾਵ ਹੈ ਸੋਹਣੀਆਂ, ਵੀ ਪਰਮਾਤਮਾ ਬੜਾ ਦਿਆਲੂ ਹੈ, ਬੜਾ ਮਿਹਰਬਾਨ ਹੈ, ਉਹ ਪਾਪਾਂ ਨੂੰ ਬਖਸ਼ ਦਿੰਦਾ ਹੈ, ਉਹ ਸਭ ਨੂੰ ਰੋਜ਼ੀ ਦੇ ਰਿਹਾ ਹੈ। ਇਹ ਸਾਰੇ ਗੁਣ ਨੇ ਪਰਮਾਤਮਾ ਦੇ, ਔਰ ਬੜੇ ਸੋਹਣੇ ਗੁਣ ਨੇ। ਗੁਰੂ ਨਾਨਕ ਦੇਵ ਸਾਹਿਬ ਫਰਮਾਉਂਦੇ ਹਨ ਬਈ ਕੋਈ ਮਨੁੱਖ ਇਸ ਕਰਕੇ ਗਾ ਰਿਹਾ ਹੈ ਕਿਉਂਕਿ ਉਹ ਵਾਹਿਗੁਰੂ ਬਹੁਤ ਸੋਹਣੀਆਂ ਵਡਿਆਈਆਂ ਦਾ ਮਾਲਕ ਹੈ। ਅਤੇ ਕੋਈ ਮਨੁੱਖ ਬਹੁਤ ਔਖੀ ਵਿੱਦਿਆ ਪੜ੍ਹ ਕੇ, ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਉਸ ਪਰਮਾਤਮਾ ਦੇ ਗੁਣ ਗਾਉਣ ਦੀ ਕੋਸ਼ਿਸ਼ ਕਰਦਾ ਹੈ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਵਿਦਿਆ ਦਾ ਭਾਵ ਤੁਸੀਂ ਸਮਝਦੇ ਹੋ, ਧਾਰਮਿਕ ਗ੍ਰੰਥ ਗਿਆਨ। ਵਿਖਮ ਦਾ ਭਾਵ ਹੈ ਔਖਾ। ਫਿਰ ਉਹਨਾਂ ਨੂੰ ਵਿਚਾਰਨਾ, ਉਹਨਾਂ ਨੂੰ ਸਮਝਣਾ। ਕੁਝ ਲੋਕਾਂ ਨੇ, ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਨੇ, ਇਹ ਰਸਤਾ ਫੜਿਆ ਹੋਇਆ ਪਰਮਾਤਮਾ ਨੇ ਗੁਣਾਂ ਨੂੰ ਗਾਉਣ ਦਾ। ਗਾਵੇ ਕੋ ਸਾਚ ਕਰੇ ਤਨ ਖੇ, ਗਾਵੇ ਕੋ ਜੀ ਲੈ ਫਿਰਦੇ। ਕੋਈ ਇਸ ਕਰਕੇ ਗਾਉਂਦਾ ਹੈ ਕਿ ਵਾਹਿਗੁਰੂ ਇਸ ਸਰੀਰ ਨੂੰ ਆਪ ਹੀ ਸਾਜਣ ਵਾਲਾ ਹੈ, ਸਰੀਰ ਨੂੰ ਆਪ ਹੀ ਘੜਨ ਵਾਲਾ ਹੈ। ਉਹਨੇ ਸਾਡਾ ਸਰੀਰ ਉਹਨੇ ਹੀ ਘੜਿਆ ਹੈ। ਗਾਵੇ ਕੋ ਸਾਜ ਕਰੇ ਤਨ ਖੇ। ਸਾਜ ਦਾ ਵੀ ਆਪ ਹੈ, ਫਿਰ ਮਿੱਟੀ 'ਚ ਵੀ ਆਪ ਹੀ ਮਿਲਾ ਦਿੰਦਾ ਹੈ। ਮਨੁੱਖ ਦਾ ਜਿਹੜਾ ਜੀਵਨ ਹੈ, ਜਾਂ ਜਿਹੜਾ ਸਾਡਾ ਜੀਵਨ ਹੈ, ਇਹ ਸਰੀਰ ਦੀ ਜਿਹੜੀ ਆਰੰਭਤਾ ਹੋਈ ਹੈ, ਸ਼ੁਰੂਆਤ ਹੋਈ ਹੈ, ਜਾਂ ਇਹਦੀ ਜਿਹੜੀ ਯਾਤਰਾ ਹੈ, ਉਹ ਮਿੱਟੀ ਤੋਂ ਸ਼ੁਰੂ ਹੁੰਦੀ ਹੈ ਅਤੇ ਮਿੱਟੀ 'ਤੇ ਜਾ ਕੇ ਖਤਮ ਹੋ ਜਾਂਦੀ ਹੈ। ਅਸੀਂ ਮਿੱਟੀ ਦੇ ਵਿੱਚੋਂ ਹੀ ਜਨਮ ਲਿਆ ਅਤੇ ਮਿੱਟੀ ਤੱਕ ਜਾ ਕੇ ਸਾਡਾ ਅੰਤ ਹੋਣਾ ਹੈ। ਜਿਵੇਂ ਕਿ ਅਸੀਂ ਆਪਣੇ ਸਰੀਰ ਦੇ ਜੇ ਪਿਛੋਕੜ ਦੇ ਵਿੱਚ ਜਾਈਏ ਅਤੇ ਸਾਡਾ ਜਿਹੜਾ ਮੁੱਢ ਹੈ ਉਹ ਮਿੱਟੀ ਦੇ ਵਿੱਚ ਛੁਪਿਆ ਹੋਇਆ। ਮੰਨ ਲਓ ਕੋਈ ਅੰਨ ਜਿਹੜਾ ਉਹ ਮਿੱਟੀ 'ਚ ਬੀਜਿਆ ਗਿਆ, ਫਿਰ ਉਹ ਅੰਨ ਪੱਕਿਆ, ਇੱਕ ਮਨੁੱਖ ਨੇ ਖਾਧਾ, ਉਹ ਪਚਿਆ ਸਰੀਰ ਵਿੱਚ, ਉਹਦੇ 'ਚੋਂ ਖੂਨ ਬਣਿਆ, ਖੂਨ ਤੋਂ ਬਿੰਦ ਬਣੀ, ਰਕਤ ਤੋਂ ਬਿੰਦ ਬਣੀ, ਫਿਰ ਉਹ ਮਾਤਾ ਪਿਤਾ ਦਾ ਸੰਜੋਗ ਹੋਇਆ, ਦੋ ਸਰੀਰਾਂ ਦਾ ਸੰਜੋਗ ਹੋਇਆ, ਫਿਰ ਉਹਦੇ ਵਿੱਚੋਂ ਇੱਕ ਬੱਚੇ ਦਾ ਜਨਮ ਹੋਇਆ, ਬੱਚਾ ਜਵਾਨ ਹੋਇਆ, ਫਿਰ ਅੱਗੇ ਉਹ ਬੁਢੇਪੇ ਵੱਲ ਵਧਿਆ, ਫਿਰ ਇੱਕ ਦਿਨ ਮੌਤ ਹੋ ਗਈ, ਸੰਸਕਾਰ ਹੋ ਗਿਆ, ਫਿਰ ਉਹ ਸਰੀਰ ਮਿੱਟੀ ਵਿੱਚ ਮਿਲ ਗਿਆ। ਆਰੰਭਤਾ ਵੀ ਮਿੱਟੀ 'ਚੋਂ ਹੋਈ ਅਤੇ ਅੰਤ ਵੀ ਜਿਹੜਾ ਉਹ ਮਿੱਟੀ 'ਚ ਜਾ ਕੇ ਹੋਇਆ। ਗੁਰੂ ਨਾਨਕ ਦੇਵ ਸਾਹਿਬ ਫਰਮਾਉਂਦੇ ਨੇ, ਗਾਵੇ ਕੋ ਸਾਜ ਕਰੇ ਤਨ ਖੇ। ਕੋਈ ਇਸ ਕਰਕੇ ਗਾਉਂਦਾ ਹੈ ਕਿ ਐ ਵਾਹਿਗੁਰੂ ਤੂੰ ਆਪ ਹੀ ਸਾਜਦਾ ਅਤੇ ਆਪ ਹੀ ਮਿੱਟੀ ਦੇ ਵਿੱਚ ਮਿਲਾ ਦਿੰਦਾ। ਗਾਵੇ ਕੋ ਜੀ ਲੈ ਫਿਰਦੇ। ਕੋਈ ਇਸ ਕਰਕੇ ਗਾਉਂਦਾ ਹੈ ਕਿ ਵਾਹਿਗੁਰੂ ਆਪ ਹੀ ਸਰੀਰ ਵਿੱਚੋਂ ਜਿੰਦ ਕੱਢ ਕੇ ਕਿਸੇ ਹੋਰ ਸਰੀਰ ਵਿੱਚ ਟਿਕਾ ਦਿੰਦਾ ਹੈ। ਇਹ ਵੀ ਉਹਦਾ ਮਹਾਨ ਗੁਣ ਹੈ। ਕੋਈ ਇਸ ਕਰਕੇ ਗਾ ਰਿਹਾ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੈ ਹਾਦਰਾ ਹਦੂਰ। ਕੋਈ ਇਸ ਕਰਕੇ ਗਾਉਂਦਾ ਹੈ ਕਿ ਪ੍ਰਮਾਤਮਾ ਬਹੁਤ ਨੇੜੇ ਹੈ, ਬਹੁਤ ਨੇੜੇ ਹੈ। ਜਿਵੇਂ ਭਗਤ ਰਵਿਦਾਸ ਜੀ ਫਰਮਾਉਂਦੇ ਨੇ ਨਾ, ਕਹਿ ਰਵਿਦਾਸ ਹਾਥ ਪੈ ਨੇੜੇ ਸਹਿਜੇ ਹੋਏ ਸੋ ਹੋਈ। ਭਗਤ ਰਵਿਦਾਸ ਜੀ ਕਹਿੰਦੇ ਨੇ ਪ੍ਰਮਾਤਮਾ ਨਾ ਸਾਡੇ ਇੰਨਾ ਨੇੜੇ ਹੈ, ਇੰਨਾ ਨੇੜੇ ਹੈ ਬਈ ਉਹ ਸਾਡੇ ਹੱਥਾਂ ਪੈਰਾਂ ਤੋਂ ਵੀ ਨੇੜੇ ਆ। ਅਸੀਂ ਸੋਚਦੇ ਹਾਂ ਨਾ ਵੀ ਸਾਡੇ ਹੱਥ ਪੈਰ ਸਾਡੇ ਬਹੁਤ ਨੇੜੇ ਨੇ, ਵੀ ਸਰੀਰ ਸਾਡਾ ਬਹੁਤ ਨੇੜੇ ਆ। ਸਭ ਤੋਂ ਨੇੜੇ ਕੀ ਹੈ? ਇਹ ਮੰਨਿਆ ਜਾਂਦਾ ਸੀ ਵੀ ਬੰਦੇ ਦੇ ਹੱਥ ਸਭ ਤੋਂ ਨੇੜੇ ਨੇ। ਔਰ ਜਦੋਂ ਵੀ ਸਾਡੀ ਜ਼ਿੰਦਗੀ ਸਰੀਰ ਵਿੱਚ ਕਿਤੇ ਦਰਦ ਹੋਵੇ, ਸਭ ਤੋਂ ਪਹਿਲਾਂ ਉੱਥੇ ਕੌਣ ਆਉਂਦਾ? ਹੱਥ ਹੀ ਆਉਂਦਾ ਨਾ। ਮੰਨ ਲਓ ਜੇ ਸਿਰ 'ਚ ਦਰਦ ਹੋ ਰਿਹਾ, ਸਭ ਤੋਂ ਪਹਿਲਾਂ ਉੱਥੇ ਕੌਣ ਆ ਕੇ ਦੇਖੇਗਾ, ਮਹਿਸੂਸ ਕਰੇਗਾ? ਹੱਥ ਹੀ ਨੇ ਨਾ ਸਾਡੇ। ਮੰਨ ਲਓ ਪੈਰ 'ਚ ਦਰਦ ਹੋ ਰਿਹਾ, ਕੋਈ ਚੋਟ ਲੱਗ ਗਈ, ਸਭ ਤੋਂ ਪਹਿਲਾਂ ਹੱਥ ਆਉਣਗੇ। ਬਾਕੀ ਜਿਹੜੇ ਜੀਵ ਨੇ, ਪਰਿਵਾਰ ਦੇ ਮੈਂਬਰ ਨੇ, ਉਹ ਬਾਅਦ ਵਿੱਚ ਪੁੱਛਣਗੇ। ਸਾਡੇ ਹੱਥ ਸਾਡੇ ਸਭ ਤੋਂ ਨੇੜੇ ਨੇ।
ਹੱਥ ਪੈਰ ਸਾਡੇ ਸਭ ਤੋਂ ਨੇੜੇ ਨੇ। ਭਗਤ ਰਵਿਦਾਸ ਜੀ ਕਹਿੰਦੇ ਉਸ ਤੋਂ ਵੀ ਨੇੜੇ ਹੈ ਪ੍ਰਮਾਤਮਾ। ਕਹਿ ਰਵਿਦਾਸ ਹਾਥ ਪੈ ਨੇੜੇ, ਸਹਿਜੇ ਹੋਏ ਸੋ ਹੋਈ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਵੀ ਇਹ ਫਰਮਾ ਰਹੇ ਨੇ ਕਿ ਕੋਈ ਕਹਿੰਦਾ ਹੈ ਕਿ ਪ੍ਰਮਾਤਮਾ ਬਹੁਤ ਨੇੜੇ ਹੈ, ਬਹੁਤ ਨੇੜੇ ਹੈ, ਬਹੁਤ ਨੇੜੇ ਹੈ, ਤੇ ਕੋਈ ਕਹਿੰਦਾ ਹੈ ਕਿ ਉਹ ਬਹੁਤ ਦੂਰ ਹੈ। ਉਹ ਬਹੁਤ ਦੂਰ ਬਹਿ ਕੇ ਵੇਖ ਰਿਹਾ ਸਾਰਾ ਕੁਝ, ਸਾਰੇ ਬ੍ਰਹਿਮੰਡ ਨੂੰ ਚਲਾ ਰਿਹਾ ਹੈ। ਉਹ ਬਹੁਤ ਦੂਰ ਹੈ, ਪਰ ਗੁਰਬਾਣੀ ਕਹਿੰਦੀ ਹੈ ਕਿ ਉਹ ਬਹੁਤ ਨੇੜੇ ਹੈ, ਉਹ ਬਹੁਤ ਨੇੜੇ ਹੈ। ਅੱਗੇ ਗੁਰੂ ਨਾਨਕ ਦੇਵ ਸਾਹਿਬ ਜੀ ਫਰਮਾਉਂਦੇ ਹਨ, ਕਥਨਾ ਕਥੀ ਨ ਆਵੈ ਟੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਕਿੰਨਾ ਵੀ ਅਸੀਂ ਆਪਣੀ ਜ਼ੁਬਾਨ ਤੋਂ ਬਿਆਨ ਕਰ ਲਈਏ, ਫਿਰ ਵੀ ਪੂਰੀ ਤਰ੍ਹਾਂ ਬਿਆਨ ਨਹੀਂ ਕਰ ਸਕਦੇ। ਕਥਨਾ ਕਥੀ ਨਾ ਆਵੈ ਟੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਕਰੋੜਾਂ ਕਰੋੜਾਂ ਵਾਰ, ਕੋਟ ਦਾ ਭਾਵ ਹੈ ਕਰੋੜਾਂ ਕਰੋੜਾਂ ਵਾਰ ਜੇ ਵਰਣਨ ਕੀਤਾ ਜਾਏ, ਫਿਰ ਵੀ ਉਹਦੇ ਪੂਰੇ ਗੁਣਾਂ ਨੂੰ, ਉਹਦੀ ਵਡਿਆਈ ਨੂੰ ਪੂਰੀ ਤਰ੍ਹਾਂ ਬਿਆਨ ਜਿਹੜਾ ਉਹ ਨਹੀਂ ਕੀਤਾ ਜਾ ਸਕਦਾ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਵਾਹਿਗੁਰੂ ਇੰਨਾ ਦਿਆਲੂ ਹੈ, ਦਈ ਜਾਂਦਾ ਹੈ, ਦਈ ਜਾਂਦਾ ਹੈ, ਦਈ ਜਾਂਦਾ ਹੈ। ਉਹਦੇ ਦੇਣ ਵਾਲੇ ਹੱਥ ਜਿਹੜੇ ਆ ਉਹ ਨਹੀਂ ਥੱਕਦੇ। ਸਾਡੀਆਂ ਝੋਲੀਆਂ ਪੁਰਾਣੀਆਂ ਹੋ ਜਾਂਦੀਆਂ ਨੇ, ਸਾਡੇ ਲੈਣ ਵਾਲੇ ਹੱਥ ਥੱਕ ਜਾਂਦੇ ਨੇ, ਸਾਡਾ ਸਰੀਰ ਥੱਕ ਜਾਂਦਾ ਹੈ, ਖਾਣ ਵਾਲੇ ਦੰਦ ਝੜ ਜਾਂਦੇ ਨੇ, ਥੱਕ ਜਾਂਦੇ ਨੇ, ਪਰ ਉਹ ਵਾਹਿਗੁਰੂ ਦੀਆਂ ਦਾਤਾਂ, ਉਹਦੇ ਖਜ਼ਾਨੇ ਨਹੀਂ ਮੁੱਕਦੇ। ਦਿੰਦਾ ਦੇ ਲੈਂਦੇ ਥਕ ਪਾਹੇ। ਸਤਿਗੁਰੂ ਫਰਮਾਉਂਦੇ ਨੇ ਦੇਣ ਵਾਲਾ ਨਹੀਂ ਥੱਕਦਾ, ਲੈਣ ਵਾਲੇ ਥੱਕ ਜਾਂਦੇ ਨੇ। ਕਿਉਂ? ਕਿਉਂਕਿ ਜੁਗਾਂ ਜੁਗੰਤਰ ਖਾਹੀ ਖਾਹੇ। ਬਈ ਜੁਗਾਂ ਜੁਗਾਂ ਤੋਂ ਉਸ ਵਾਹਿਗੁਰੂ ਦੀਆਂ ਦਾਤਾਂ ਜੀਵਾਂ ਨੂੰ ਮਿਲ ਰਹੀਆਂ ਨੇ। ਅੱਜ ਤੋਂ ਨਹੀਂ, ਸਾਲ ਤੋਂ ਨਹੀਂ, 10 ਸਾਲਾਂ ਤੋਂ ਨਹੀਂ, 100 ਸਾਲ ਤੋਂ ਨਹੀਂ, ਜੁਗਾਂ ਤੋਂ। ਜਦੋਂ ਤੋਂ ਇਹ ਸ੍ਰਿਸ਼ਟੀ ਬਣੀ ਹੈ, ਜਦੋਂ ਤੋਂ ਬ੍ਰਹਿਮੰਡ ਬਣਿਆ ਹੈ, ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਉਦੋਂ ਤੋਂ ਉਹ ਵਾਹਿਗੁਰੂ ਦਾਤਾਂ ਬਖਸ਼ ਰਹੇ ਹਨ। ਹੁਕਮੀ ਹੁਕਮ ਚਲਾਏ ਰਹਾ, ਨਾਨਕ ਵਿਗਸੈ ਵੇ ਪਰਵਾਹ। ਉਹ ਹੁਕਮੀ, ਉਹ ਵਾਹਿਗੁਰੂ ਹੁਕਮ ਕਰਨ ਵਾਲਾ ਆਪਣੇ ਹੁਕਮ ਅਨੁਸਾਰ ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ। ਹੁਕਮੀ ਹੁਕਮ ਚਲਾਏ ਰਹਾ, ਨਾਨਕ ਵਿਗਸੈ ਵੇ ਪਰਵਾਹ। ਫਿਰ ਕਮਾਲ ਦੀ ਗੱਲ ਹੈ, ਉਹ ਸਭ ਨੂੰ ਦਾਤਾਂ ਦੇ ਵੀ ਰਿਹਾ ਹੈ, ਪਰ ਉਹਦੇ ਮੱਥੇ ਦੇ ਉੱਤੇ ਕੋਈ ਚਿੰਤਾ ਨਹੀਂ। ਮੰਨ ਲਓ ਸਾਨੂੰ ਤੇ ਆਪਣਾ ਪਰਿਵਾਰ ਹੀ ਚਲਾਉਣਾ ਪੈਂਦਾ, ਤੇ ਅਸੀਂ ਕਿੰਨੇ ਚਿੰਤਾ 'ਚ ਡੁੱਬੇ ਰਹਿੰਦੇ ਹਾਂ, ਕਿੰਨੇ ਜ਼ਿਆਦਾ ਦੁਖੀ ਹੁੰਦੇ ਰਹਿੰਦੇ ਹਾਂ, ਪਰੇਸ਼ਾਨ ਹੁੰਦੇ ਰਹਿੰਦੇ ਹਾਂ। ਪਰ ਪਿਆਰਿਓ, ਕਦੇ ਸੋਚਿਆ ਸੀ ਬਈ ਉਹ ਵਾਹਿਗੁਰੂ ਕਿੰਨਿਆਂ ਨੂੰ ਹੀ ਦਾਤਾਂ ਦੇ ਰਿਹਾ ਹੈ, ਉਹ ਉਹਦੇ ਮੱਥੇ ਤੇ ਕਦੀ ਤਿਉੜੀ ਨਹੀਂ, ਉਹ ਕਦੇ ਚਿੰਤਾ 'ਚ ਨਹੀਂ ਡੁੱਬਦਾ, ਉਹ ਬੇਪਰਵਾਹ ਹੈ। ਬੇਪਰਵਾਹ ਕਿਹਨੂੰ ਕਹਿੰਦੇ ਨੇ? ਜਿਹਨੂੰ ਕਿਸੇ ਚੀਜ਼ ਦਾ ਫਿਕਰ ਨਹੀਂ। ਪਰ ਕਮਾਲ ਦੀ ਗੱਲ ਹੈ ਨਾ, ਉਹ ਦੇਈ ਵੀ ਜਾਂਦਾ ਸਭ ਨੂੰ, ਪਰ ਬੇਪਰਵਾਹ ਵੀ ਹੈ। ਸਭ ਦੀਆਂ ਰੋਜ਼ੀਆਂ ਦਾ ਪ੍ਰਬੰਧ ਵੀ ਕਰ ਰਿਹਾ, ਪਰ ਬੇਪਰਵਾਹ ਵੀ ਹੈ। ਫਿਰ ਵਿਗਸੈ, ਵਿਗਸੈ ਦਾ ਭਾਵ ਹੈ ਖੁਸ਼ ਹੁੰਦਾ। ਉਹ ਚਿੰਤਾ 'ਚ ਉਦਾਸ ਨਹੀਂ ਹੁੰਦਾ, ਉਹ ਦੁਖੀ ਨਹੀਂ ਹੁੰਦਾ, ਉਹ ਡਰਿਆ ਹੋਇਆ ਨਹੀਂ, ਉਹ ਫਿਕਰ ਨਹੀਂ ਕਰਦਾ। ਗੁਰੂ ਨਾਨਕ ਦੇਵ ਸਾਹਿਬ ਫਰਮਾਉਂਦੇ ਨੇ ਉਹ ਵਿਗਸੈ, ਨਾਨਕ ਵਿਗਸੈ। ਹੇ ਨਾਨਕ, ਉਹ ਖੁਸ਼ ਰਹਿੰਦਾ ਹੈ, ਪ੍ਰਸੰਨ ਰਹਿੰਦਾ ਹੈ। ਨਾਨਕ ਵਿਗਸੈ ਵੇ ਪ੍ਰਵਾਹ, ਤੇ ਉਹ ਵੇ ਪ੍ਰਵਾਹ ਰਹਿੰਦਾ ਹੈ। ਅਗਲੀ ਚੌਥੀ ਪੌੜੀ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਬਖਸ਼ਿਸ਼ ਕਰ ਰਹੇ ਹਨ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਬੜੀ ਪਿਆਰੀ ਪੰਕਤੀ ਹੈ, ਜਪਜੀ ਸਾਹਿਬ ਦੀ ਚੌਥੀ ਪੌੜੀ ਦੀ ਪੰਕਤੀ ਹੈ। ਅਸੀਂ ਰੋਜ਼ ਪੜ੍ਹਦੇ ਹਾਂ ਜਦੋਂ ਨਿਤਨੇਮ ਕਰਦੇ ਹਾਂ ਵੀ ਉਹ ਵਾਹਿਗੁਰੂ ਸੱਚਾ ਹੈ, ਉਹ ਸਾਹਿਬ ਹੈ, ਮਾਲਕ ਹੈ। ਮਾਲਕ ਤੇ ਉਹੀ ਹੈ, ਅਸੀਂ ਵੀ ਆਪਣੇ ਆਪ ਨੂੰ ਮਾਲਕ ਕਹਿੰਦੇ ਹਾਂ, ਪਰ ਅਸੀਂ ਝੂਠੇ ਮਾਲਕ ਹਾਂ। ਉਹ ਸੱਚਾ ਮਾਲਕ ਹੈ। ਅਸੀਂ ਵੀ ਕਹਿੰਦੇ ਨਾ ਵੀ ਮੈਂ ਘਰ ਦਾ ਮਾਲਕ ਹਾਂ, ਮੈਂ ਜ਼ਮੀਨ ਦਾ ਮਾਲਕ ਹਾਂ, ਮੈਂ ਧਨ ਦਾ ਮਾਲਕ ਹਾਂ, ਮੈਂ ਪਦਾਰਥਾਂ ਦਾ ਮਾਲਕ ਹਾਂ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਹੋਰ ਬਚਨ ਵੀ ਹੈ ਵੀ ਬੰਦਾ ਕਹਿੰਦਾ ਕਿ ਮੈਂ ਹੀ ਮਾਲਕ ਹਾਂ ਹਰ ਚੀਜ਼ ਦਾ। ਪਰ ਜੇ ਇਹ ਸੱਚਾ ਮਾਲਕ ਹੋਵੇ ਮਨੁੱਖ, ਫਿਰ ਜਦੋਂ ਮਨੁੱਖ ਦੀ ਮੌਤ ਹੁੰਦੀ ਹੈ ਔਰ ਜਿਹਦੇ ਉੱਤੇ ਹੱਕ ਜਤਾਉਂਦਾ ਵੀ ਮਾਲਕ ਹਾਂ, ਫਿਰ ਉਹ ਜ਼ਮੀਨ, ਉਹ ਪਦਾਰਥ, ਉਹ ਘਰ, ਉਹ ਸਭ ਕੁਝ ਜ਼ਰੂਰ ਰੋਵੇ, ਪਰ ਉਹਦਾ ਮਾਲਕ ਤੇ ਫਿਰ ਕੋਈ ਹੋਰ ਬਣ ਜਾਂਦਾ।
ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ। ਪਾਤਸ਼ਾਹ ਕਹਿੰਦੇ ਨੇ ਮਾਲਕ ਦੀ ਮੌਤ ਹੋ ਗਈ, ਨਾ ਘਰ ਰੋਇਆ, ਨਾ ਜ਼ਮੀਨ ਰੋਈ, ਨਾ ਪਦਾਰਥ ਰੋਏ। ਜਿਨ੍ਹਾਂ ਲਈ ਉਹ ਸਾਰੀ ਜ਼ਿੰਦਗੀ ਝੂਠ ਬੋਲਦਾ ਰਿਹਾ, ਜਿਨ੍ਹਾਂ ਲਈ ਵੱਡੇ ਵੱਡੇ ਦਾਅਵੇ ਕਰਦਾ ਰਿਹਾ, ਕੋਈ ਵੀ ਉਹਦੇ ਲਈ ਦੁਖੀ ਨਹੀਂ ਹੋਇਆ। ਉਹਦਾ ਮਾਲਕ ਕੋਈ ਹੋਰ ਬਣ ਗਿਆ। ਜਿਵੇਂ ਕਹਿੰਦੇ ਨੇ ਇੱਕ ਵਾਰੀ ਇੱਕ ਰਾਜੇ ਦੇ ਮਹਿਲ ਅੱਗੇ ਇੱਕ ਫਕੀਰ ਆਇਆ। ਉਹਨੇ ਆ ਕੇ ਰਾਜੇ ਦੇ ਦਰਬਾਰ ਦਾ ਦਰਵਾਜ਼ਾ ਖੜਕਾਇਆ ਤੇ ਬਹੁਤ ਸਾਰੇ ਉੱਥੇ ਸੈਨਿਕ ਖੜੇ ਸਨ, ਵਜ਼ੀਰ ਖੜਾ ਸੀ ਤੇ ਉਹਨਾਂ ਪੁੱਛਿਆ ਫਕੀਰ ਨੂੰ ਵੀ ਕਿਹਨੂੰ ਮਿਲਣਾ ਹੈ। ਤੇ ਜਿਹੜਾ ਫਕੀਰ ਸੀ ਉਹ ਕਹਿਣ ਲੱਗਾ ਵੀ ਇੱਥੇ ਕੌਣ ਰਹਿੰਦਾ, ਉਹਦੇ ਨਾਲ ਮਿਲਾਓ ਜਰਾ। ਤੇ ਰਾਜਾ ਸਾਹਿਬ ਨੂੰ ਬੁਲਾਇਆ ਗਿਆ। ਫਕੀਰ ਜੀ ਕਹਿਣ ਲੱਗੇ ਵੀ ਮੈਂ ਇਸ ਸਰਾਂ ਦੇ ਵਿੱਚ ਨਾ ਰਾਤ ਕੱਟਣੀ ਚਾਹੁੰਦਾ। ਰਾਜੇ ਦੇ ਮਹਿਲ ਨੂੰ ਉਹਨਾਂ ਨੇ ਸਰਾਂ ਕਿਹਾ ਤੇ ਸਰਾਂ ਉਹ ਹੁੰਦੀ ਹੈ ਜਿਹਦੇ 'ਚ ਮੁਸਾਫਰ ਰਾਤ ਰਹਿੰਦੇ ਨੇ। ਰਾਜੇ ਨੂੰ ਬੜਾ ਗੁੱਸਾ ਲੱਗਾ, ਕਹਿੰਦਾ ਫਕੀਰ ਜੀ ਤੁਹਾਨੂੰ ਦਿਸਦਾ ਨਹੀਂ, ਇਹ ਤੇ ਮਹਿਲ ਹੈ, ਇਹ ਸਰਾਂ ਥੋੜ੍ਹੀ ਹੈ। ਤੇ ਫਕੀਰ ਜੀ ਕਹਿਣ ਲੱਗੇ ਰਾਜਾ ਜੀ, ਜਦੋਂ ਮੈਂ ਕੁਝ ਸਾਲ ਪਹਿਲਾਂ ਆਇਆ ਸੀ ਤੇ ਇੱਥੇ ਤੁਸੀਂ ਨਹੀਂ ਸੋ ਹੁੰਦੇ, ਇੱਕ ਹੋਰ ਮਨੁੱਖ ਹੁੰਦਾ ਸੀ, ਉਹ ਕੌਣ ਸੀ? ਤੇ ਰਾਜਾ ਕਹਿਣ ਲੱਗਾ ਉਹ ਮੇਰੇ ਪਿਤਾ ਜੀ ਸਨ। ਤੇ ਫਕੀਰ ਕਹਿਣ ਲੱਗਾ ਉਹ ਵੀ ਤੇਰੇ ਵਾਂਗਰੂ ਕਹਿੰਦੇ ਸਨ ਵੀ ਮੈਂ ਮਾਲਕ ਹਾਂ, ਮਹਿਲ ਹੈ, ਤੇ ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਸੀ ਵੀ ਮੈਂ ਸਰਾਂ 'ਚ ਰਾਤ ਕੱਟਣੀ ਆ। ਫਿਰ ਮੈਂ ਉਸ ਤੋਂ ਵੀ ਕੁਝ ਸਾਲ ਪਹਿਲਾਂ ਆਇਆ ਸੀ, ਉਹ ਕੌਣ ਸਨ? ਉਹ ਕਹਿੰਦੇ ਮੇਰੇ ਦਾਦਾ ਜੀ ਸਨ। ਰਾਜਾ ਸਾਹਿਬ ਨੇ ਜਵਾਬ ਦਿੱਤਾ। ਤੇ ਫਕੀਰ ਜੀ ਕਹਿਣ ਲੱਗੇ ਤੇਰਾ ਦਾਦਾ ਵੀ ਕਹਿੰਦਾ ਹੁੰਦਾ ਸੀ ਵੀ ਮੈਂ ਮਾਲਕ ਹਾਂ, ਤੇ ਮੈਂ ਉਹਨਾਂ ਨੂੰ ਵੀ ਕਿਹਾ ਸੀ ਵੀ ਇਹ ਸਰਾਂ ਹੈ, ਤੁਸੀਂ ਮਾਲਕ ਨਹੀਂ ਹੈਗੇ ਇਹਦੇ, ਤੁਸੀਂ ਮੁਸਾਫਰ ਹੋ। ਤੇਰਾ ਦਾਦਾ ਵੀ ਚਲਿਆ ਗਿਆ, ਤੇਰਾ ਪਿਤਾ ਵੀ ਚਲਿਆ ਗਿਆ, ਦਾਅਵੇ ਕਰਦਾ ਵੀ ਮੈਂ ਮਾਲਕ ਹਾਂ, ਤੇ ਅੱਜ ਤੂੰ ਦਾਅਵਾ ਕਰ ਰਿਹਾ ਕਿ ਮੈਂ ਮਾਲਕ ਹਾਂ। ਤੇ ਜਦੋਂ ਮੈਂ ਸਰਾਂ ਵਿੱਚ ਰਾਤ ਕੱਟਣ ਦੀ ਗੱਲ ਕੀਤੀ ਤੇ ਤੂੰ ਕਿਹਾ ਵੀ ਮੇਰਾ ਮਹਿਲ ਹੈ। ਇਹ ਮਹਿਲ ਨਹੀਂ, ਇਹ ਤੇ ਸਰਾਂ ਹੈ ਜਿੱਥੇ ਮੁਸਾਫਰ ਬਦਲ ਜਾਂਦੇ ਨੇ ਥੋੜ੍ਹੇ ਸਾਲਾਂ ਬਾਅਦ। ਫਿਰ ਤੁਸੀਂ ਮਾਲਕ ਕਿੱਧਰੋਂ ਹੋਏ? ਤੇ ਰਾਜੇ ਨੂੰ ਫਕੀਰ ਨੇ ਆਖਿਆ ਵੀ ਜਦੋਂ ਥੋੜ੍ਹੇ ਸਾਲਾਂ ਬਾਅਦ ਮੈਂ ਆਵਾਂਗਾ, ਹੋ ਸਕਦਾ ਇੱਥੇ ਤੇਰਾ ਪੁੱਤਰ ਬੈਠਾ ਹੋਵੇ ਤੇ ਉਹ ਕਵੇ ਵੀ ਮੇਰਾ ਪਿਤਾ ਤੇ ਗੁਜ਼ਰ ਚੁੱਕਿਆ, ਹੁਣ ਮੈਂ ਮਾਲਕ ਹਾਂ। ਇਸ ਕਰਕੇ ਤੇ ਸਰਾਂ ਹੋਈ, ਇਹ ਮਹਿਲ ਨਹੀਂ, ਇਹਦਾ ਕੋਈ ਮਾਲਕ ਨਹੀਂ। ਇੱਥੇ ਤੇ ਲੋਕ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ। ਇਸ ਕਰਕੇ ਜਿਹੜੀਆਂ ਚੀਜ਼ਾਂ ਤੇ ਅਸੀਂ ਹੱਕ ਜਤਾਉਂਦੇ ਹਾਂ ਵੀ ਅਸੀਂ ਮਾਲਕ ਹਾਂ, ਮੈਂ ਜ਼ਮੀਨ ਦਾ ਮਾਲਕ ਹਾਂ, ਮੈਂ ਘਰ ਦਾ ਮਾਲਕ ਹਾਂ, ਮੈਂ ਜਗ੍ਹਾ ਦਾ ਮਾਲਕ ਹਾਂ, ਨਹੀਂ ਪਿਆਰਿਓ, ਇਸ ਜਗ੍ਹਾ ਤੇ ਬਹੁਤ ਸਾਰੇ ਲੋਕ ਪਹਿਲਾਂ ਬਹਿ ਕੇ ਤੁਰ ਚੁੱਕੇ ਨੇ। ਬਹੁਤ ਸਾਰੀ ਦੁਨੀਆ ਇੱਥੋਂ ਜਾ ਚੁੱਕੀ ਹੈ। ਇੱਥੇ ਬਹੁਤ ਵੱਡੇ ਵੱਡੇ ਦਾਅਵੇ ਕਰਨ ਵਾਲੇ ਲੋਕ ਆਏ, ਉਹ ਵੀ ਚਲੇ ਗਏ। ਇਸ ਕਰਕੇ ਅਸੀਂ ਵੀ ਮੁਸਾਫਰ ਹਾਂ। ਇਹ ਸੰਸਾਰ ਸਰਾਂ ਹੀ ਹੈ ਇੱਕ ਤਰ੍ਹਾਂ ਦੀ। ਇੱਥੇ ਕੋਈ ਕਿਸੇ ਚੀਜ਼ ਦਾ ਮਾਲਕ ਨਹੀਂ, ਕਿਉਂਕਿ ਮਾਲਕ ਇੱਥੇ ਰੋਜ਼ ਬਦਲ ਜਾਂਦੇ ਨੇ। ਅੱਜ ਜ਼ਮੀਨ ਦਾ ਕੋਈ ਮਾਲਕ ਹੈ, ਉਸ ਤੋਂ ਬਾਅਦ ਉਹਦੇ ਪੁੱਤਰ ਮਾਲਕ ਬਣ ਜਾਂਦੇ ਨੇ, ਫਿਰ ਅੱਗੇ ਉਹਦੇ ਪੋਤਰੇ ਮਾਲਕ ਬਣ ਜਾਂਦੇ ਨੇ, ਫਿਰ ਅੱਗੋਂ ਉਹਨਾਂ ਦੇ ਪੁੱਤਰ ਮਾਲਕ ਬਣ ਜਾਂਦੇ ਨੇ। ਇਸ ਕਰਕੇ ਤੇ ਸਰਾਂ ਖਾਨਾ ਹੈ। ਮਾਲਕ ਤੇ ਸੱਚਾ ਉਹੀ ਹੈ, ਸਾਚਾ ਸਾਹਿਬ ਸਾਚ ਨਾਏ, ਜਿਹਦਾ ਨਾਮ ਹੀ ਸੱਚਾ ਹੈ। ਭਾਖਿਆ ਭਾਉ ਅਪਾਰ। ਭਾਖਿਆ ਦਾ ਭਾਵ ਹੈ ਬੋਲੀ, ਉਹਦੀ ਬੋਲੀ ਜਿਹੜੀ ਹੈ ਪ੍ਰੇਮ ਵਾਲੀ ਹੈ। ਭਾਖਿਆ ਭਾਉ ਅਪਾਰ, ਉਹ ਪ੍ਰੇਮ ਦੀ ਬੋਲੀ ਸੁਣਦਾ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੈ ਨਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੇ ਹੀ ਪ੍ਰਮਾਤਮਾ ਨੂੰ ਪਾਇਆ। ਵੇਖੋ, ਸਾਡੇ ਬੋਲਾਂ ਨੂੰ ਪ੍ਰਮਾਤਮਾ ਸੁਣਦਾ ਹੈ, ਪਰ ਅਸੀਂ ਪ੍ਰਮਾਤਮਾ ਨੂੰ ਨਹੀਂ ਸੁਣਦੇ। ਸਾਨੂੰ ਉਹ ਮਹਿਸੂਸ ਕਰਦਾ ਹੈ, ਪਰ ਅਸੀਂ ਉਹਨੂੰ ਮਹਿਸੂਸ ਨਹੀਂ ਕਰਦੇ। ਸਾਡੇ ਉਹ ਹਰ ਕਰਮ ਵੇਖਦਾ ਹੈ, ਪਰ ਸਾਨੂੰ ਉਹ ਨਜ਼ਰ ਨਹੀਂ ਆਉਂਦਾ। ਉਹ ਵੇਖੈ ਉਹਨਾਂ ਨਜ਼ਰ ਨਾ ਆਵੇ, ਬਹੁਤਾ ਇਹੋ ਵਿਡਾਨ। ਗੁਰੂ ਸਾਹਿਬ ਦੀ ਬਚਨ ਹੈ ਨਾ, ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਵੀ ਕਮਾਲ ਦੀ ਗੱਲ ਹੈ। ਉਹ ਜੀਵਾਂ ਨੂੰ ਵੇਖ ਰਿਹਾ, ਪਰ ਜੀਵਾਂ ਨੂੰ ਉਹ ਨਹੀਂ ਦਿਸ ਰਿਹਾ। ਇਸ ਕਰਕੇ ਜਿਹਨੂੰ ਪ੍ਰਮਾਤਮਾ ਦੀ ਬੋਲੀ ਸਮਝ ਆ ਗਈ, ਜਿਹਨੂੰ ਪ੍ਰੇਮ ਵਾਲੀ ਬੋਲੀ ਸਮਝ ਆ ਗਈ, ਉਹ ਤੇ ਉਹਦਾ ਹੀ ਰੂਪ ਹੋ ਗਿਆ। ਸੋ ਗੁਰੂ ਨਾਨਕ ਦੇਵ ਸਾਹਿਬ ਜੀ ਫਰਮਾਉਂਦੇ ਨੇ, ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖੈ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ। ਅਸੀਂ ਸਾਰੇ ਉਹਦੇ ਕੋਲੋਂ ਦਾਤਾਂ ਮੰਗਦੇ ਹਾਂ। ਆਖੈ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ। ਅਸੀਂ ਝੋਲੀਆਂ ਫੈਲਾਉਂਦੇ ਹਾਂ, ਉਹਦੇ ਅੱਗੇ ਅਰਦਾਸਾਂ ਕਰਦੇ ਹਾਂ, ਬੇਨਤੀਆਂ ਕਰਦੇ ਹਾਂ। ਫਿਰ ਉਹ ਪਾਤਸ਼ਾਹ ਖੁਸ਼ ਹੋ ਕੇ ਸਾਡੀਆਂ ਝੋਲੀਆਂ 'ਚ ਅਨੇਕਾਂ ਤਰ੍ਹਾਂ ਦੀਆਂ ਦਾਤਾਂ ਪਾਉਂਦਾ ਹੈ, ਕਦੇ ਨਿਰਾਸ਼ ਨਹੀਂ ਕਰਦਾ। ਹਰ ਤਰ੍ਹਾਂ ਦੀ ਦਾਤ ਜਿਹੜੀ ਆ ਸਾਨੂੰ ਬਖਸ਼ਦਾ ਹੈ।
ਫੇਰ ਕੈ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਇੱਥੇ ਹੁਣ ਸਵਾਲ ਕਰ ਰਹੇ ਨੇ ਗੁਰੂ ਨਾਨਕ ਦੇਵ ਸਾਹਿਬ, ਕਿਹੜੀ ਦਾਤ ਮੈਂ ਉਹਨੂੰ ਭੇਟ ਕਰਾਂ ਜਿਹਦੇ ਨਾਲ ਉਹ ਖੁਸ਼ ਹੋਵੇ। ਪਹਿਲਾਂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਚਨ ਕੀਤਾ, ਆਖੈ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ। ਬਈ ਉਹ ਹੀ ਸਾਨੂੰ ਸਾਰੀਆਂ ਦਾਤਾਂ ਦੇ ਰਿਹਾ, ਸਾਡੀਆਂ ਝੋਲੀਆਂ 'ਚ ਉਹ ਹੀ ਸਭ ਦਾਤਾਂ ਪਾ ਰਿਹਾ, ਪਰ ਅਸੀਂ ਉਹਦੇ ਅੱਗੇ ਕੀ ਭੇਟ ਕਰੀਏ ਜਿਹਦੇ ਨਾਲ ਉਹ ਖੁਸ਼ ਹੋ ਜਾਏ। ਪਰ ਅਸੀਂ ਤੇ ਕਈ ਵਾਰੀ ਥੋੜ੍ਹਾ ਬਹੁਤਾ ਧਨ ਚੜ੍ਹਾ ਕੇ ਕਹਿੰਦੇ ਹਾਂ ਵੀ ਮੈਂ ਪ੍ਰਮਾਤਮਾ ਨੂੰ ਬੜਾ ਕੁਛ ਦੇਤਾ, ਇਹ ਵੀ ਤੇ ਉਹਦਾ ਹੀ ਦਿੱਤਾ। ਜਿੰਨੀਆਂ ਵੀ ਦਾਤਾਂ ਨੇ ਆਲੇ ਦੁਆਲੇ ਸਾਡੇ ਘਰ ਵਿੱਚ, ਸਾਡੇ ਕੋਲ, ਅਸੀਂ ਕੁਝ ਵੀ ਚੜ੍ਹਾਉਣ ਦੀ ਕੋਸ਼ਿਸ਼ ਕਰਾਂਗੇ ਨਾ, ਤੇ ਤੁਸੀਂ ਕਦੇ ਗਹਿਰਾਈ ਨਾਲ ਸੋਚਿਓ ਉਹ ਸਭ ਦਾਤਾਂ ਉਹਦੇ ਕੋਲੋਂ ਹੀ ਅਸੀਂ ਲਈਆਂ ਹੋਈਆਂ ਨੇ। ਜਿਵੇਂ ਭਗਤ ਰਵਿਦਾਸ ਜੀ ਦਾ ਬਚਨ ਵੀ ਅਸੀਂ ਪੜ੍ਹਦੇ ਹਾਂ ਨਾ, ਦੂਧ ਤੇ ਬਛਰੇ ਥਨੇ ਥਨੋਂ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ, ਜਿਹਦੇ 'ਚ ਉਹਨਾਂ ਨੇ ਪ੍ਰਮਾਤਮਾ ਦੀ ਪੂਜਾ ਦੀ ਗੱਲ ਕੀਤੀ ਹੈ ਵੀ ਦੁੱਧ ਚੜਾਵਾਂ ਉਹ ਤੇ ਵੱਛੇ ਨੇ ਜੂਠਾ ਕਰਤਾ, ਤੇ ਜੇ ਪਾਣੀ ਚੜਾਉਣਾ ਉਹਦੇ 'ਚ ਮਛਲੀ ਰਹਿੰਦੀ ਹੈ, ਫੁੱਲ ਜਿਹੜਾ ਉਹ ਭਵਰੇ ਨੇ ਜੂਠਾ ਕਰਤਾ, ਫਿਰ ਕਿਹੜੀ ਭੇਟ ਚੜਾਈ ਜਾਏ। ਸੋ ਇੱਥੇ ਗੁਰੂ ਸਾਹਿਬ ਜੀ ਵੀ ਇਹ ਬਖਸ਼ਿਸ਼ ਕਰ ਰਹੇ ਹਨ ਵੀ ਜੇ ਧਨ ਚੜਾਉਣਾ ਇਹ ਵੀ ਉਹਦੀ ਦਾਤ ਹੈ, ਜੇ ਸਰੀਰ ਦੇ ਨਾਲ ਸੇਵਾ ਕਰਦਾ ਤੇ ਸਰੀਰ ਵੀ ਉਹਦੀ ਦਾਤ ਹੈ, ਜੇ ਮੈਂ ਰੁਮਾਲਾ ਚੜਾਉਣਾ ਗੁਰੂ ਘਰ 'ਚ ਤੇ ਇਹ ਵੀ ਉਹਦੀ ਉਹੀ ਦਾਤ ਹੈ। ਕੁਛ ਵੀ ਚੜਾਉਣਾ, ਮੰਨ ਲਓ ਮੈਂ ਫੁੱਲ ਲੈ ਕੇ ਜਾਣਾ, ਦੁੱਧ ਲੈ ਕੇ ਜਾਣਾ, ਕੋਈ ਵਸਤਰ ਲੈ ਕੇ ਜਾਣਾ, ਧਨ ਲੈ ਕੇ ਜਾਣਾ, ਸੋਨਾ ਲੈ ਕੇ ਜਾਣਾ, ਚਾਂਦੀ ਲੈ ਕੇ ਜਾਣਾ, ਕੁਛ ਵੀ ਲੈ ਕੇ ਜਾਣਾ, ਲਿਆ ਤੇ ਸਾਰਾ ਉਹਦੇ ਕੋਲੋਂ ਹੀ ਹੈ ਨਾ, ਸਾਡਾ ਆਪਣਾ ਤੇ ਕੁਝ ਵੀ ਨਹੀਂ। ਫਿਰ ਸਾਡਾ ਆਪਣਾ ਕੀ ਹੈ ਜੋ ਉਹਦੇ ਦਰ ਤੇ ਚੜਾਈਏ ਤੇ ਉਹ ਵਾਹਿਗੁਰੂ ਖੁਸ਼ ਹੋਵੇ। ਜਪਜੀ ਸਾਹਿਬ ਦੀ ਬਾਣੀ ਵਿੱਚ ਨਾ ਗੁਰੂ ਨਾਨਕ ਦੇਵ ਸਾਹਿਬ ਨੇ 8 ਸਵਾਲ ਕੀਤੇ ਨੇ ਤੇ 8 ਸਵਾਲਾਂ ਦਾ ਜਵਾਬ ਵੀ ਦਿੱਤਾ ਹੈ। ਜਪਜੀ ਸਾਹਿਬ ਦਾ ਪਾਠ ਤੁਸੀਂ ਰੋਜ਼ ਕਰਦੇ ਹੋ, ਪਰ ਇੰਨੀ ਕਦੇ ਅਸੀਂ ਗੌਰ ਨਹੀਂ ਕਰਦੇ ਵੀ ਗੁਰੂ ਸਾਹਿਬ ਨੇ ਕਿਹੜੀ ਕਿਹੜੀ ਜਗ੍ਹਾ ਤੇ ਸਵਾਲ ਕੀਤੇ ਨੇ ਤੇ ਕੀ ਕੀ ਉਹਨਾਂ ਦਾ ਉੱਤਰ ਦਿੱਤਾ ਹੈ। ਮਹਾਰਾਜ ਨੇ 2-2 ਸਵਾਲ ਇੱਕੋ ਜਗ੍ਹਾ ਕੀਤੇ ਨੇ, ਜਿਵੇਂ ਪਹਿਲੀ ਪੌੜੀ 'ਚ ਕਿਵ ਸਚਿਆਰਾ ਹੋਈ ਹੈ, ਕਿਵ ਕੂੜਾ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। 2 ਸਵਾਲ ਸਨ ਵੀ ਸਚਿਆਰ ਕਿਵੇਂ ਬਣੀਏ ਤੇ ਕੂੜ ਦੀ ਕੰਧ ਕਿਵੇਂ ਟੁੱਟੇ। ਫਿਰ ਉਹਨਾਂ ਨੇ ਉੱਤਰ ਦਿੱਤਾ ਵੀ ਵਾਹਿਗੁਰੂ ਦੇ ਹੁਕਮ ਵਿੱਚ ਤੁਰਨਾ, ਇਹੀ ਸਚਿਆਰ ਬਣਨਾ ਹੈ, ਇਹੀ ਸੱਚਿਆਂ ਹੋਣਾ ਹੈ। ਫਿਰ ਜਿਹੜੀ ਅਗਲਾ ਜਿਹੜਾ ਸਵਾਲ ਹੈ ਗੁਰੂ ਸਾਹਿਬ ਦਾ, ਉਹ ਤੁਸੀਂ ਹੁਣ ਸੁਣ ਰਹੇ ਹੋ 4ਥੀ ਪੌੜੀ ਦੇ ਵਿੱਚ, ਬਈ ਕਿਹੜੀ ਦਾਤ ਉਹਦੇ ਅੱਗੇ ਭੇਟ ਕਰਾਂ ਤੇ ਕਿਹੜੇ ਬੋਲ ਬੋਲਾਂ ਜਿਨ੍ਹਾਂ ਨੂੰ ਸੁਣ ਕੇ ਖੁਸ਼ ਹੋ ਜਾਏ। ਕਿੱਡਾ ਪਿਆਰਾ ਸਵਾਲ ਹੈ ਵੀ ਕਿਹੜੀ ਭੇਟ ਉਹਦੇ ਦਰ ਤੇ ਚੜਾਵਾਂ ਜਿਹਦੇ ਨਾਲ ਉਹ ਖੁਸ਼ ਹੋਵੇ, ਕਿਹੜੀ ਬੋਲੀ ਬੋਲਾਂ ਜਿਹੜੀ ਬੋਲੀ ਸੁਣ ਕੇ ਉਹ ਪ੍ਰਮਾਤਮਾ ਸਾਡੇ ਤੇ ਪ੍ਰਸੰਨ ਹੋਏ। ਤੇ ਉਹਦਾ ਉੱਤਰ ਗੁਰੂ ਨਾਨਕ ਸਾਹਿਬ ਦੇ ਰਹੇ ਨੇ, ਫਰਮਾਨ ਕਰਦੇ ਨੇ, ਫੇਰ ਕੈ ਅੱਗੇ ਰੱਖੀ ਹੈ ਜਿਤ ਦਿਸੈ ਦਰਬਾਰ। ਕਿਹੜੀ ਭੇਟ ਕਰਾਂ, ਭੇਟ ਚੜਾਵਾਂ ਜਿਹਦੇ ਨਾਲ ਉਹਦਾ ਦਰਬਾਰ ਦਿਸ ਪਵੇ। ਮੂੰਹੋਂ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਕਿਹੜੀ ਬੋਲੀ ਬੋਲਾਂ ਜਿਹੜੀ ਬੋਲੀ ਨੂੰ ਸੁਣ ਕੇ ਪ੍ਰਮਾਤਮਾ ਖੁਸ਼ ਹੋਵੇ। ਹੁਣ ਇੱਥੇ ਸਭ ਧਰਮ ਇਹ ਦਾਅਵਾ ਕਰਦੇ ਨੇ ਬਈ ਜਿਹੜੀ ਸਾਡੇ ਧਰਮ ਦੀ ਬੋਲੀ ਹੈ ਇਹ ਪ੍ਰਮਾਤਮਾ ਦੀ ਬੋਲੀ ਹੈ। ਤੁਸੀਂ ਇਸਲਾਮ ਦੇ ਵਿਦਵਾਨਾਂ ਨੂੰ ਪੁੱਛੋਗੇ, ਉਹ ਕਹਿਣਗੇ ਵੀ ਅਰਬੀ ਬੋਲੀ ਜਿਹੜੀ ਹੈ ਉਹ ਇਸਲਾਮ ਦੀ ਬੋਲੀ ਹੈ, ਪ੍ਰਮਾਤਮਾ ਦੀ ਬੋਲੀ ਹੈ। ਹਿੰਦੂ ਧਰਮ ਦੇ ਵਿਦਵਾਨਾਂ ਨੂੰ ਪੁੱਛੋਗੇ, ਉਹ ਕਹਿਣਗੇ ਸੰਸਕ੍ਰਿਤ ਜਿਹੜੀ ਬੋਲੀ ਹੈ ਇਹ ਪ੍ਰਮਾਤਮਾ ਦੀ ਬੋਲੀ ਹੈ। ਤੁਸੀਂ ਬੁੱਧ ਧਰਮ ਦੇ ਵਿਦਵਾਨਾਂ ਨੂੰ ਪੁੱਛੋਗੇ, ਉਹ ਕਹਿਣਗੇ ਬਈ ਪਾਲੀ ਜਿਹੜੀ ਹੈ, ਕਿਉਂਕਿ ਜਿਹੜਾ ਦੰਪਤ ਗ੍ਰੰਥ ਲਿਖਿਆ ਗਿਆ ਜੋ ਮਹਾਤਮਾ ਬੁੱਧ ਜੀ ਨੂੰ ਗਿਆਨ ਹੋਇਆ, ਤੇ ਉਹ ਪਾਲੀ ਬੋਲੀ ਵਿੱਚ ਸਭ ਤੋਂ ਪਹਿਲਾਂ ਲਿਖਿਆ ਗਿਆ। ਤੇ ਉਹ ਜਿਹੜਾ ਉਹਨਾਂ ਦਾ ਮੰਨਣਾ ਵੀ ਜਿਹੜਾ ਗਿਆਨ ਉਹਨਾਂ ਦੇ ਅੰਦਰ ਪੈਦਾ ਹੋਇਆ ਤੇ ਜਦੋਂ ਉਹਨਾਂ ਨੇ ਪ੍ਰਚਾਰ ਕੀਤਾ, ਉਹ ਪਾਲੀ ਭਾਸ਼ਾ ਦੇ ਵਿੱਚ ਹੀ ਇਹ ਪ੍ਰਚਾਰ ਜਿਹੜਾ ਉਹ ਕੀਤਾ ਗਿਆ ਵੀ ਇਹ ਬੋਲੀ ਜਿਹੜੀ ਹੈ ਇਹ ਪ੍ਰਮਾਤਮਾ ਦੀ ਹੈ। ਪਰ ਗੁਰੂ ਸਾਹਿਬ ਜੀ ਕਹਿੰਦੇ ਨੇ ਨਾ, ਇਹਨਾਂ ਭਾਸ਼ਾਵਾਂ ਵਿੱਚੋਂ ਕੋਈ ਵੀ ਭਾਸ਼ਾ ਪ੍ਰਮਾਤਮਾ ਦੀ ਨਹੀਂ। ਪ੍ਰਮਾਤਮਾ ਦੀ ਭਾਸ਼ਾ ਕਿਹੜੀ ਹੈ, ਉਹਦਾ ਉੱਤਰ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਦੇ ਰਹੇ ਨੇ, ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ, ਇਹ ਸਭ ਤੋਂ ਵੱਡੀ ਭੇਟਾ ਹੈ ਪਰਮਾਤਮਾ ਦੇ ਚਰਨਾਂ 'ਚ। ਇਸ ਤੋਂ ਵੱਡੀ ਭੇਟਾ ਨਾ ਧਨ ਹੋ ਸਕਦਾ, ਨਾ ਕੋਈ ਰੁਮਾਲਾ ਸਾਹਿਬ ਹੋ ਸਕਦਾ, ਨਾ ਕੋਈ ਦੁੱਧ ਹੋ ਸਕਦਾ, ਨਾ ਸੋਨਾ ਚਾਂਦੀ ਹੋ ਸਕਦਾ।
ਸਭ ਤੋਂ ਵੱਡੀ ਭੇਟਾ ਜਿਹੜੀ ਪ੍ਰਮਾਤਮਾ ਦੇ ਚਰਨਾਂ 'ਚ ਹੈ ਉਹ ਹੈ ਅੰਮ੍ਰਿਤ ਵੇਲਾ। ਅੰਮ੍ਰਿਤ ਵੇਲੇ ਉੱਠਣਾ, ਉਹਦਾ ਨਾਮ ਜਪਣਾ, ਗੁਰਬਾਣੀ ਗਾਇਨ ਕਰਨੀ, ਉਹਦੇ ਗੁਣ ਗਾਉਣੇ। ਵੇਖੋ ਅੰਮ੍ਰਿਤ ਵੇਲੇ ਦੀ ਇੰਨੀ ਵੱਡੀ ਵਡਿਆਈ ਹੈ। ਜਪਜੀ ਸਾਹਿਬ ਦੀ ਬਾਣੀ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਨੂੰ ਇੰਨਾ ਮਹਾਨ ਕਿਹਾ ਬਈ ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦੀ ਬੰਦਗੀ 'ਚ ਜੁੜਦਾ ਹੈ, ਨਾਮ ਜਪਦਾ ਹੈ, ਸਮਝ ਲਓ ਉਹ ਦੁਨੀਆ ਦੀ ਸਭ ਤੋਂ ਵੱਡੀ ਭੇਟਾ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਭੇਟ ਕਰ ਰਿਹਾ ਹੈ, ਕਿਉਂਕਿ ਉਹ ਸਮਾਂ ਭੇਟ ਕਰ ਰਿਹਾ ਜੋ ਬੜਾ ਪਵਿੱਤਰ ਹੈ। ਇਸ ਕਰਕੇ ਦਿਨ ਅਸੀਂ ਕੰਮ ਧੰਦਾ ਕਰਦਿਆਂ ਲੰਘਾ ਦਿੰਦੇ ਹਾਂ, ਭੱਜ ਦੌੜ 'ਚ ਲੰਘਾ ਦਿੰਦੇ ਹਾਂ, ਰਾਤ ਜਿਹੜੀ ਆ ਉਹ ਸਾਡੀ ਸੌਂ ਕੇ ਲੰਘ ਜਾਂਦੀ ਹੈ। ਪਰ ਇੱਕ ਉਹ ਸਮਾਂ ਅੰਮ੍ਰਿਤ ਵੇਲਾ, ਇਹ ਸਾਨੂੰ ਪ੍ਰਮਾਤਮਾ ਲਈ ਭੇਟ ਕਰ ਦੇਣਾ ਚਾਹੀਦਾ। ਦਿਨ ਆਪਣੇ ਕੋਲ ਰੱਖ ਲਓ, ਰਾਤ ਆਪਣੇ ਕੋਲ ਰੱਖ ਲਓ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਦਿਨ ਤੂੰ ਆਪਣੇ ਕੋਲ ਰੱਖ ਲੈ, ਰਾਤ ਵੀ ਆਪਣੇ ਕੋਲ ਰੱਖ ਲੈ, ਪਰ ਪਿਆਰਿਆ ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਅੰਮ੍ਰਿਤ ਵੇਲੇ ਦਾ ਜਿਹੜਾ ਸਮਾਂ, ਇਹਨੂੰ ਪ੍ਰਮਾਤਮਾ ਦੇ ਚਰਨਾਂ ਵਿੱਚ ਭੇਟ ਕਰ ਦੇ, ਕਿਉਂਕਿ ਇਸ ਤੋਂ ਵੱਡੀ ਭੇਟਾ ਕੋਈ ਹੋਰ ਹੋ ਹੀ ਨਹੀਂ ਸਕਦੀ। ਅੰਮ੍ਰਿਤ ਵੇਲੇ ਦਾ ਸਮਾਂ, ਜਦੋਂ ਚਿੜੀ ਚੂਕੀ ਪੌ ਫੁੱਟੀ ਵਗਣ ਬਹੁਤ ਤਰੰਗ। ਅੰਮ੍ਰਿਤ ਵੇਲੇ ਦੀ ਵਡਿਆਈ ਗੁਰੂ ਸਾਹਿਬ ਨੇ ਬੜੀ ਕੀਤੀ ਆ ਗੁਰਬਾਣੀ ਦੇ ਵਿੱਚ। ਦਿਨ ਵੀ ਆਪਣੇ ਕੋਲ ਰੱਖ ਲੈ, ਰਾਤ ਵੀ ਆਪਣੇ ਕੋਲ ਰੱਖ ਲੈ, ਪਰ ਪਿਆਰਿਆ ਜਿਹੜਾ ਅੰਮ੍ਰਿਤ ਵੇਲੇ ਦਾ ਸਮਾਂ ਹੈ ਨਾ, ਇਹ ਵਾਹਿਗੁਰੂ ਦੇ ਚਰਨਾਂ 'ਚ ਭੇਟ ਕਰ ਦੇ। ਇਹਨੂੰ ਆਪਣੇ ਲਈ ਨਾ ਵਰਤੀ। ਦਿਨ ਤੂੰ ਆਪਣੇ ਲਈ ਵਰਤ ਲੈਣਾ, ਕੋਈ ਗੱਲ ਨਹੀਂ। ਰਾਤ ਤੂੰ ਆਪਣੇ ਲਈ ਵਰਤ ਲੈਣਾ, ਕੋਈ ਗੱਲ ਨਹੀਂ। ਸਰੀਰ ਦੇ ਆਰਾਮ ਲਈ ਵਰਤ ਲੈਣਾ ਰਾਤ, ਕੋਈ ਗੱਲ ਨਹੀਂ। ਪਰ ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਇਹਨੂੰ ਆਪਣੇ ਲਈ ਨਾ ਵਰਤੀ। ਇਹਨੂੰ ਨਾ ਸਰੀਰ ਦੇ ਆਰਾਮ ਲਈ ਵਰਤੀ, ਨਾ ਆਲਸ ਲਈ ਵਰਤੀ, ਨਾ ਨੀਂਦ ਲਈ ਵਰਤੀ, ਨਾ ਕਿਸੇ ਕੰਮ ਧੰਦੇ ਲਈ ਵਰਤੀ। ਇਹ ਜਿਹੜਾ ਅੰਮ੍ਰਿਤ ਵੇਲੇ ਦਾ ਸਮਾਂ ਹੈ, ਇਹ ਪ੍ਰਮਾਤਮਾ ਦਾ ਸਮਾਂ, ਇਹ ਉਹਦੇ ਗੁਣ ਗਾਉਣ ਦਾ ਸਮਾਂ, ਇਹ ਉਹ ਸਮਾਂ ਜਦੋਂ ਸੁਰਤ ਸਭ ਤੋਂ ਜ਼ਿਆਦਾ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਦੀ ਹੈ। ਇਹ ਉਹ ਸਮਾਂ ਜਿਹੜਾ ਬੜਾ ਸ਼ਾਂਤ ਹੁੰਦਾ ਹੈ, ਬੜਾ ਆਨੰਦਮਈ ਹੁੰਦਾ ਹੈ। ਇਹ ਉਹ ਸਮਾਂ ਜਿਹਨੂੰ ਮਹਾਰਾਜ ਨੇ ਅੰਮ੍ਰਿਤਮਈ ਸਮਾਂ ਆਖਿਆ ਹੈ। ਇਹ ਸਮਾਂ ਆਪਣੇ ਕੋਲ ਨਾ ਰੱਖੀ, ਇਹ ਆਪਣੇ ਲਈ ਨਾ ਵਰਤੀ, ਇਹ ਵਾਹਿਗੁਰੂ ਦੇ ਚਰਨਾਂ ਵਿੱਚ ਭੇਟ ਕਰ ਦੇ। ਇਸ ਕਰਕੇ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਨੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਹੁਣ ਇੱਥੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਦੋਨਾਂ ਸਵਾਲਾਂ ਦਾ ਜਵਾਬ ਦਿੱਤਾ। ਫੇਰ ਕੇ ਅੱਗੇ ਰੱਖੀਏ ਜਿਤ ਦਿਸੈ ਦਰਬਾਰ, ਕਿਹੜੀ ਭੇਟ ਚੜਾਵਾਂ? ਮੂੰਹੋਂ ਕੇ ਬੋਲਣ ਬੋਲੀ ਹੈ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਭੇਟਾ ਹੋ ਗਈ ਪ੍ਰਮਾਤਮਾ ਦੇ ਚਰਨਾਂ 'ਚ ਚੜਾਉਣ ਲਈ, ਤੇ ਉਹਦੇ ਗੁਣਾਂ ਨੂੰ ਗਾਉਣਾ, ਸੱਚ ਨਾਉ ਵਡਿਆਈ ਵਿਚਾਰ, ਉਹਦੇ ਨਾਮ ਨੂੰ ਜਪਣਾ, ਉਹਦੀ ਵਡਿਆਈ ਕਰਨੀ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਇਹ ਉਹ ਬੋਲੀ ਹੈ ਜਿਹੜੀ ਬੋਲੀ ਪ੍ਰਮਾਤਮਾ ਨੂੰ ਸੁਣਦੀ ਹੈ। ਇਹ ਉਹ ਬੋਲ ਨੇ ਜਿਹੜੇ ਪ੍ਰਮਾਤਮਾ ਨੂੰ ਸੁਣਦੇ ਨੇ। ਬਾਕੀ ਜਿਹੜੇ ਸਾਡੇ ਬੋਲ ਨੇ ਉਹ ਕਿਸੇ ਵੀ ਭਾਸ਼ਾ ਦੇ ਹੋਣ, ਉਹ ਇੰਨੀ ਛੇਤੀ ਪ੍ਰਮਾਤਮਾ ਤੱਕ ਨਹੀਂ ਪਹੁੰਚਦੇ ਜਿੰਨੀ ਛੇਤੀ ਅੰਮ੍ਰਿਤ ਵੇਲੇ ਉੱਠ ਕੇ ਜਪੇ ਹੋਏ ਨਾਮ ਦੀ ਜਿਹੜੀ ਬੋਲੀ ਹੈ ਉਹ ਪ੍ਰਮਾਤਮਾ ਤੱਕ ਪਹੁੰਚਦੀ ਹੈ। ਫੇਰ ਕੇ ਅੱਗੇ ਰੱਖੀ ਹੈ ਜਿਤ ਦਿਸੈ ਦਰਬਾਰ, ਮੂੰਹੋਂ ਕੇ ਬੋਲਣ ਬੋਲੀ ਹੈ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ ਉਹਦੇ ਗੁਣ ਗਾਉਣਾ ਸਭ ਤੋਂ ਮਹਾਨ ਜਿਹੜਾ ਇਹ ਗੁਣ ਹੈ। ਭਾਈ ਗੁਰਦਾਸ ਜੀ ਦਾ ਨਾ ਇੱਕ ਬੜਾ ਪਿਆਰਾ ਸਵਈਆ ਵੀ ਹੈ ਵੀ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ ਉਹ ਕਿੰਨੇ ਮਹਾਨ ਹੁੰਦੇ ਨੇ। ਉਹਨਾਂ ਦੇ ਸਵਈਏ ਦੇ ਅਰਥ ਨੇ, ਭਾਈ ਸਾਹਿਬ ਕਹਿੰਦੇ ਮੇਰੇ ਸਰੀਰ ਦੇ ਨਾ ਟੁਕੜੇ ਟੁਕੜੇ ਕਰ ਦਿਓ। ਫਿਰ ਕਿਸੇ ਸਿੱਖ ਨੇ ਪੁੱਛਿਆ, ਭਾਈ ਸਾਹਿਬ ਕੀ ਕਰੀਏ? ਕਹਿਣ ਲੱਗੇ ਟੁਕੜੇ ਟੁਕੜੇ ਕਰਕੇ ਨਾ ਮੇਰੇ ਸਰੀਰ ਨੂੰ, ਇਹਨੂੰ ਅੱਗ ਵਿੱਚ ਸਾੜ ਦਿਓ। ਜਦੋਂ ਸੜਨ ਤੋਂ ਬਾਅਦ ਇਹ ਪੂਰੀ ਰਾਖ ਬਣ ਜਾਏ ਫਿਰ ਕੀ ਕਰਨਾ ਹੈ? ਉਹ ਸਿੱਖ ਨੇ ਪੁੱਛਿਆ। ਭਾਈ ਸਾਹਿਬ ਕਹਿੰਦੇ ਕਿਸੇ ਚੱਕੀ 'ਚ ਪਾ ਕੇ ਇਹਨੂੰ ਪੀਹ ਦਿਓ, ਬਿਲਕੁਲ ਬਰੀਕ ਕਰ ਦਿਓ। ਫਿਰ ਕੀ ਕਰਨਾ ਹੈ? ਇਹਨੂੰ ਉਸ ਜਗ੍ਹਾ ਤੇ ਰੱਖ ਦਿਓ ਜਿੱਥੋਂ ਤੇਜ਼ ਹਵਾ ਚੱਲੇ ਤੇ ਉਡਾ ਕੇ ਲੈ ਜਾਏ। ਉਹ ਸਿੱਖ ਕਹਿਣ ਲੱਗਾ, ਭਾਈ ਸਾਹਿਬ ਫਿਰ ਕੀ ਹੋਏਗਾ? ਭਾਈ ਗੁਰਦਾਸ ਕਹਿੰਦੇ ਜਦੋਂ ਮੇਰੀ ਰਾਖ ਬਾਹਰ ਪਈ ਹੋਏਗੀ, ਸਰੀਰ ਦੀ ਰਾਖ, ਹਵਾ ਆਏਗੀ ਉਹਨੂੰ ਉਡਾ ਕੇ ਲੈ ਜਾਏਗੀ। ਮੇਰੀ ਰਾਖ ਨੂੰ ਹਵਾ ਉਹਨਾਂ ਰਾਹਾਂ ਤੇ ਖਿਲਾਰ ਦੇਵੇ ਜਿਹੜੇ ਰਾਹਾਂ ਤੋਂ ਲੰਘ ਕੇ ਗੁਰਮੁਖ ਪਿਆਰੇ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਸਤ ਸੰਗਤ ਕਰਨ ਵਾਸਤੇ ਜਾਂਦੇ ਨੇ, ਗੁਰੂ ਘਰਾਂ 'ਚ ਨਾਮ ਜਪਣ ਵਾਸਤੇ ਜਾਂਦੇ ਨੇ। ਤੇ ਉਸ ਸਿੱਖ ਨੇ ਪੁੱਛਿਆ ਵੀ ਫਿਰ ਉਸ ਰਾਹ ਵਿੱਚ ਜੇ ਤੁਹਾਡੀ ਰਾਖ ਖਿੱਲਰ ਜਾਏਗੀ ਤੇ ਤੁਹਾਨੂੰ ਕੀ ਲਾਭ ਮਿਲੇਗਾ? ਭਾਈ ਗੁਰਦਾਸ ਜੀ ਕਹਿੰਦੇ ਕਿ ਮੇਰੀ ਰਾਖ ਉਹਨਾਂ ਦੇ ਚਰਨਾਂ ਨਾਲ ਲੱਗ ਕੇ
ਪਵਿੱਤਰ ਹੋ ਜਾਏਗੀ ਤੇ ਮੈਂ ਸਮਝਦਾ ਕਿ ਉਹਨਾਂ ਗੁਰਮੁਖ ਪਿਆਰਿਆਂ, ਰੱਬ ਦੇ ਪਿਆਰਿਆਂ ਦੇ ਚਰਨਾਂ ਨੂੰ ਸਪਰਸ਼ ਕਰਕੇ ਜਦੋਂ ਮੇਰੀ ਰਾਖ ਉਹਨਾਂ ਦੇ ਚਰਨਾਂ ਨਾਲ ਸਪਰਸ਼ ਕਰੇਗੀ, ਮੇਰਾ ਸਰੀਰ ਸਫਲ ਹੋ ਜਾਏਗਾ, ਮੇਰਾ ਜੀਵਨ ਸਫਲ ਹੋ ਜਾਏਗਾ, ਮੇਰਾ ਸੰਸਾਰ ਤੇ ਆਇਆ ਸਫਲ ਹੋ ਜਾਏਗਾ। ਹੁਣ ਭਾਈ ਗੁਰਦਾਸ ਜੀ ਵਰਗੇ ਏਡੇ ਮਹਾਨ ਗੁਰਸਿੱਖ ਜਿਨ੍ਹਾਂ ਦੇ ਵਿੱਚ ਇੰਨੀ ਨਿਮਰਤਾ ਤੇ ਜਿਹੜੇ ਅੰਮ੍ਰਿਤ ਵੇਲੇ ਦੀ ਇੰਨੀ ਮਹਾਨ ਵਡਿਆਈ ਦੱਸਦੇ ਆ। ਸੋ ਅੰਮ੍ਰਿਤ ਵੇਲਾ ਬੜਾ ਮਹਾਨ ਸਮਾਂ ਹੈ। ਗੁਰੂ ਨਾਨਕ ਦੇਵ ਸਾਹਿਬ ਅੱਗੇ ਬਖਸ਼ਿਸ਼ ਕਰਦੇ ਨੇ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ, ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆਰ। ਕਰਮੀ ਆਵੈ ਕੱਪੜਾ, ਉਹਦੀ ਬਖਸ਼ਿਸ਼ ਦੇ ਨਾਲ। ਇੱਥੇ ਵਿਦਵਾਨਾਂ ਨੇ ਦੋ ਤਰ੍ਹਾਂ ਦੇ ਅਰਥ ਕੀਤੇ ਨੇ। ਇੱਥੇ ਕੁਝ ਵਿਦਵਾਨਾਂ ਨੇ ਕੱਪੜੇ ਨੂੰ ਸਰੀਰ ਦੇ ਰੂਪ ਵਿੱਚ ਲਿਆ, ਵੀ ਜਿਹੜਾ ਸਰੀਰ ਹੈ ਇੱਥੇ ਮਹਾਰਾਜ ਨੂੰ ਕੱਪੜਾ ਕਹਿ ਰਹੇ ਨੇ, ਵੀ ਉਹਦੀ ਬਖਸ਼ਿਸ਼ ਨਾਲ ਮਿਲਦਾ ਹੈ ਤੇ ਉਹਦੀ ਮਿਹਰ ਨਾਲ ਹੀ ਫਿਰ ਮੁਕਤੀ ਮਿਲਦੀ ਹੈ। ਕੁਝ ਵਿਦਵਾਨ ਇਹ ਕਹਿੰਦੇ ਹਨ ਕਿ ਕਰਮੀ ਆਵੈ ਕੱਪੜਾ ਦਾ ਭਾਵ ਹੈ ਵੀ ਉਹਦੀ ਬਖਸ਼ਿਸ਼ ਦੇ ਨਾਲ ਉਹਦੀ ਸਿਫਤ ਸਲਾਹ ਰੂਪੀ ਜਿਹੜਾ ਕੱਪੜਾ ਹੈ ਉਹ ਪ੍ਰਾਪਤ ਹੁੰਦਾ ਹੈ। ਉਹਦੇ ਗੁਣ ਗਾਉਣ ਦਾ, ਸਿਫਤ ਕਰਨ ਦਾ ਜਿਹੜਾ ਸਿਫਤ ਰੂਪੀ ਕੱਪੜਾ ਹੈ ਉਹਦੀ ਮਿਹਰ ਨਾਲ ਮਿਲਦਾ ਹੈ ਤੇ ਨਦਰੀ ਮੋਖ ਦੁਆਰ, ਉਹਦੀ ਨਜ਼ਰ ਪੈ ਜਾਏ ਤੇ ਮੁਕਤੀ ਮਿਲਦੀ ਹੈ। ਨਾਨਕ ਕਿਵੇਂ ਜਾਣੀਏ ਸਭ ਆਪੇ ਸਚਿਆਰ। ਹੈ ਨਾਨਕ, ਇਹ ਗੱਲ ਪੱਕੀ ਸਮਝ ਲੈ ਵੀ ਸਾਰੇ ਥਾਵਾਂ ਤੇ ਉਹ ਸਚਿਆਰ ਹੀ ਵਸਿਆ ਹੋਇਆ। ਕਿਹੜਾ ਸਚਿਆਰ? ਜਿਹਦਾ ਜ਼ਿਕਰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪਹਿਲੀ ਪੌੜੀ ਦੇ ਵਿੱਚ ਕੀਤਾ। ਸੋ ਅੱਗੇ ਪੰਜਵੀਂ ਪੌੜੀ ਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਬਖਸ਼ਿਸ਼ ਕਰ ਰਹੇ ਹਨ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਪਰਮਾਤਮਾ ਨੂੰ ਥਾਪਿਆ ਨਹੀਂ ਜਾ ਸਕਦਾ, ਉਹਨੂੰ ਸਥਾਪਿਤ ਨਹੀਂ ਕੀਤਾ ਜਾ ਸਕਦਾ, ਉਹ ਆਪਣੇ ਆਪ ਤੋਂ ਹੀ ਬਣਿਆ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਉਹਨੂੰ ਅਸੀਂ ਬਣਾ ਵੀ ਨਹੀਂ ਸਕਦੇ, ਕਿਉਂਕਿ ਕੋਈ ਤਸਵੀਰ ਜਿਹੜੀ ਹੈ ਉਹ ਸਥਾਪਿਤ ਹੋ ਸਕਦੀ ਹੈ, ਕੋਈ ਮੂਰਤੀ ਸਥਾਪਿਤ ਹੋ ਸਕਦੀ ਹੈ, ਕੋਈ ਵਸਤੂ ਸਥਾਪਿਤ ਹੋ ਸਕਦੀ ਹੈ, ਪਰ ਪ੍ਰਮਾਤਮਾ ਨੂੰ ਅਸੀਂ ਸਥਾਪਿਤ ਨਹੀਂ ਕਰ ਸਕਦੇ, ਕਿਉਂਕਿ ਅਸੀਂ ਵੀ ਤੇ ਉਹਦੇ ਹੀ ਪੈਦਾ ਕੀਤੇ ਹੋਏ ਆ ਨਾ। ਅਸੀਂ ਉਹਨੂੰ ਬਣਾ ਨਹੀਂ ਸਕਦੇ ਕਿਉਂਕਿ ਉਹ ਸਾਡਾ ਕ੍ਰੀਏਟਰ ਹੈ, ਪਰ ਅਸੀਂ ਪ੍ਰਮਾਤਮਾ ਦੇ ਕ੍ਰੀਏਟਰ ਨਹੀਂ ਹੋ ਸਕਦੇ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਮਾਇਆ ਤੋਂ ਰਹਿਤ ਹੈ, ਸਭ ਥਾਵਾਂ ਦੇ ਵਿੱਚ ਉਹ ਆਪ ਹੀ ਵਸਿਆ ਹੋਇਆ, ਕਿਉਂਕਿ ਸਾਰਾ ਕੁਝ ਉਹਨੇ ਹੀ ਬਣਾਇਆ ਹੋਇਆ। ਤੁਸੀਂ ਕਈ ਵਾਰੀ ਵੇਖਦੇ ਹੋ ਨਾ ਵੀ ਕੋਈ ਬੰਦਾ ਕਿਸੇ ਪਹਾੜ ਦੀ ਤਸਵੀਰ ਬਣਾ ਦੇ, ਅਸੀਂ ਕਹਿੰਦੇ ਹਾਂ ਵੀ ਵਾਹ ਵਾਹ ਬੜੀ ਤਸਵੀਰ, ਸੋਹਣੀ ਤਸਵੀਰ ਬਣਾਈ ਹੈ, ਪਰ ਕੀ ਅਸੀਂ ਕਦੇ ਸੋਚਿਆ ਵੀ ਇੱਕ ਮਨੁੱਖ ਜੇ ਪਹਾੜ ਦੀ ਤਸਵੀਰ ਬਣਾਉਂਦਾ ਹੈ ਤੇ ਅਸੀਂ ਤਸਵੀਰ ਵੇਖ ਕੇ ਕਹਿੰਦੇ ਹਾਂ ਵੀ ਇਹ ਕਮਾਲ ਦਾ ਕ੍ਰੀਏਟਰ ਹੈ, ਕਮਾਲ ਦਾ ਇਹ ਮੂਰਤੀਕਾਰ ਹੈ, ਚਿੱਤਰਕਾਰ ਹੈ, ਪਰ ਕਦੇ ਸੋਚਿਆ ਵੀ ਜਿਨਨੇ ਇਹ ਪਹਾੜ ਬਣਾਏ ਉਹ ਕਿੱਡਾ ਵੱਡਾ ਕ੍ਰੀਏਟਰ ਹੋਏਗਾ। ਜੇ ਇੱਕ ਛੋਟੀ ਜਿਹੀ ਤਸਵੀਰ ਬਣਾਉਣ ਵਾਲਾ ਚਿੱਤਰਕਾਰ, ਉਹਨੂੰ ਅਸੀਂ ਕਮਾਲ ਦਾ ਚਿੱਤਰਕਾਰ ਕਹਿ ਸਕਦੇ ਹਾਂ, ਪਰ ਜਿਨਨੇ ਪਹਾੜ ਹੀ ਬਣਾ ਤੇ ਉਹ ਕਿੱਡਾ ਕਮਾਲ ਦਾ ਕ੍ਰੀਏਟਰ ਹੈ। ਕੋਈ ਮਨੁੱਖ ਸਮੁੰਦਰ ਦਾ ਕੋਈ ਚਿੱਤਰ ਬਣਾ ਦੇ, ਅਸੀਂ ਕਹਿੰਦੇ ਹਾਂ ਬੜੀ ਸੋਹਣੀ ਤਸਵੀਰ ਬਣੀ, ਪਰ ਜਿਹਨੇ ਸਮੁੰਦਰ ਹੀ ਬਣਾਤਾ। ਕੋਈ ਮਨੁੱਖ ਮੋਰ ਦਾ, ਸ਼ੇਰ ਦਾ, ਜੰਗਲ ਦਾ, ਕਿਸੇ ਝਰਨੇ ਦਾ, ਪੰਛੀ ਦਾ, ਬੱਦਲਾਂ ਦਾ ਕੋਈ ਸੋਹਣਾ ਚਿੱਤਰ ਬਣਾ ਦੇ, ਅਸੀਂ ਕਹਿੰਦੇ ਹਾਂ ਕਮਾਲ ਦੀ ਤਸਵੀਰ ਹੈ ਤੇ ਕਮਾਲ ਦਾ ਚਿੱਤਰਕਾਰ ਹੈ। ਪਰ ਜਿਨਨੇ ਮੋਰ ਬਣਾਤੇ, ਸ਼ੇਰ ਬਣਾਤੇ, ਪਹਾੜ ਬਣਾਤੇ, ਨਦੀਆਂ ਬਣਾਤੀਆਂ, ਸਮੁੰਦਰ ਬਣਾਤਾ, ਜੰਗਲ ਬਣਾਤੇ, ਤਾਰੇ ਬਣਾਤੇ, ਸੂਰਜ ਬਣਾਤਾ, ਚੰਦਰਮਾ ਬਣਾਤਾ, ਮਨੁੱਖ ਬਣਾਤਾ, ਔਰ ਜਿਹੜਾ ਚਿੱਤਰ ਬਣਾ ਰਿਹਾ ਉਹਨੂੰ ਵੀ ਪਰਮਾਤਮਾ ਨੇ ਬਣਾਇਆ, ਫਿਰ ਉਹ ਕਮਾਲ ਦਾ ਕ੍ਰੀਏਟਰ ਹੈ। ਕਬੀਰ ਸਾਹਿਬ ਜੀ ਦਾ ਬਚਨ ਹੈ ਆਪਣੀ ਬਾਣੀ ਦੇ ਵਿੱਚ, ਕਹਿੰਦੇ ਚੱਚਾ ਰਚਿਤ ਚਿੱਤਰ ਹੈ ਭਾਰੀ, ਤਜ ਚਿੱਤਰੈ ਚੇਤੋ ਚਿਤਕਾਰੀ। ਚਿੱਤਰ ਬਚਿੱਤਰ ਇਹ ਅਵਚੇਰਾ, ਤਜ ਚਿੱਤਰੈ ਚਿਤ ਰਾਖ ਚਤੇਰਾ। ਕਬੀਰ ਸਾਹਿਬ ਜੀ ਕਹਿੰਦੇ ਨੇ ਉਹ ਕਮਾਲ ਦਾ ਚਿੱਤਰਕਾਰ ਹੈ, ਉਹਦੇ ਵਰਗਾ ਕੋਈ ਨਹੀਂ ਹੋ ਸਕਦਾ। ਅੱਗੇ ਪਾਤਸ਼ਾਹ ਫਰਮਾਉਂਦੇ ਹਨ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਜਿਨ੍ਹਾਂ ਨੇ ਉਹਨੂੰ ਯਾਦ ਕੀਤਾ ਉਹਨਾਂ ਨੂੰ ਬੜਾ ਮਾਣ ਮਿਲਿਆ। ਨਾਨਕ ਗਾਵੀਐ ਗੁਣੀ ਨਿਧਾਨ, ਇਸ ਕਰਕੇ ਸਾਨੂੰ ਉਹਦੇ ਗੁਣ ਗਾਉਣੇ ਚਾਹੀਦੇ ਨੇ। ਗਾਵੀਐ ਸੁਣੀਐ ਮਨ ਰੱਖੀਐ ਭਾਓ,
ਦੁੱਖ ਪਰ ਹਰ ਸੁਖ ਕਰ ਲੈ ਜਾਏ। ਉਹਨੂੰ ਹੀ ਗਾਈਏ, ਉਹਨੂੰ ਹੀ ਸੁਣੀਏ। ਜਿੱਦਣ ਅਸੀਂ ਉਹਨੂੰ ਹੀ ਗਾਉਣ ਲੱਗ ਪਏ ਔਰ ਉਹਦਾ ਨਾਮ ਹੀ ਸੁਣਨ ਲੱਗ ਪਏ, ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਦੁੱਖਾਂ ਨੂੰ ਛੱਡ ਕੇ ਨਾ ਅਸੀਂ ਆਪਣੇ ਹਿਰਦੇ ਰੂਪੀ ਘਰ ਵਿੱਚ ਸੁੱਖ ਲੈ ਆਵਾਂਗੇ। ਵੇਖੋ, ਸਤਿਗੁਰੂ ਨੇ ਦੁੱਖਾਂ ਤੋਂ ਬਚਣ ਦਾ ਤਰੀਕਾ ਵੀ ਦੱਸਤਾ ਤੇ ਸੁੱਖ ਕਿਵੇਂ ਆਉਣਗੇ ਜੀਵਨ 'ਚ ਉਹਦਾ ਤਰੀਕਾ ਵੀ ਦੱਸਤਾ। ਗਾਵੀਏ, ਸੁਣੀਏ, ਮਨ ਰੱਖੀਏ ਭਾਉ। ਗਾਈਏ ਔਰ ਉਹਦਾ ਨਾਮ ਹੀ ਸੁਣੀਏ ਤੇ ਮਨ ਵਿੱਚ ਪ੍ਰੇਮ ਪੈਦਾ ਕਰੀਏ। ਦੁੱਖ ਪਰ ਹਰ ਦੁੱਖ ਛੱਡ ਕੇ ਸੁੱਖ ਘਰ ਲੈ ਜਾਓ। ਸਾਡੇ ਹਿਰਦੇ ਰੂਪੀ ਅੰਦਰ 'ਚ ਜਿਹੜਾ ਸੁੱਖ ਵਸ ਜਾਏਗਾ ਜਦੋਂ ਉਹਦੇ ਲਈ ਸਾਡੇ ਅੰਦਰ ਪ੍ਰੇਮ ਪੈਦਾ ਹੋ ਜਾਏਗਾ। ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਨਾ ਗਾਉਣ ਤੇ ਜ਼ੋਰ ਦਿੱਤਾ ਹੈ। ਤੁਸੀਂ ਇਸਲਾਮ ਦੀ ਗੱਲ ਕਰੋਗੇ ਨਾ, ਮੁਹੰਮਦ ਸਾਹਿਬ ਨੇ ਨਮਾਜ਼ ਦਿੱਤੀ ਇਸਲਾਮ ਦੇ ਲੋਕਾਂ ਨੂੰ ਪੜ੍ਹਨ ਵਾਸਤੇ ਵੀ ਨਮਾਜ਼ ਪੜ੍ਹਨੀ ਹੈ। ਔਰ ਜਦੋਂ ਮੁਸਲਮਾਨ ਵੀਰ ਨਮਾਜ਼ ਪੜ੍ਹਦੇ ਨੇ ਉਹ ਸਿਰ ਝੁਕਾਉਂਦੇ ਨੇ ਧਰਤੀ ਦੇ ਉੱਤੇ। ਮਤਲਬ ਮੁਹੰਮਦ ਸਾਹਿਬ ਜੀ ਨੇ ਮਿੱਟੀ ਦੀ ਅਹਿਮੀਅਤ ਨੂੰ ਸਮਝਿਆ ਬਈ ਸਭ ਕੁਝ ਮਿੱਟੀ ਹੈ ਔਰ ਇੱਕ ਦਿਨ ਇਹ ਸਰੀਰ ਵੀ ਮਿੱਟੀ ਬਣਨਾ। ਇਸ ਕਰਕੇ ਬਾਰ-ਬਾਰ ਜਿਹੜਾ ਸਿਰ ਧਰਤੀ ਤੇ ਝੁਕਾਇਆ ਜਾਂਦਾ ਹੈ। ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਬੜਾ ਸੋਹਣਾ ਉਹਨਾਂ ਨੇ ਇਸ ਚੀਜ਼ ਦੀ ਵਿਆਖਿਆ ਕੀਤੀ ਹੈ ਬਈ ਇਸਲਾਮ ਦੇ ਵਿੱਚ ਜਦੋਂ ਨਮਾਜ਼ ਅਦਾ ਕੀਤੀ ਜਾਂਦੀ ਹੈ ਔਰ ਸਿਰ ਧਰਤੀ ਤੇ ਰੱਖਿਆ ਜਾਂਦਾ, ਝੁਕਾਇਆ ਜਾਂਦਾ ਹੈ, ਇਹਦੇ ਵਿੱਚ ਸਮਝਿਆ ਜਾਂਦਾ ਵੀ ਮਿੱਟੀ ਦੀ ਬੜੀ ਵੱਡੀ ਅਹਿਮੀਅਤ ਹੈ। ਕਿਉਂਕਿ ਸਾਡੇ ਸਰੀਰ ਵਿੱਚ 5 ਤੱਤ ਨੇ। ਕਿਸੇ ਨੇ ਪਾਣੀ ਦੀ ਪੂਜਾ ਕੀਤੀ, ਮੰਨ ਲਓ ਸਾਡੇ ਦੇਸ਼ ਵਿੱਚ ਤੀਰਥਾਂ ਦੇ ਉੱਤੇ ਜਾ ਕੇ ਇਸ਼ਨਾਨ ਕਰਨਾ ਪਾਣੀ ਨੂੰ ਬੜਾ ਪਵਿੱਤਰ ਸਮਝਿਆ ਗਿਆ, ਨਦੀਆਂ ਦੇ ਜਲ ਨੂੰ ਬੜਾ ਪਵਿੱਤਰ ਸਮਝਿਆ ਗਿਆ ਤੇ ਉਹਨਾਂ ਨੇ ਇਹ ਤਰੀਕਾ ਅਪਣਾਉਣ ਦੀ ਕੋਸ਼ਿਸ਼ ਕੀਤੀ ਵੀ ਇਸ ਰਾਹੀਂ ਪ੍ਰਮਾਤਮਾ ਤੱਕ ਪਹੁੰਚਿਆ ਜਾ ਸਕਦਾ ਹੈ। ਔਰ ਜੇ ਅਸੀਂ ਅੱਗੇ ਚੱਲੀਏ, ਕੁਝ ਧਰਮਾਂ ਦੇ ਵਿੱਚ ਅਗਨ ਨੂੰ ਬੜਾ ਉੱਤਮ ਸਮਝਿਆ ਗਿਆ, ਜਿਨ੍ਹਾਂ ਕਈ ਧਰਮਾਂ ਵਿੱਚ ਅਗਨ ਦੀ ਪੂਜਾ ਕੀਤੀ ਜਾਂਦੀ ਹੈ। ਜਾਂ ਜਿਵੇਂ ਜੋਗ ਮੱਤ ਦੀ ਗੱਲ ਕਰ ਲਈਏ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ ਜੋਗੀ ਆਪਣੇ ਪਿੰਡਿਆਂ ਤੇ ਸੁਆਹ ਮਲ ਲੈਂਦੇ ਸੀ, ਕਿਉਂਕਿ ਜਿਹੜੀ ਸੁਆਹ ਹੈ ਉਹ ਅਗਨ ਤੋਂ ਹੀ ਬਣਦੀ ਹੈ। ਬਈ ਇੱਕ ਤਰ੍ਹਾਂ ਦੀ ਅਗਨ ਨੂੰ ਬੜਾ ਉਹਨਾਂ ਨੇ ਮੁੱਖ ਤਰੀਕਾ ਸਮਝਿਆ ਵੀ ਵਾਹਿਗੁਰੂ ਤੱਕ ਪਹੁੰਚਣ ਦਾ, ਸੁਆਹ ਨੂੰ ਇੱਕ ਮੁੱਖ ਤਰੀਕਾ ਸਮਝਿਆ। ਤੇ ਗੁਰੂ ਨਾਨਕ ਦੇਵ ਸਾਹਿਬ ਦਾ ਜਿਹੜਾ ਮੁੱਖ ਜ਼ੋਰ ਹੈ ਉਹ ਪਵਨ ਦੇ ਉੱਤੇ ਹੈ। ਮਹਾਰਾਜ ਜੀ ਨੇ ਸ਼ਬਦ ਦੇ ਨਾਲ ਜੋੜਿਆ ਔਰ ਜਿਹੜਾ ਸ਼ਬਦ ਹੈ ਉਹ ਪਵਨ ਹਵਾ ਦੇ ਰਾਹੀਂ ਹੀ ਯਾਤਰਾ ਕਰਦਾ ਹੈ। ਇੱਕ ਸ਼ਬਦ ਹਵਾ ਦੇ ਵਿੱਚ ਹੀ ਟਰੈਵਲ ਕਰਕੇ ਦੂਜੇ ਦੇ ਕੰਨਾਂ ਤੱਕ ਪਹੁੰਚਦਾ ਹੈ। ਇਸ ਕਰਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਜਦੋਂ ਵੀ ਵੇਖੋਗੇ ਪਵਨ ਨੂੰ ਬੜਾ ਮਹਾਨ ਕਿਹਾ ਗਿਆ, ਸ਼ਬਦ ਨੂੰ ਬੜਾ ਮਹਾਨ ਕਿਹਾ ਗਿਆ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਪਵਨ ਆਰੰਭ ਸਤਿਗੁਰੂ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਨਾਨਕ ਦੇਵ ਸਾਹਿਬ ਨੇ ਜੋਗੀਆਂ ਨੂੰ ਵੀ ਇਹੀ ਜਵਾਬ ਦਿੱਤਾ ਸੀ। ਤੇ ਤੁਸੀਂ ਸ਼ਲੋਕ ਵਿੱਚ ਵੀ ਪੜ੍ਹਦੇ ਹੋ ਜਪਜੀ ਸਾਹਿਬ ਦੀ ਵਿੱਚ, ਜਪਜੀ ਸਾਹਿਬ ਦਾ ਜਿਹੜਾ ਸ਼ਲੋਕ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਨੂੰ ਗੁਰੂ ਆਖਿਆ ਗਿਆ ਕਿਉਂਕਿ ਜਿਹੜਾ ਸ਼ਬਦ ਹੈ ਉਹਦਾ ਮੁੱਖ ਆਧਾਰ ਪਵਨ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਸ਼ਬਦ ਨੂੰ ਗੁਰੂ ਆਖਿਆ ਗਿਆ। ਸਿੱਖ ਲਈ ਸ਼ਬਦ ਸਭ ਤੋਂ ਵੱਡਾ ਮਹਾਨ ਹੈ ਤੇ ਗੁਰੂ ਨਾਨਕ ਦੇਵ ਸਾਹਿਬ ਨੇ ਸ਼ਬਦ ਦੇ ਉੱਤੇ ਜ਼ੋਰ ਦਿੱਤਾ ਹੈ। ਉਹਨਾਂ ਨੇ ਜੋਗੀਆਂ ਨੂੰ ਵੀ ਇਹ ਕਿਹਾ ਸੀ ਵੀ ਸ਼ਬਦ ਹੀ ਮੇਰਾ ਗੁਰੂ ਹੈ ਔਰ ਪ੍ਰਮਾਤਮਾ ਦੀ ਪ੍ਰਾਪਤੀ ਕਰਨ ਦਾ ਤਰੀਕਾ ਜਿਹੜਾ ਉਹ ਸ਼ਬਦ ਹੀ ਹੈ। ਇਸ ਕਰਕੇ ਤੁਸੀਂ ਜਪਜੀ ਸਾਹਿਬ ਵਿੱਚ ਵੀ ਪੜ੍ਹੋਗੇ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਨ ਉੱਤੇ ਜ਼ੋਰ ਦਿੱਤਾ, ਗਾਉਣ ਉੱਤੇ ਜ਼ੋਰ ਦਿੱਤਾ। ਗਾਵੀਐ, ਸੁਣੀਐ, ਮਨ ਰੱਖੀਐ ਭਾਉ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ 31 ਰਾਗਾਂ 'ਚ ਦਰਜ ਹੈ ਤੇ ਗੁਰਬਾਣੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਆਪ ਗਾਈ। ਕੀਰਤਨ ਦੀ ਬੜੀ ਵੱਡੀ ਮਹਾਨਤਾ ਸਿੱਖ ਧਰਮ ਦੇ ਵਿੱਚ ਸ਼ਬਦ ਦੀ। ਸ਼ਬਦ ਹੀ ਸਾਡਾ ਗੁਰੂ ਹੈ ਔਰ ਸ਼ਬਦ ਦਾ ਜਿਹੜਾ ਆਧਾਰ ਹੈ ਉਹ ਪਵਨ ਹੈ। ਇਸ ਕਰਕੇ ਸਿੱਖ ਧਰਮ ਦੇ ਅੰਦਰ ਜਿਹੜੀ ਪਵਨ ਹੈ ਉਹਦੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਅਹਿਮੀਅਤ ਹੈ, ਕਿਉਂਕਿ ਜਿਹੜਾ ਸ਼ਬਦ ਹੈ ਉਹ ਪਵਨ ਦੇ ਵਿੱਚ ਹੀ ਟਰੈਵਲ ਕਰਦਾ ਹੈ ਤੇ ਸ਼ਬਦ ਦਾ ਜਿਹੜਾ ਮੁੱਖ ਆਧਾਰ ਹੈ ਉਹ ਪਵਨ ਹੈ। ਗਾਵੀਐ, ਗਾਵੀਐ, ਸੁਣੀਐ, ਮਨ ਰੱਖੀਐ ਭਾਉ, ਦੁੱਖ ਪਰ ਹਰ ਸੁੱਖ ਕਰ ਲੈ ਜਾਏ। ਜਿਵੇਂ ਕਬੀਰ ਸਾਹਿਬ ਵੀ ਆਪਣੀ ਬਾਣੀ 'ਚ ਕਹਿੰਦੇ ਨੇ ਨਾ, ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਐ ਆਸਾਰ, ਰਾਤ ਦਿਨ ਦਿਵਸ ਕੇ ਕੂਕਣੇ, ਕਬਹੂ ਕੇ ਸੁਣੈ ਪੁਕਾਰ। ਕਬੀਰ ਸਾਹਿਬ ਜੀ ਫਰਮਾਉਂਦੇ ਨੇ ਬਈ ਦਿਨ ਰਾਤ ਗਾਉਂਦਾ ਰਹੋ, ਗਾਉਂਦਾ ਰਹੋ, ਗਾਉਂਦਾ ਰਹੋ, ਕਿਉਂਕਿ ਗਾ ਗਾ ਕੇ ਉਹਦੇ ਤੱਕ ਪਹੁੰਚਿਆ ਜਾ ਸਕਦਾ ਹੈ। ਇਸ ਕਰਕੇ ਗਾਉਣਾ, ਸੁਣਨਾ
ਗੁਰੂ ਨਾਨਕ ਦੇਵ ਸਾਹਿਬ ਜੀ ਨੇ ਇਹਦਾ ਬੜਾ ਮਹਾਨ ਗੁਣ ਦੱਸਿਆ ਤੇ ਅੱਗੇ ਪਾਤਸ਼ਾਹ ਜੀ ਫਰਮਾਉਂਦੇ ਹਨ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰਮੁਖ ਦਾ ਭਾਵ ਹੈ ਗੁਰੂ ਵੱਲ ਮੁਖ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ। ਗੁਰੂ ਦਾ ਬਚਨ ਧਾਰਨ ਕਰ ਲੈਣਾ, ਗੁਰੂ ਵੱਲ ਮੁਖ ਕਰ ਲੈਣਾ, ਗੁਰੂ ਦਾ ਉਪਦੇਸ਼, ਇਹੀ ਸਾਡੇ ਲਈ ਸਭ ਤੋਂ ਵੱਡਾ ਗਿਆਨ ਹੈ। ਨਾਦੰ ਦਾ ਭਾਵ ਹੈ ਗਿਆਨ ਸ਼ਬਦ। ਗੁਰਮੁਖ ਨਾਦੰ ਗੁਰਮੁਖ ਵੇਦੰ, ਵੇਦੰ ਦਾ ਭਾਵ ਵੀ ਗਿਆਨ ਹੈ। ਗੁਰਮੁਖ ਰਹਿਆ ਸਮਾਈ, ਔਰ ਗੁਰੂ ਰਾਹੀਂ ਇਹ ਸਮਝ ਆਉਂਦੀ ਹੈ ਵੀ ਸਭ ਜਗ੍ਹਾ ਪ੍ਰਮਾਤਮਾ ਵਸਿਆ ਹੋਇਆ। ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਗੁਰੂ ਹੀ ਸਾਡੇ ਲਈ ਵਿਸ਼ਨੂੰ ਹੈ, ਗੁਰੂ ਹੀ ਸਾਡੇ ਲਈ ਸ਼ਿਵ ਜੀ ਹੈ, ਗੁਰੂ ਹੀ ਸਾਡੇ ਲਈ ਮਾਈ ਪਾਰਬਤੀ ਹੈ। ਜੇ ਹੋ ਜਾਣਾ ਆਖਾਂ ਨਾਹੀਂ ਕਹਿਣਾ ਕਥਨ ਨਾ ਜਾਈ। ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਨੇ, ਜੇ ਹੋਂ ਜਾਣਾ ਆਖਾਂ ਨਾਹੀਂ, ਜੇ ਉਹਨੂੰ ਜਾਣ ਵੀ ਲਿਆ ਜਾਏ ਨਾ ਪਰ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉਂ? ਕਿਉਂਕਿ ਇਹ ਰਸਨਾ ਬੜੀ ਛੋਟੀ ਹੈ, ਸ਼ਬਦ ਬੜੇ ਛੋਟੇ ਨੇ, ਪ੍ਰਮਾਤਮਾ ਦੇ ਗੁਣ ਬੜੇ ਮਹਾਨ ਨੇ ਔਰ ਬੇਅੰਤ ਨੇ। ਸ਼ਬਦਾਂ ਦੇ ਭਾਂਡੇ ਛੋਟੇ ਪੈ ਜਾਂਦੇ ਨੇ। ਗੁਰਾ ਇੱਕ ਦੇ ਬੁਝਾਈ। ਗੁਰਾ ਦਾ ਭਾਵ ਹੈ, ਹੇ ਗੁਰੂ ਇੱਕ ਗੱਲ ਮੈਨੂੰ ਸਮਝਾ ਦੇ, ਇੱਕ ਗੱਲ ਮੇਰੇ ਹਿਰਦੇ 'ਚ ਵਸਾ ਦੇ। ਕਿਹੜੀ? ਗੁਰਾ ਇੱਕ ਦੇ ਬੁਝਾਈ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਜਿਹੜਾ ਸਾਰੇ ਜੀਵਾਂ ਦਾ ਦਾਤਾ ਹੈ ਉਹ ਕਦੇ ਮੇਰੇ ਤੋਂ ਵਿਸਰ ਨਾ ਜਾਵੇ, ਕਦੇ ਦੂਰ ਨਾ ਹੋ ਜਾਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਪ੍ਰਮਾਤਮਾ ਨਾਲ ਜੁੜਨ ਦਾ ਜਿਹੜਾ ਤਰੀਕਾ ਦੱਸਿਆ ਉਹ ਹੈ ਯਾਦ। ਉਹਨੂੰ ਯਾਦ ਕਰਨਾ, ਉਹਦੇ ਗੁਣ ਗਾਉਣੇ। ਜੇ ਅਸੀਂ ਦੁਨੀਆ ਦੇ ਵਿੱਚ ਵੀ ਵੇਖੀਏ ਨਾ ਤਾਂ ਯਾਦ ਦੇ ਨਾਲ ਹੀ ਸਾਰੇ ਸੰਬੰਧ ਜੁੜਦੇ ਨੇ। ਜਿਵੇਂ ਅਸੀਂ ਕਈ ਵਾਰੀ ਕਿਤੇ ਕੁਝ ਸੱਜਣ ਬੈਠੇ ਹੋਣ, ਅਸੀਂ ਕਿਸੇ ਨੂੰ ਪੁੱਛਦੇ ਹਾਂ, ਦੋ ਜਣੇ ਬੈਠੇ ਹੋਣ ਵੀ ਇਹ ਤੁਹਾਡਾ ਕੀ ਲੱਗਦਾ, ਇੱਕ ਨੂੰ ਪੁੱਛੀਏ ਤੇ ਦੂਜਾ ਕਹਿੰਦਾ ਬਈ ਇਹ ਸਾਡਾ ਬਹੁਤ ਨੇੜਿਓਂ ਹੈ। ਹਾਲਾਂਕਿ ਉਹ ਬੰਦਾ ਭਾਵੇਂ ਨੇੜੇ ਬੈਠਾ ਹੋਵੇ ਜਾਂ ਉਹ 10,000 ਕਿਲੋਮੀਟਰ 'ਤੇ ਵੀ ਬੈਠਾ ਹੋਵੇ। ਅਸੀਂ ਕਿਸੇ ਨੂੰ ਪੁੱਛ ਲਈ ਵੀ ਉਹ ਫਲਾਣਾ ਬੰਦਾ ਤੁਹਾਡਾ ਕੀ ਲੱਗਦਾ, ਉਹ ਕਿਸੇ ਹੋਰ ਦੇਸ਼ 'ਚ ਰਹਿੰਦਾ ਹੋਏ, ਉਹ ਝੱਟ ਕਹੇਗਾ ਵੀ ਸਾਡਾ ਬਹੁਤ ਨੇੜਿਓਂ ਹੈ। ਕਿਉਂ? ਕਿਉਂਕਿ ਉਹ ਬੇਸ਼ੱਕ ਭਾਵੇਂ ਦੂਰ ਹੈ, ਉਹ ਸਾਡੀਆਂ ਯਾਦਾਂ ਨਾਲ ਜੁੜਿਆ ਹੋਇਆ, ਉਹ ਸਾਡੇ ਨਾਲ ਜੁੜਿਆ ਹੋਇਆ, ਇਸ ਕਰਕੇ ਦੂਰ ਹੁੰਦਾ ਵੀ ਉਹ ਨੇੜੇ ਹੈ। ਔਰ ਕਈ ਵਾਰੀ ਦੋ ਜਣੇ ਬੈਠੇ ਹੋਣ, ਅਸੀਂ ਉਹਨੂੰ ਬਾਅਦ 'ਚ ਪੁੱਛ ਲਈਏ ਇੱਕ ਜਣੇ ਵੀ ਤੁਹਾਡੇ ਨਾਲ ਬੈਠਾ ਸੀ ਕੌਣ ਸੀ, ਤੂੰ ਕਹੇਗਾ ਵੀ ਸਾਡਾ ਕੋਈ ਦੂਰੋਂ ਲੱਗਦਾ, ਦੂਰੋਂ ਹੈ। ਮਤਲਬ ਨੇੜੇ ਬੈਠਾ ਵੀ ਦੂਰ ਦਾ ਹੋ ਗਿਆ ਤੇ ਦੂਰ ਬੈਠਾ ਵੀ ਨੇੜੇ ਦਾ ਹੋ ਗਿਆ। ਜਿਹੜਾ ਦੂਰ ਰਹਿੰਦਾ ਜੇ ਉਹ ਯਾਦਾਂ 'ਚ ਹੈ ਤੇ ਉਹ ਬਹੁਤ ਨੇੜੇ ਹੈ, ਤੇ ਜੇ ਕੋਈ ਨੇੜੇ ਰਹਿੰਦਾ ਜੇ ਉਹ ਚਿੱਤ ਵਿੱਚ ਨਹੀਂ, ਜੇ ਉਹ ਯਾਦਾਂ 'ਚ ਨਹੀਂ ਤੇ ਉਹ ਬਹੁਤ ਦੂਰ ਹੈ। ਜੇ ਪ੍ਰਮਾਤਮਾ ਯਾਦ 'ਚ ਹੈ ਤੇ ਉਹ ਬਹੁਤ ਨੇੜੇ ਹੈ, ਤੇ ਜੇ ਯਾਦਾਂ 'ਚ ਨਹੀਂ ਤੇ ਫਿਰ ਸਾਡੇ ਤੋਂ ਬਹੁਤ ਦੂਰ ਹੋ ਜਾਂਦਾ। ਸਾਨੂੰ ਲੱਗਣ ਲੱਗ ਪੈਂਦਾ ਵੀ ਉਹ ਬਹੁਤ ਦੂਰ ਹੈ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। 6ਵੀਂ ਪੌੜੀ ਵਿੱਚ ਗੁਰੂ ਨਾਨਕ ਦੇਵ ਸਾਹਿਬ ਬਖਸ਼ਿਸ਼ ਕਰਦੇ ਨੇ, ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੇ ਕਹਿ ਨਾਏ ਕਰੀ। ਤੀਰਥਾਂ ਤੇ ਇਸ਼ਨਾਨ ਕਰਨਾ, ਜੇ ਮੈਂ ਤੀਰਥਾਂ ਤੇ ਇਸ਼ਨਾਨ ਕਰਕੇ ਤੈਨੂੰ ਚੰਗਾ ਲੱਗਦਾ, ਮੇਰਾ ਤੀਰਥਾਂ ਤੇ ਜਾਣਾ, ਉੱਥੇ ਨਹਾਉਣਾ, ਇਸ਼ਨਾਨ ਕਰਨਾ ਜੇ ਤੈਨੂੰ ਚੰਗਾ ਲੱਗਦਾ ਫਿਰ ਤੇ ਠੀਕ ਹੈ। ਤੀਰਥ ਨਾਵਾਂ ਜੇ ਤਿਸ ਭਾਵਾਂ ਵਿਣ ਭਾਣੈ ਵਿਣ ਭਾਣੇ ਕੇ ਨਹਾਏ ਕਰੀ। ਪਰ ਜੇ ਤੈਨੂੰ ਚੰਗਾ ਹੀ ਨਹੀਂ ਲੱਗਦਾ ਵੀ ਤੀਰਥਾਂ ਤੇ ਜਾ ਕੇ ਇਕੱਲਾ ਇਸ਼ਨਾਨ ਕਰਨ ਨਾਲ ਕੁਝ ਨਹੀਂ ਹੋਣਾ, ਤੇ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਫਿਰ ਉਹਦਾ ਕੀ ਫਾਇਦਾ। ਜੇ ਤੀਸਿਰ ਠਿਉ ਪਾਈ ਵੇਖਾਂ ਵਿਣ ਕਰਮਾ ਕੇ ਮਿਲੈ ਲਈ। ਜਿੰਨੀ ਸ੍ਰਿਸ਼ਟੀ ਵਾਹਿਗੁਰੂ ਜੀ ਤੁਸੀਂ ਪੈਦਾ ਕੀਤੀ ਹੈ, ਬਿਨਾਂ ਕਰਮਾਂ ਤੋਂ ਕਿਸੇ ਨੂੰ ਕੁਝ ਨਹੀਂ ਮਿਲਦਾ ਜਿੰਨਾ ਚਿਰ ਤੇਰੀ ਬਖਸ਼ਿਸ਼ ਨਹੀਂ ਹੁੰਦੀ। ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਇੱਕ ਸਿੱਖਿਆ ਵੀ ਅੰਦਰ ਵਸ ਗਈ ਨਾ ਤੇ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਫਿਰ ਮੱਤ ਦੇ ਵਿੱਚੋਂ ਹੀ ਹੀਰੇ ਮੋਤੀ ਪੈਦਾ ਹੋਣ ਲੱਗ ਪੈਂਦੇ ਨੇ। ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਔਰ ਜਿਹੜੇ ਉਹ ਵਿਚਾਰ ਮੱਤ ਚੋਂ ਪੈਦਾ ਹੁੰਦੇ ਨੇ ਨਾ ਗੁਰੂ ਦੀ ਸਿੱਖਿਆ ਸੁਣਨ ਤੋਂ ਬਾਅਦ, ਉਹ ਵਿਚਾਰ ਹੀਰੇ ਮੋਤੀਆਂ ਵਰਗੇ ਕੀਮਤੀ ਹੁੰਦੇ ਨੇ। ਇੱਕ ਇੱਕ ਸ਼ਬਦ ਬੜਾ ਕੀਮਤੀ ਹੁੰਦਾ ਹੈ ਜਿਨ੍ਹਾਂ ਦੇ ਅੰਦਰ ਗੁਰੂ ਦਾ ਉਪਦੇਸ਼ ਵਸ ਜਾਂਦਾ ਹੈ, ਔਰ ਜਿਹਦੇ ਤੇ ਗੁਰੂ ਕਿਰਪਾ ਕਰ ਦਿੰਦਾ, ਜੀਵਨ ਬਦਲ ਦਿੰਦਾ।
ਤੁਸੀਂ ਬਾਬਾ ਬਿਧੀ ਚੰਦ ਦਾ ਜੀਵਨ ਕਦੇ ਪੜ੍ਹ ਕੇ ਵੇਖਿਓ। ਬਾਬਾ ਬਿਧੀ ਚੰਦ ਜੀ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸਮੇਂ, ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸਮੇਂ ਬੜੀ ਵੱਡੀ ਸੇਵਾ ਨਿਭਾਈ। ਪਰ ਬਾਬਾ ਬਿਧੀ ਚੰਦ ਜੀ ਦਾ ਜਿਹੜਾ ਪਿਛੋਕੜ ਦਾ ਜੀਵਨ ਸੀ, ਗੁਰੂ ਘਰ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਦਾ ਜੀਵਨ ਜਿਹੜਾ ਉਹ ਚੋਰੀਆਂ ਆਦਿਕ ਨਾਲ ਭਰਿਆ ਹੋਇਆ ਸੀ। ਬਹੁਤ ਵੱਡੀਆਂ ਵੱਡੀਆਂ ਚੋਰੀਆਂ ਕਰਦੇ ਹੁੰਦੇ ਸੀ, ਡਾਕੇ ਮਾਰਦੇ ਹੁੰਦੇ ਸੀ। ਔਰ ਉਹਨਾਂ ਦੇ ਜੀਵਨ ਵਿੱਚੋਂ ਇਹ ਸਾਨੂੰ ਪੜ੍ਹਨ ਵਾਸਤੇ ਮਿਲਦਾ ਹੈ ਵੀ ਇੱਕ ਵਾਰੀ ਉਹਨਾਂ ਨੇ ਨਾ ਕਿਸੇ ਦੇ ਮੱਝਾਂ ਵਾਲੇ ਵਾੜੇ ਦੇ ਵਿੱਚੋਂ ਬਹੁਤ ਸਾਰੀਆਂ ਮੱਝਾਂ ਚੁਰਾ ਲਈਆਂ ਗੁਰੂ ਅਰਜਨ ਦੇਵ ਸਾਹਿਬ ਦੇ ਸਮੇਂ। ਗੁਰੂ ਘਰ ਵਿੱਚ ਆਉਣ ਤੋਂ ਪਹਿਲਾਂ ਮੱਝਾਂ ਚੁਰਾ ਲਈਆਂ, ਰਾਤ ਨੂੰ ਮੱਝਾਂ ਚੋਰੀ ਕੀਤੀਆਂ। ਘਰ ਵਾਲੇ ਜਾਗ ਪਏ ਜਾਂ ਉਹਨਾਂ ਨੂੰ ਕਿਸੇ ਨੇ ਦੱਸਤਾ। ਉਹਨਾਂ ਨੇ ਜਦੋਂ ਆ ਕੇ ਵੇਖਿਆ ਵਾੜੇ 'ਚ ਵੀ ਸਾਰੀਆਂ ਮੱਝਾਂ ਚੋਰੀ ਹੋ ਗਈਆਂ। ਔਰ ਹੌਲੀ ਹੌਲੀ ਉਹ ਪੈਰ ਦੱਬਦੇ ਦੱਬਦੇ ਵੀ ਕਿੱਧਰ ਨੂੰ ਲੈ ਕੇ ਗਏ ਆ, ਮਗਰ ਚੱਲ ਪਏ। ਬਾਬਾ ਬਿਧੀ ਚੰਦ ਜੀ ਨੂੰ ਵੀ ਪਤਾ ਲੱਗਾ ਵੀ ਪਿੱਛੇ ਪਿੱਛੇ ਮਾਲਕ ਆ ਰਹੇ ਨੇ। ਉਹ ਮੱਝਾਂ ਉਹਨਾਂ ਨੇ ਇੱਕ ਛੱਪੜ 'ਚ ਵਾੜ ਦਿੱਤੀਆਂ। ਹੁਣ ਡਰ ਵੀ ਸੀ ਵੀ ਕਿਤੇ ਫੜਿਆ ਨਾ ਜਾਵਾਂ। ਤੇ ਫਿਰ ਇੱਕ ਗੁਰਮੁਖ ਪਿਆਰੇ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਦੱਸਿਆ ਵੀ ਐਵੇਂ ਐਵੇਂ ਮਾਲਕ ਪਿੱਛੇ ਆ ਰਹੇ ਆ ਤੇ ਹੁਣ ਕੀ ਬਣੇਗਾ। ਤੇ ਭਾਈ ਬਿਧੀ ਚੰਦ ਜੀ ਗੁਰੂ ਅਰਜਨ ਦੇਵ ਸਾਹਿਬ ਦੇ ਚਰਨਾਂ 'ਚ ਆ ਗਏ। ਗੁਰੂ ਅਰਜਨ ਦੇਵ ਸਾਹਿਬ ਜੀ ਦਾ ਦਰਬਾਰ ਸਜਿਆ ਹੋਇਆ ਸੀ, ਉੱਥੇ ਆ ਕੇ ਬਹਿ ਗਏ ਤਾਂ ਕਿ ਮੈਂ ਜਿਹੜੇ ਮਾਲਕ ਨੇ ਉਹ ਮੈਨੂੰ ਫੜ ਨਾ ਲੈਣ ਔਰ ਉਹਨਾਂ ਤੋਂ ਮੇਰਾ ਬਚਾਅ ਹੋ ਸਕੇ। ਗੁਰੂ ਅਰਜਨ ਦੇਵ ਸਾਹਿਬ ਦਾ ਉਪਦੇਸ਼ ਜਦੋਂ ਸੁਣਿਆ, ਅੰਦਰੋਂ ਇਹ ਆਵਾਜ਼ ਉੱਠੀ ਬਈ ਮੈਂ ਤੇ ਬੜੇ ਗਲਤ ਰਸਤੇ 'ਤੇ ਜਾ ਰਿਹਾ, ਜਿਹੜਾ ਮੈਂ ਚੋਰੀਆਂ ਵਾਲਾ ਰਸਤਾ ਫੜਿਆ ਹੋਇਆ, ਉਹ ਤੇ ਰਾਹ ਹੀ ਗਲਤ ਹੈ। ਗੁਰੂ ਅਰਜਨ ਦੇਵ ਸਾਹਿਬ ਦੇ ਚਰਨਾਂ 'ਚ ਜਦੋਂ ਨਮਸਕਾਰ ਕੀਤੀ ਤੇ ਗੁਰੂ ਅਰਜਨ ਦੇਵ ਸਾਹਿਬ ਨੇ ਥਾਪੜਾ ਦਿੱਤਾ। ਮੁਸਕਰਾਏ ਗੁਰੂ ਅਰਜਨ ਦੇਵ ਸਾਹਿਬ ਜੀ ਔਰ ਇਸ ਤਰ੍ਹਾਂ ਦੀ ਨਦਰ ਪਾਈ, ਨਾਨਕ ਨਦਰੀ ਨਦਰ ਨਿਹਾਲ। ਬਾਬਾ ਬਿਧੀ ਚੰਦ ਜੀ ਦਾ ਪੂਰਾ ਜੀਵਨ ਹੀ ਬਦਲ ਦਿੱਤਾ। ਉਸ ਦਿਨ ਤੋਂ ਬਾਬਾ ਬਿਧੀ ਚੰਦ ਜੀ ਨੇ ਚੋਰੀਆਂ ਤੋਂ ਤੌਬਾ ਕਰ ਲਈ ਤੇ ਗੁਰੂ ਘਰ ਦੀ ਸੇਵਾ ਦੇ ਵਿੱਚ ਜੁੜ ਗਏ। ਫਿਰ ਬਾਬਾ ਬਿਧੀ ਚੰਦ ਜੀ ਦਾ ਪੂਰਾ ਜਿਹੜਾ ਜੀਵਨ ਹੈ ਉਹ ਗੁਰੂ ਘਰ ਦੀ ਸੇਵਾ ਕਰਦਿਆਂ ਲੰਘਿਆ। ਭਾਵੇਂ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ 2 ਘੋੜੇ ਲਿਆਉਣ ਦੀ ਗੱਲ ਹੋਵੇ, ਚਾਹੇ ਜੰਗਾਂ ਵਿੱਚ ਹਿੱਸਾ ਲੈਣ ਦੀ ਗੱਲ ਹੋਵੇ, ਚਾਹੇ ਗੁਰੂ ਅਰਜਨ ਦੇਵ ਸਾਹਿਬ ਜਦੋਂ ਲਾਹੌਰ ਵਿੱਚ ਸ਼ਹਾਦਤ ਦਿੰਦੇ ਨੇ ਉਦੋਂ ਨਾਲ ਜਾਣ ਦੀ ਗੱਲ ਹੋਏ, ਸਾਰੀਆਂ ਸੇਵਾਵਾਂ ਵੱਧ ਤੋਂ ਵੱਧ ਉਹਨਾਂ ਨੇ ਯੋਗਦਾਨ ਪਾਇਆ। ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਇੱਕ ਸਿੱਖਿਆ ਵੀ ਵਸ ਗਈ ਨਾ ਅੰਦਰ, ਜੀਵਨ ਪਲਟ ਜਾਂਦਾ ਹੈ। ਜੀਵਨ ਪਲਟਣ ਲਈ ਤੇ ਗੁਰੂ ਸਾਹਿਬ ਦੀ ਬਾਣੀ ਦੀ ਇੱਕ ਪੰਕਤੀ ਹੋਈ ਬਹੁਤ ਹੁੰਦੀ ਹੈ। ਇੱਕ ਪੰਕਤੀ ਵਸ ਜਾਏ ਨਾ ਤੇ ਪੂਰਾ ਜੀਵਨ ਬਦਲ ਜਾਂਦਾ। ਇੱਕ ਸ਼ਬਦ ਬਹੁਤ ਹੈ। ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਇੱਕ ਸ਼ਬਦ ਆ ਗਿਆ ਨਾ, ਵਸ ਗਿਆ, ਪੂਰਾ ਜੀਵਨ ਬਦਲ ਜਾਏਗਾ। ਸੱਜਣ ਠੱਗ ਨੇ ਉਹ ਸ਼ਬਦ ਹੀ ਸੁਣਿਆ ਸੀ ਨਾ, ਉਜਲ ਕਹਿਹਾਂ ਚਿਲਕ ਨਾ ਘੂਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ। ਇਹਦੇ 'ਚ ਮਹਾਰਾਜ ਨੇ ਕਿਹਾ ਸੀ, ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀ ਹੈ ਤਿੱਥੈ ਖੜੇ ਦਿਸਨ। ਸੱਜਣ ਦੀ ਧਰਮਸ਼ਾਲਾ 'ਚ ਸ਼ਬਦ ਹੀ ਗਾਇਨ ਕੀਤਾ ਸੀ ਨਾ ਗੁਰੂ ਨਾਨਕ ਦੇਵ ਸਾਹਿਬ ਨੇ ਰਵਾਬ ਦੇ ਉੱਤੇ, ਤੇ ਇੱਕ ਸ਼ਬਦ ਨੇ ਪੂਰਾ ਜੀਵਨ ਹੀ ਪਲਟ ਦਿੱਤਾ ਸੱਜਣ ਦਾ। ਇੱਕ ਸ਼ਬਦ ਬਹੁਤ ਹੁੰਦਾ ਜੀਵਨ ਬਦਲਣ ਵਾਸਤੇ, ਇੱਕ ਪੰਕਤੀ ਬਹੁਤ ਹੁੰਦੀ ਹੈ। ਤੇ ਜੇ ਨਹੀਂ ਜੀਵਨ ਬਦਲਣਾ, ਫਿਰ ਭਾਵੇਂ ਸਾਰਾ ਜੀਵਨ ਹੀ ਬਾਣੀ ਪੜ੍ਹਦੇ ਰਹੋ, ਨਾਲ ਝੂਠ ਵੀ ਬੋਲਦੇ ਰਹੋ, ਠੱਗੀਆਂ ਵੀ ਮਾਰਦੇ ਰਹੋ, ਲੋਕਾਂ ਨੂੰ ਧੋਖੇ ਵੀ ਦਿੰਦੇ ਰਹੋ। ਔਰ ਜੇ ਗੁਰੂ ਦੀ ਬਖਸ਼ਿਸ਼ ਹੋ ਗਈ, ਇੱਕ ਪੰਕਤੀ ਨੂੰ ਹੀ ਵਿਚਾਰ ਲਿਆ, ਇੱਕ ਸ਼ਬਦ ਹੀ ਵਿਚਾਰ ਲਿਆ, ਪੂਰੇ ਦਾ ਪੂਰਾ ਜੀਵਨ ਹੀ ਪਲਟ ਜਾਏਗਾ। ਸੋ ਸਤਿਗੁਰੂ ਫਰਮਾਉਂਦੇ ਨੇ, ਗੁਰਾ ਇੱਕ ਦੇਹ 부ਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੇ ਗੁਰੂ, ਇਸ ਤਰ੍ਹਾਂ ਦੀ ਕਿਰਪਾ ਕਰ ਦੇ, ਇਸ ਤਰ੍ਹਾਂ ਦੀ ਦਾਤ ਬਖਸ਼ ਦੇ, ਇੱਕ ਉਪਦੇਸ਼ ਸਾਡੇ ਹਿਰਦੇ 'ਚ ਵਸਾ ਦੇ। ਸਭਨਾ ਜੀਆਂ ਕਾ ਇੱਕ ਦਾਤਾ, ਜਿਹੜਾ ਸਾਰੇ ਦੁਨੀਆ ਦਾ, ਬ੍ਰਹਿਮੰਡ ਦਾ ਮਾਲਕ ਹੈ, ਉਹ ਮੇਰੀਆਂ ਯਾਦਾਂ 'ਚੋਂ ਕਦੇ ਵੀ ਨਾ ਨਿਕਲੇ। ਕਿਉਂਕਿ ਜਿਹੜੀ ਚੀਜ਼ ਖਿਆਲਾਂ 'ਚੋਂ ਨਿਕਲ ਜਾਂਦੀ ਹੈ ਉਹ ਹੌਲੀ ਹੌਲੀ ਦੂਰ ਹੋ ਜਾਂਦੀ ਹੈ, ਔਰ ਜਿਹੜੀ ਗੱਲ ਖਿਆਲਾਂ 'ਚ ਰਵੇ ਉਹ ਹਮੇਸ਼ਾ ਨੇੜੇ ਰਹਿੰਦੀ ਹੈ। ਜੇ ਉਹਦੀ ਯਾਦ ਸਾਡੇ ਖਿਆਲਾਂ 'ਚ ਹੈ, ਉਹ ਸਦਾ ਹੀ ਨੇੜੇ ਹੈ। ਜੇ ਉਹ ਖਿਆਲਾਂ 'ਚੋਂ ਨਿਕਲ ਗਿਆ, ਯਾਦਾਂ 'ਚੋਂ ਨਿਕਲ ਗਿਆ, ਤੇ ਫਿਰ ਵਿੱਥ ਜਿਹੜੀ ਆ ਉਹ ਵੱਧਦੀ ਜਾਏਗੀ। 7ਵੀਂ ਪੌੜੀ 'ਚ ਬਖਸ਼ਿਸ਼ ਕਰ ਰਹੇ ਨੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਸਦੀਆਂ ਤੋਂ ਨਾ ਮਨੁੱਖ ਨੂੰ ਲੰਬੇ ਜੀਵਨ ਦੀ ਬੜੀ ਲਾਲਸਾ ਰਹੀ ਹੈ ਕਿ ਮੇਰਾ ਜੀਵਨ ਲੰਬਾ ਹੋ ਜਾਏ, ਮੈਂ ਬਹੁਤ ਲੰਮਾ ਸਮਾਂ ਧਰਤੀ 'ਤੇ ਰਹਿ ਪਾਵਾਂ। ਪੁਰਾਣੇ ਸਮਿਆਂ ਦੀ ਗੱਲ ਕਰੀਏ ਨਾ, ਤੇ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਦੀ ਖੋਜ ਵਿੱਚ ਰਹੇ
ਵੀ ਕੋਈ ਇਸ ਤਰ੍ਹਾਂ ਦੀ ਜੜੀ ਬੂਟੀ ਮਿਲ ਜੇ ਜਿਹਦੇ ਨਾਲ ਮੇਰਾ ਜੀਵਨ ਲੰਬਾ ਹੋ ਜਾਏ। ਕੋਈ ਆਬੇ ਹਯਾਤ ਦੀ ਖੋਜ ਵਿੱਚ ਰਿਹਾ ਵੀ ਇਸ ਤਰ੍ਹਾਂ ਦਾ ਕੋਈ ਆਬੇ ਹਯਾਤ ਮਿਲ ਜਾਏ ਜਿਹਦੇ ਨਾਲ ਜੀਵਨ ਲੰਬਾ ਹੋ ਜਾਏ। ਬਹੁਤ ਸਾਰੇ ਜੋਗੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਜਿਹੜੇ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਦੇ ਰਹੇ, ਸਾਵਾਂ ਨੂੰ ਰੋਕ ਲੈਣਾ, ਲੰਮੇ ਸਮੇਂ ਤੱਕ ਸਾਵਾਂ ਨੂੰ ਰੋਕੀ ਰੱਖਣਾ ਤਾਂ ਕਿ ਜੀਵਨ ਲੰਮਾ ਜਿਉ ਸਕੀਏ। ਪਰ ਗੁਰੂ ਨਾਨਕ ਦੇਵ ਸਾਹਿਬ ਫਰਮਾਉਂਦੇ ਨੇ, ਜੇ ਜੁਗ ਚਾਰੇ ਆਰਜਾ, ਜੇ ਇੱਕ ਮਨੁੱਖ ਦੀ ਉਮਰ 4 ਯੁੱਗਾਂ ਜਿੰਨੀ ਹੋ ਜਾਏ। ਅਸੀਂ ਤੇ 100 ਸਾਲ 125 ਸਾਲ ਤੱਕ ਮਨੁੱਖ ਵੱਧ ਤੋਂ ਵੱਧ ਜਿਉਣ ਦੀ ਲਾਲਸਾ ਰੱਖਦਾ ਹੈ। ਸਤਿਗੁਰੂ ਕਹਿੰਦੇ ਨੇ ਤੁਸੀਂ 100-150 ਸਾਲ ਛੱਡੋ, ਜੇ 4 ਯੁੱਗਾਂ ਜਿੰਨੀ ਵੀ ਉਮਰ ਹੋ ਜਾਏ, ਹਜ਼ਾਰਾਂ ਲੱਖਾਂ ਸਾਲ ਹੋਰ ਦਸੂਣੀ ਹੋਏ, ਇਸ ਤੋਂ ਵੀ 10 ਗੁਣਾ, ਮੰਨ ਲਓ ਗਿਣਤੀ ਤਾਂ ਬਹੁਤ ਜ਼ਿਆਦਾ ਵੱਧ ਗਈ, ਇਕੱਲੇ 4 ਯੁੱਗ ਹੀ ਨਹੀਂ, 4 ਯੁੱਗ ਦੇ ਵੀ 10 ਗੁਣਾ, 40 ਯੁੱਗ। ਸਤਿਗੁਰੂ ਫਰਮਾਉਂਦੇ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ। ਕੱਲਾ ਉਮਰ ਹੀ ਨਾ ਵਧੇ, ਦੁਨੀਆ ਦੇ ਵਿੱਚ ਨਾਮ ਵੀ ਬੜਾ ਹੋ ਜਾਏ, ਪ੍ਰਸਿੱਧੀ ਹੋ ਜਾਏ। ਮੰਨ ਲਓ, ਇਮੈਜਿਨ ਕਰੋ ਇੱਕ ਬੰਦੇ ਦੀ ਉਮਰ ਲੱਖਾਂ ਸਾਲ ਹੋਵੇ, ਦੁਨੀਆ 'ਤੇ ਨਾਮ ਵੀ ਬੜਾ ਹੋਵੇ, ਵਡਿਆਈ ਵੀ ਬੜੀ ਹੋਵੇ। ਹੁਣ ਕਈ ਵਾਰੀ ਇੰਝ ਹੁੰਦਾ ਵੀ ਚਲੋ ਬੰਦੇ ਦੀ ਵਡਿਆਈ ਬਹੁਤ ਹੈ, ਕਿਸੇ ਬੰਦੇ ਨੂੰ ਪਿੰਡ 'ਚ ਲੋਕ ਜਾਣਦੇ ਆ, ਕਿਸੇ ਨੂੰ ਸ਼ਹਿਰ ਤੱਕ ਜਾਣਦੇ ਆ, ਕਿਸੇ ਨੂੰ ਸਟੇਟ ਤੱਕ ਜਾਣਦੇ ਆ, ਕੋਈ ਬਹੁਤਾ ਪ੍ਰਸਿੱਧ ਹੋਏ ਉਹਨੂੰ ਪੂਰੇ ਦੇਸ਼ 'ਚ ਜਾਣਦੇ ਆ, ਔਰ ਕਈ ਇਸ ਤਰ੍ਹਾਂ ਦੇ ਹੁੰਦੇ ਜਿਹਨਾਂ ਨੂੰ ਪੂਰੀ ਦੁਨੀਆ ਜਾਣਦੀ ਹੈ। ਪਰ ਜਿਹਨੂੰ ਪੂਰੀ ਦੁਨੀਆ ਵੀ ਜਾਣਦੀ ਹੈ ਉਹਦੀ ਉਮਰ ਵੀ ਬੜੀ ਛੋਟੀ ਹੋਈ ਹੁੰਦੀ ਹੈ, ਕੋਈ 90-100 ਸਾਲ ਤੱਕ ਵੱਧ ਤੋਂ ਵੱਧ ਕੋਈ ਜਿਉਂ ਲਏਗਾ। ਮਹਾਰਾਜ ਕਹਿੰਦੇ ਨਹੀਂ, ਲੱਖਾਂ ਕਰੋੜਾਂ ਸਾਲ ਉਮਰ ਹੋਵੇ, ਦੁਨੀਆ 'ਚ ਨਾਮ ਵੀ ਬੜਾ ਹੋਏ, ਨਵਾਂ ਖੰਡਾਂ ਵਿੱਚ ਜਾਣੀ ਹੈ, ਨਾਲ ਚੱਲੇ ਸਭ ਕੋਏ। ਕੱਲਾ ਲੋਕ ਜਾਣਦੇ ਹੀ ਨਾ ਹੋਣ, ਇੱਜ਼ਤ ਵੀ ਕਰਦੇ ਹੋਣ, ਮੰਨ ਲਓ ਜਿੱਧਰ ਜਾਂਦਾ ਹੋਵੇ ਮਗਰ ਦੁਨੀਆ ਚੱਲਦੀ ਹੋਵੇ। ਜੇ ਇੱਕੋ ਬੰਦਾ ਆਪਣੇ ਮੂੰਹ 'ਚੋਂ ਬੋਲ ਕੱਢਦਾ ਹੋਵੇ ਤੇ ਲੋਕ ਮਗਰ ਤੁਰਦੇ ਹੋਣ ਉਹ ਬੋਲ ਸੁਣ ਕੇ। ਚੰਗਾ ਨਾਉ ਰਖਾਏ ਕਹਿ, ਜਸ ਕੀਰਤ ਜਗ ਲੈ। ਉਹਦਾ ਨਾਮ ਬੜਾ ਹੋਵੇ ਦੁਨੀਆ 'ਚ, ਵਡਿਆਈ ਬੜੀ ਹੋਵੇ, ਲੋਕ ਵਾਹ ਕਰਦੇ ਹੋਣ। ਪਰ ਸਤਿਗੁਰੂ ਫਰਮਾਉਂਦੇ ਵੀ ਜੇ ਇੰਨਾ ਕੁਝ ਵੀ ਹੋ ਗਿਆ ਨਾ, ਉਮਰ ਵੀ ਬੜੀ ਲੰਮੀ ਹੋ ਗਈ, ਨਾਮ ਵੀ ਬੜਾ ਹੋ ਗਿਆ, ਇੱਜ਼ਤ ਵੀ ਬੜੀ ਹੋ ਗਈ, ਸਨਮਾਨ ਵੀ ਬੜਾ ਹੋ ਗਿਆ, ਸਭ ਕੁਝ ਮਿਲ ਗਿਆ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਜੇ ਉਹਦੀ ਨਜ਼ਰ 'ਚ ਨਹੀਂ ਨਾ ਆਇਆ, ਸਤਿਗੁਰੂ ਫਰਮਾਉਂਦੇ ਉਹਨੂੰ ਕੋਈ ਨਹੀਂ ਪੁੱਛਦਾ, ਉਹਨੂੰ ਕੋਈ ਨਹੀਂ ਜਾਣਦਾ। ਜੇ ਉਹ ਪ੍ਰਮਾਤਮਾ ਦੀ ਨਜ਼ਰ 'ਚ ਨਹੀਂ ਆਇਆ, ਉਹਦੀ ਕੱਖ ਵੀ ਵੈਲਿਊ ਨਹੀਂ ਜੇ ਪੂਰੀ ਦੁਨੀਆ ਵੀ ਉਹਨੂੰ ਜਾਣਦੀ ਹੈ। ਵੇਖੋ ਨਦਰ ਵਿੱਚ ਆਉਣ ਦੀ ਕਿੱਡੀ ਵੱਡੀ ਮਹਾਨਤਾ ਹੈ। ਨਾਨਕ ਨਦਰੀ ਨਦਰ ਨਿਹਾਲ, ਇੱਕ ਮਾਮੂਲੀ ਜਿਹਾ ਬੰਦਾ ਵੀ ਜੋ ਉਹਦੀ ਨਜ਼ਰ 'ਚ ਆ ਗਿਆ ਤੇ ਉਹ ਮਹਾਨ ਬਣ ਗਿਆ, ਔਰ ਇੱਕ ਜਿਹੜਾ ਆਪਣੇ ਆਪ ਨੂੰ ਬੜਾ ਵੱਡਾ ਸਮਝਦਾ, ਉਮਰ ਵੀ ਲੰਬੇਰੀ ਹੈ, ਦੁਨੀਆ ਜਾਣਦੀ ਹੈ, ਸਾਰੇ ਲੋਕ ਮਗਰ ਤੁਰਦੇ ਨੇ, ਜੇ ਉਹਦੀ ਨਜ਼ਰ 'ਚ ਨਹੀਂ ਆਇਆ। ਸਤਿਗੁਰੂ ਅੱਗੇ ਦੱਸਦੇ ਨੇ ਫਿਰ ਉਹ ਕਿੰਨੇ ਕੁ ਯੋਗ ਹੈ। ਕੀਟਾਂ ਅੰਦਰ ਕੀਟ ਕਰ, ਦੋਸ਼ੀ ਦੋਸ਼ ਧਰੇ। ਜੇ ਹਜ਼ਾਰਾਂ ਕਰੋੜਾਂ ਸਾਲ ਦੀ ਉਮਰ ਹੈ, ਦੁਨੀਆ 'ਚ ਬੜੀ ਵਡਿਆਈ ਹੈ, ਸਾਰੀ ਧਰਤੀ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਇੱਜ਼ਤ ਕਰਦੇ ਨੇ, ਮਗਰ ਵੀ ਤੁਰਦੇ ਨੇ। ਜੇ ਉਹਦੀ ਨਜ਼ਰ 'ਚ ਨਹੀਂ ਆਇਆ, ਫਿਰ ਉਹ ਕਿੰਨੇ ਕੁ ਯੋਗ ਹੈ ਪ੍ਰਮਾਤਮਾ ਦੀ ਨਜ਼ਰ 'ਚ। ਕੀਟਾਂ ਅੰਦਰ, ਕੀੜਿਆਂ ਦੇ ਅੰਦਰ ਜਿਹੜਾ ਬਿਲਕੁਲ ਹੀ ਛੋਟਾ ਕੀੜਾ ਹੁੰਦਾ, ਮਾਮੂਲੀ ਕੀੜਾ ਹੁੰਦਾ, ਇੱਕ ਤਰ੍ਹਾਂ ਦਾ ਜਿਹਨੂੰ ਬਿਲਕੁਲ ਨੀਵਾਂ ਕੀੜਾ ਕਹਿ ਸਕਦੇ ਹਾਂ। ਵੇਖੋ ਕਈ ਕੀੜੇ ਉਹ ਵੀ ਹੁੰਦੇ ਨੇ, ਰੇਸ਼ਮ ਦਾ ਵੀ ਤੇ ਕੀੜਾ ਹੀ ਹੁੰਦਾ ਨਾ, ਉਹ ਆਪਣੇ ਆਪ 'ਚ ਬੜਾ ਮਹਾਨ ਹੈ। ਜਿਹੜਾ ਰੇਸ਼ਮ ਉਗਲਦਾ ਰਹਿੰਦਾ, ਜਿਹਦੇ ਤੋਂ ਰੇਸ਼ਮੀ ਕੱਪੜਾ ਬਣਦਾ, ਉਹ ਬੜਾ ਕੀਮਤੀ ਹੈ। ਪਰ ਇੱਕ ਉਹ ਵੀ ਕੀੜੇ ਹੁੰਦੇ ਨੇ ਜਿਹੜੇ ਨਾਲੀਆਂ 'ਚ ਰੁਲਦੇ ਰਹਿੰਦੇ ਨੇ, ਜਿਹੜੇ ਵਿਸ਼ਟਾਂ 'ਚ ਰੁਲਦੇ ਰਹਿੰਦੇ ਨੇ, ਬਿਲਕੁਲ ਹੀ ਨੀਚ ਨੀਵੇਂ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਉਹ ਇਸ ਤਰ੍ਹਾਂ ਦਾ ਕੀੜਾ ਹੈ ਪ੍ਰਮਾਤਮਾ ਦੀ ਨਜ਼ਰ 'ਚ। ਕੀਟਾਂ ਅੰਦਰ ਕੀਟ ਕਰ, ਦੋਸ਼ੀ ਦੋਸ਼ ਧਰੇ। ਪ੍ਰਮਾਤਮਾ ਉਹਦੇ ਤੇ ਵੀ ਦੋਸ਼ ਥਾਪ ਦਿੰਦਾ ਹੈ। ਕਿਉਂ? ਕਿਉਂਕਿ ਉਹਨੇ ਉਸ ਵਾਹਿਗੁਰੂ ਨੂੰ ਭੁਲਾਤਾ, ਉਹ ਹੰਕਾਰ 'ਚ ਆ ਗਿਆ, ਆਪਣੀ ਵਡਿਆਈ ਦੁਨੀਆ 'ਚ ਕਰਾਉਣ ਲੱਗ ਪਿਆ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਪਰ ਸਤਿਗੁਰੂ ਜੀ ਨੇ ਅਗਲੀ ਪੰਕਤੀ 'ਚ ਇਹ ਵੀ ਕਹਿਤਾ ਵੀ ਇਹ ਨਹੀਂ ਹੈਗਾ ਵੀ ਪ੍ਰਮਾਤਮਾ ਦੇ ਦਰ ਦੇ ਦਰਵਾਜ਼ੇ ਹਮੇਸ਼ਾ ਲਈ ਬੰਦ ਹੋ ਜਾਂਦੇ ਆ, ਵੀ ਜੇ ਕੋਈ ਬੰਦਾ ਉਹਦੇ ਨਾਲ ਟੁੱਟਿਆ ਹੋਇਆ ਔਰ ਉਹ ਪ੍ਰਮਾਤਮਾ ਦੀ ਨਜ਼ਰ ਵਿੱਚ ਨਹੀਂ ਹੈਗਾ, ਜਾਂ ਉਹ ਇੱਕ ਕੀੜਿਆਂ ਦੇ ਵਿੱਚੋਂ ਕੀੜਾ ਹੈ ਪ੍ਰਮਾਤਮਾ ਦੀ ਨਜ਼ਰ ਵਿੱਚ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਨਾਨਕ ਉਹ ਨਿਰਗੁਣ ਲੋਕਾਂ ਤੇ ਵੀ ਬਖਸ਼ਿਸ਼ ਕਰਨ ਵਾਲਾ ਹੈ, ਉਹਦੇ ਦਰਵਾਜ਼ੇ ਸਦਾ ਹੀ ਖੁੱਲ੍ਹੇ ਨੇ। ਜੇ ਇਸ ਤਰ੍ਹਾਂ ਦਾ ਮਨੁੱਖ ਵੀ ਉਹਦੇ ਦਰਵਾਜ਼ੇ ਤੇ ਜਾਏਗਾ, ਦਰਵਾਜ਼ਾ ਖੜਕਾਏਗਾ, ਨਿਮਰਤਾ 'ਚ ਜਾ ਕੇ ਝੁਕ ਜਾਏਗਾ, ਗੁਣਵੰਤਿਆਂ ਗੁਣ ਦੇ, ਪ੍ਰਮਾਤਮਾ ਉਹਨੂੰ ਵੀ ਗੁਣ ਬਖਸ਼ ਦੇਗਾ। ਤੇਹਾ ਕੋਏ ਨਾ ਸੁਝਈ,
ਜੇ ਤਿਸ ਗੁਣ ਕੋਏ ਕਰੇ। ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਕੋਈ ਨਹੀਂ ਦਿਸਦਾ ਪੂਰੀ ਦੁਨੀਆ ਦੇ ਵਿੱਚ ਜਿਹੜਾ ਉਹਨੂੰ ਗੁਣ ਦੇ ਸਕੇ। ਸਭ ਨੂੰ ਉਹ ਗੁਣ ਦਿੰਦਾ ਹੈ, ਸਭ ਤੇ ਉਹ ਬਖਸ਼ਿਸ਼ਾਂ ਕਰਦਾ ਹੈ, ਪਰ ਉਹਨੂੰ ਕੋਈ ਗੁਣ ਦੇਣ ਵਾਲਾ ਨਹੀਂ। ਸੋ ਇਹ ਸੀ ਜਪਜੀ ਸਾਹਿਬ ਦੀਆਂ 7 ਪੌੜੀਆਂ ਦੀ ਵਿਆਖਿਆ ਜੋ ਤੁਸੀਂ ਸਰਵਣ ਕੀਤੀ ਹੈ। ਸਤਿਗੁਰੂ ਕਿਰਪਾ ਕਰਨੇ ਉਪਦੇਸ਼ ਸਾਡੇ ਜੀਵਨ ਵਿੱਚ ਆ ਜਾਏ। ਜੇ ਵਿਚਾਰ ਤੁਹਾਨੂੰ ਚੰਗੇ ਲੱਗੇ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।